So, allez, allez. Allez, one, so, allez, allez.
पा मांगा
gamama papa manga, gamama papa manga manga di manga di, pa manga manga de ga de ta, pa manga manga ga de ta, gamama papa manga manga, kali dara da pa manga manga di, kali dara da pa manga manga di ga de ta. औकात भी क्या मेरे एहसान तुम्हारा बबन तनिया सरकार औकात भी क्या मेरे एहसान तुम्हारे तुम्हारे है औकात भी क्या मेरे साथ भी क्या मेरी तुम्हारे वे जब तक बिका न था तो कोई पूछता न था जब तक बिका न था तो कोई पूछता न था तूने खरीद कर मुझे अनमोल कर दिया औकात थी क्या मेरी एहसान तुम्हारे जब से तेरा मुझ पे नजरे कर्म हो गया जब से तेरा मुझ पे नजरे कर्म हो गया है मेरी जिंदगी क्या था क्या हो गई औकात थी क्या मेरी एहसान तुम्हारे है दीवानो मुबारक हो दीवानो मुबारक हो खूब करी आई दीवाना बीमार की हो क्या खूब करी आई दीदार है दाता का दीदार है दाता का धन भाग हमारे हमारे दीदार है दाता का धन भाग हमारे हैं दीदार है दाता का धन भाग हमारे हैं धन भाग हमारे हैं धन भाग हमारे हैं धन भाग हमारे जब से तेरा मुझ पे नजरे करम हो गया मेरी जिंदगी क्या से क्या हो गई क्योंकि जदों पीरों बजुर्गों बलियां दी नजर हो जाती है तो जिंदगी दा रुख बदल जाता उहदा रंग टंगे बदल जाता सारा सिलसिला ही होर हो जाता नशा हकीकत दा चढ़ जाता और दुनिया विच रहिंदे होए सानू जीण दा नजरिया बदल जाता बस आही चीज़ है दो पीरम दुर्गा बलिया की हाजरी का होना बड़ा लाजमी है तो साढ़े दरम्यान बहुत सारे गुरु पीरम दुर्गा बलिया मनण वाले शख्स बैठे ने और जटपुर तो साढ़े बाबा जी खास करके इस महफल के आए हैं तो असं उन्होंने जी आया आखते हैं और बाकी भी सारी संगत की हाजरी दाता जी के कदमों कबूल होवे और किसी तरह के भी जिंदगी दे विच कोई कमी है दाता आप देखने वाला है सारिया कमियां पूरियां करके सबनों खुशहाल कर दे दाता क्योंकि ये मेले लाने जा कीर्तन करवाना या कवाली या जागरण इहदा खास मकसद यह हुंदा है कि उस अल्लाह ताला दी परमपिता परमात्मा दी उस ईश्वर दी नज़र दे विच पीरां बजुर्गां बलियां दे थ्रू असी रहमत लै सकीए गुरुआं दे थ्रू क्योंकि गुरु ने नज़र करनी है तो सारा कुछ हो जाता है
ਗੁਰੂ ਤੋਂ ਬਿਨਾਂ ਗੱਲ ਬਣਦੀ ਨਹੀਂ। ਤੋ ਅਸੀਂ ਇੱਕ ਕਲਾਮ ਗਾਇਆ ਕਰਦੇ ਸੀ ਕਿ ਭਾਵੇਂ ਮੱਕੇ ਹੱਜ ਜਾ ਭਾਵੇਂ ਗੰਗਾ ਵਿੱਚ ਨਾ, ਗੱਲ ਗੁਰੂ ਦੇ ਮੁਕਾਏ ਬਿਨਾਂ ਮੁੱਕਣੀ ਨਹੀਂ, ਗੁਰੂ ਤੋਂ ਬਿਨਾਂ ਗੱਲ ਮੁੱਕਣੀ ਨਹੀਂ। ਤੋ ਫਿਰ ਅਸੀਂ ਇੱਕ ਨਵਾਂ ਕਲਾਮ ਫਿਰ ਹੋਰ ਬਣਾਇਆ ਕਿ ਹਿੰਦੂਆਂ ਨੂੰ ਰੱਬ ਤੀਰਥੀ ਮਿਲਦਾ ਮੁਸਲਮਾਨ ਨੂੰ ਮੱਕੇ 'ਚੋਂ। ਕਿਉਂ ਬਣਾਇਆ? ਕਿਉਂਕਿ ਮੈਂ ਇੰਗਲੈਂਡ ਵਿੱਚ ਇਸ ਕਲਾਮ ਨੂੰ ਸੁਣਾ ਰਿਹਾ ਸੀ ਅਤੇ ਉਹ ਸਾਰੇ ਹਾਜੀ ਲੋਕ ਸੀ, ਉਹ ਕਹਿਣ ਲੱਗੇ ਸਾਡਾ ਮੱਕਾ ਮਦੀਨਾ ਹੀ ਲਾਸਟ, ਅਸੀਂ ਉੱਥੇ ਸਭ ਕੁਛ ਮੰਨਦੇ ਹਾਂ, ਵੀ ਤੁਸੀਂ ਇਹ ਕਲਾਮ ਵਧੀਆ ਹੈ ਪਰ ਤੁਸੀਂ ਮਹਿਫਲ ਦੇਖ ਕੇ ਸੁਣਾ ਦਿਆ ਕਰੋ। ਮੈਂ ਕਿਹਾ ਜੀ ਵਧੀਆ ਗੱਲ। ਤੋ ਫਿਰ ਮੈਂ ਇਸ ਨੂੰ ਨਵਾਂ ਰੂਪ ਦਿੱਤਾ। ਮੈਂ ਕਿਹਾ ਜੀ ਫਿਰ ਇਸ ਤਰ੍ਹਾਂ ਹੈ ਕਿ ਹਿੰਦੂਆਂ ਨੂੰ ਰੱਬ ਤੀਰਥੀ ਮਿਲਦਾ ਮੁਸਲਮਾਨ ਨੂੰ ਮੱਕੇ 'ਚੋਂ, ਸਾਨੂੰ ਤਾਂ ਰੱਬ ਮਿਲਿਆ ਯਾਰੋ ਆਪਣੇ ਮੁਰਸ਼ਦ ਸੱਚੇ ਤੋਂ, ਔਰ ਸਾਨੂੰ ਤਾਂ ਆਪਣੇ ਮੁਰਸ਼ਦ ਕੋਲੋਂ ਮਿਲਿਆ, ਕਿਉਂਕਿ ਜਿੱਥੇ ਜਿਹਦੀ ਲੱਗੀ ਹੈ ਉੱਥੇ ਲੱਗੀ ਰਹਿਣ ਦੀ, ਜਿਹਦੀ ਜਿੱਥੇ ਵੀ ਹੈ ਕਿਸੇ ਨੂੰ ਕਹਿਣਾ ਦੀ ਲੋੜ ਹੀ ਨਹੀਂ ਕਿ ਉਹ ਚੰਗਾ ਉਹ ਮਾੜਾ, ਸਾਰੇ ਚੰਗੇ ਹੀ ਹੈ। ਤੋ ਲੋ ਅਗਲਾ ਕਲਾਮ ਪੇਸ਼ ਕਰੀਏ। ਤੋ ਬਿਲਕੁਲ ਨਵਾਂ ਕਲਾਮ ਆਪਣੇ ਸਾਹਮਣੇ ਪੇਸ਼ ਕਰਨ ਜਾ ਰਿਹਾ ਜੋ ਪੀਰਾਂ ਬਜ਼ੁਰਗਾਂ ਬਲੀਆਂ ਨਾਲ ਜੁੜੇ ਹੋਏ ਨੇ, ਕਿ ਅੱਖੀਆਂ ਨੂੰ ਚੈਨ ਨਾ ਆਵੇ ਤੇਰੇ ਦੀਦਾਰ ਤੋਂ ਬਿਨਾਂ, ਜਿਉਣਾ ਬੇਕਾਰ ਲੱਗਦਾ ਏ ਮੁਰਸ਼ਦ ਦੇ ਪਿਆਰ ਤੋਂ ਬਿਨਾਂ। ਜੋ ਮੁਰਸ਼ਦ ਵਾਲੇ ਉਹਨਾਂ ਨੂੰ ਪਤਾ ਹੈ ਕਿ ਉਹਨਾਂ ਦੀ ਸਾਡੀ ਜ਼ਿੰਦਗੀ 'ਤੇ ਕਿੱਡਾ ਵੱਡਾ ਅਸਰ ਹੁੰਦਾ, ਔਰ ਅਸੀਂ ਜਦੋਂ ਸਵੇਰੇ ਸ਼ਾਮ ਦਿਨ ਰਾਤ ਸੌਂਦੇ ਬੈਠਦੇ ਉੱਠਦੇ ਜਾਗਦੇ ਜਦੋਂ ਅਸੀਂ ਉਹਦੇ ਨਾਲ ਜੁੜੇ ਰਹੀਏ ਤਾਂ ਜ਼ਿੰਦਗੀ ਦਾ ਪਾਰ ਉਤਾਰ ਹੋ ਜਾਂਦਾ। ਲਓ ਨਵਾਂ ਕਲਾਮ ਉਹਦੇ ਸਾਹਮਣੇ ਪੇਸ਼ ਕਰਨ ਜਾ ਰਿਹਾ ਕਿ ਅੱਖੀਆਂ ਨੂੰ ਚੈਨ ਨਾ ਆਵੇ ਸੋਹਣੇ ਦਿਲਦਾਰ ਤੋਂ ਬਿਨਾਂ। ਮੁਰਸ਼ਦ ਨੂੰ ਤੱਕਦੇ ਹਾਂ, ਦਿਨ ਰਾਤ ਮੁਰਸ਼ਦ ਨੂੰ ਤੱਕਦੇ ਹਾਂ, ਬਿਨਾਂ ਤੱਕਿਆਂ ਗੁਜ਼ਾਰਾ ਨਹੀਂ ਹੁੰਦਾ। ਦਿਨ ਰਾਤ ਮੁਰਸ਼ਦ ਨੂੰ ਤੱਕਦੇ ਬਿਨਾਂ ਤੱਕਿਆਂ ਗੁਜ਼ਾਰਾ ਨਹੀਂ ਹੁੰਦਾ। ਫਿਰ ਕਦਮੀ ਝੁਕਾਈ ਰੱਖਦੇ ਹਾਂ, ਸਿਰ ਕਦਮੀ ਝੁਕਾਈ ਰੱਖਦੇ ਹਾਂ, ਤੇ ਸਿਰ ਚੱਕਿਆਂ ਗੁਜ਼ਾਰਾ ਨਹੀਂ ਹੁੰਦਾ। ਸਿਰ ਕਦਮੀ ਝੁਕਾਈ ਰੱਖਦੇ ਹਾਂ, ਤੇ ਸਿਰ ਚੱਕਿਆਂ ਗੁਜ਼ਾਰਾ ਨਹੀਂ। ਅੱਖੀਆਂ ਚੋਂ ਪਾਣੀ ਵਗਦਾ ਹੈ, ਅੱਖੀਆਂ ਚੋਂ ਪਾਣੀ ਵਗਦਾ ਹੈ, ਚਿਹਰੇ ਤੇ ਉਦਾਸੀ ਰਹਿੰਦੀ ਏ ਜਦ ਤੱਕ ਸੋਹਣੇ ਮੁਰਸ਼ਦ ਦਾ ਅੱਖੀਆਂ ਨੂੰ ਨਜ਼ਾਰਾ ਨਹੀਂ ਹੁੰਦਾ। ਅੱਖੀਆਂ ਨੂੰ ਚੈਨ ਨਾ ਆਵੇ, ਅੱਖੀਆਂ ਨੂੰ ਚੈਨ ਨਾ ਆਵੇ, ਅੱਖੀਆਂ ਨੂੰ ਚੈਨ ਨਾ ਆਵੇ ਸੋਹਣੇ ਦਿਲਦਾਰ ਤੋਂ ਬਿਨਾਂ, ਨੂੰ ਚੈਨ ਨਾ ਆਵੇ ਸੋਹਣੇ ਦਿਲਦਾਰ ਤੋਂ ਬਿਨਾਂ, ਅੱਖੀਆਂ ਨੂੰ ਚੈਨ ਨਾ ਆਵੇ ਤੇਰੇ ਦੀਦਾਰ ਤੋਂ ਬਿਨਾਂ, ਅੱਖੀਆਂ ਨੂੰ ਚੈਨ ਨਾ ਆਵੇ ਤੇਰੇ ਦੀਦਾਰ ਤੋਂ ਬਿਨਾਂ, ਤੇਰੇ ਦੀਦਾਰ ਤੋਂ ਬਿਨਾਂ, ਤੇਰੇ ਦੀਦਾਰ ਤੋਂ ਬਿਨਾਂ, ਤੇ
ਤੇਰੇ ਦੀਦਾਰ ਤੋਂ ਬਿਨਾ ਤੇ ਦੀਦਾਰ ਤੋਂ ਬਿਨਾ ਅੱਖਿਆਂ ਨੂੰ ਚੈਨ ਨਾ ਆਵੇ ਤੇਰੇ ਦੀਦਾਰ ਤੋਂ ਬਿਨਾ ਅੱਖਿਆਂ ਨੂੰ ਚੈਨ ਨਾ ਆਵੇ ਤੇਰੇ ਦੀਦਾਰ ਤੋਂ ਬਿਨਾ ਅੱਖਿਆਂ ਨੂੰ ਚੈਨ ਨਾ ਆਵੇ ਤੇਰੇ ਦੀਦਾਰ ਤੋਂ ਬਿਨਾ ਅੱਖਿਆਂ ਨੂੰ ਚੈਨ ਨਾ ਆਵੇ ਤੇਰੇ ਦੀਦਾਰ ਤੋਂ ਬਿਨਾ ਜਿਉਣਾ ਬੇਕਾਰ ਲੱਗਦਾ ਰੇ ਬੇਕਾਰ ਲੱਗਦਾ ਹੈ ਮੁਰਸ਼ਦ ਦੇ ਪਿਆਰ ਤੋਂ ਬਿਨਾ ਜਿਉਣਾ ਬੇਕਾਰ ਲੱਗਦਾ ਹੈ ਮੁਰਸ਼ਦ ਦੇ ਪਿਆਰ ਤੋਂ ਬਿਨਾ ਜਿਉਣਾ ਬੇਕਾਰ ਲੱਗਦਾ ਹੈ ਮੁਰਸ਼ਦ ਦੇ ਪਿਆਰ ਤੋਂ ਬਿਨਾ ਜਿਉਣਾ ਬੇਕਾਰ ਲੱਗਦਾ ਰੇ ਮੁਰਸ਼ਦ ਦੇ ਪਿਆਰ ਤੋਂ ਬਿਨਾ ਜਿਉਣਾ ਬੇਕਾਰ ਲੱਗਦਾ ਹੈ ਮੁਰਸ਼ਦ ਦੇ ਪਿਆਰ ਤੋਂ ਬਿਨਾ ਬੇਕਾਰ ਲੱਗਦਾ ਹੈ ਮੁਰਸ਼ਦ ਦੇ ਪਿਆਰ ਤੋਂ ਬਿਨਾ ਜਿਉਣਾ ਬੇਕਾਰ ਲੱਗਦਾ ਹੈ ਮੁਰਸ਼ਦ ਦੇ ਪਿਆਰ ਖੁਦਾ ਨੂੰ ਲੱਭ ਲੱਭ ਥੱਕ ਗਿਆ ਕਿਤੇ ਨਜ਼ਰੀ ਨਹੀਂ ਆਉਂਦਾ ਖੁਦਾ ਨੂੰ ਲੱਭ ਲੱਭ ਥੱਕ ਗਿਆ ਕਿਤੇ ਨਜ਼ਰੀ ਨਹੀਂ ਆਉਂਦਾ ਖੁਦਾ ਨੂੰ ਲੱਭ ਲੱਭ ਥੱਕ ਗਿਆ ਕਿਤੇ ਨਜ਼ਰੀ ਨਹੀਂ ਆਉਂਦਾ ਖੁਦਾ ਨੂੰ ਲੱਭ ਲੱਭ ਥੱਕ ਗਿਆ ਕਿਤੇ ਨਜ਼ਰੀ ਨਹੀਂ ਆਉਂਦਾ ਖੁਦਾ ਨਜ਼ਰੀ ਨਹੀਂ ਆਉਣਾ ਖੁਦਾ ਨਜ਼ਰੀ ਨਹੀਂ ਆਉਣਾ ਸੋਹਣੇ ਦਿਲਦਾਰ ਤੋਂ ਬਿਨਾ ਖੁਦਾ ਨਜ਼ਰੀ ਨਹੀਂ ਆਉਣਾ ਸੋਹਣੇ ਦਿਲਦਾਰ ਤੋਂ ਬਿਨਾ ਖੁਦਾ ਨਜ਼ਰੀ ਨਹੀਂ ਆਉਣਾ ਥੋੜੇ ਦਿਲਦਾਰ ਤੋਂ ਬਿਨਾ ਖੁਦਾ ਨਜ਼ਰੀ ਨਹੀਂ ਆਉਣਾ ਥੋੜੇ ਦਿਲਦਾਰ ਤੋਂ ਬਿਨਾ ਖੁਦਾ ਨਜ਼ਰੀ ਨਹੀਂ ਆਉਣਾ ਥੋੜੇ ਖੁਦਾ ਨਜ਼ਰੀ ਨਹੀਂ ਆਉਣਾ ਸੋਹਣੇ ਦਿਲਦਾਰ ਤੋਂ ਬਿਨਾ ਖੁਦਾ ਨਜ਼ਰੀ ਨਹੀਂ ਆਉਣਾ ਸੋਹਣੇ ਦਿਲਦਾਰ ਤੋਂ ਬਿਨਾ ਮੈਂ ਜਿੱਥੇ ਵੀ ਚਲਾ ਜਾਵਾਂ ਉੱਥੇ ਬੇਚੈਨ ਰਹਿੰਦਾ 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 ਗੁਜ਼ਾਰਾ ਨਹੀਂ ਕਿਤੇ ਮੇਰਾ ਗੁਜ਼ਾਰਾ ਨਹੀਂ ਕਿਤੇ ਮੇਰਾ ਤੇਰੇ ਦਰਬਾਰ ਤੋਂ ਬਿਨਾ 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 ਮੁਰਸ਼ਦ ਦਾ ਇੱਕ ਇਸ਼ਾਰੇ ਨੇ ਦਰਵਾਜ਼ੇ ਖੋਲ ਦਿੱਤੇ ਨੇ ਮੁਰਸ਼ਦ ਦਾ ਇੱਕ ਇਸ਼ਾਰੇ ਨੇ ਦਰਵਾਜ਼ੇ ਖੋਲ ਦਿੱਤੇ ਨੇ ਸਾਈ ਦਾ ਇੱਕ ਇਸ਼ਾਰੇ ਨੇ ਦਰਵਾਜ਼ੇ ਖੋਲ ਦਿੱਤੇ ਨੇ ਸਾਈ ਦਾ ਇੱਕ ਇਸ਼ਾਰੇ ਨੇ ਦਰਵਾਜ਼ੇ ਖੋਲ ਦਿੱਤੇ ਨੇ ਨਹੀਂ ਜੰਨਤ ਦਾ ਦਰ ਕੋਈ ਨਹੀਂ ਜੰਨਤ ਦਾ ਦਰ ਕੋਈ ਤੇਰੇ ਹੀ ਦੁਆਰ ਤੋਂ ਬਿਨਾ ਨਹੀਂ ਜੰਨਤ ਦਾ ਦਰ ਕੋਈ ਤੇਰੇ ਹੀ ਦੁਆਰ ਤੋਂ ਬਿਨਾ ਨਹੀਂ ਜੰਨਤ ਦਾ ਦਰ ਕੋਈ ਕੋਈ ਤੇਰੇ ਦਰਬਾਰ ਤੋਂ ਬਿਨਾ ਕੋਈ ਤੇਰੇ ਦਰਬਾਰ ਤੋਂ ਬਿਨਾ ਨਾ ਦਰ ਕੋਈ ਤੇਰੇ
दरबार तोड़ना मेरी बेड़ी भी तर जावे मेरी बेड़ी भी लग जावे मेरी बेड़ी भी तर जावे मेरी बेड़ी भी लग जावे मेरी बेड़ी भी तर जावे मेरी बेड़ी भी लग जावे मेरी बेड़ी भी तर जावे मेरी बेड़ी भी लग जावे पीछे रुकना नहीं चाहता रुकना नहीं चाहता मैं पव जल पार तो बिना रुकना नहीं चाहता मैं पव जल पार तो बिना पीछे रुकना नहीं चाहता मैं पव जल पार तो बिना पीछे रुकना नहीं चाहता मेरी यही तमन्ना है जदों जावां इस दुनिया तो मेरी यही तमन्ना है जावां इस दुनिया तो मेरी यही तमन्ना है जदों जावां इस दुनिया तो मेरी यही तमन्ना है जदों जावां इस दुनिया तो की है तमन्ना तमन्ना की है बड़ी कीमती गल मैं दसन जा रहे हैं के जो बोल मैं बोले ने के मेरी यही तमन्ना है जदों जामा इस दुनिया तो क्योंकि दुनिया तो जदों दुनिया तो जाना सब ने ता उस समय दी एक गल है बड़ी कीमती है गुरु ग्रंथ साहिब महाराज दे विच एक शब्द दर्ज है की लिखिया लिखिया अंत समय जो लखमी सिमरे ऐसी चिंता में जो मरे अंत समय जो लखमी सिमरे ऐसी चिंता में जो मरे सर्प जून बल बल उपजे अंत समय जो माया सिमरे लखमी सिमरे मतलब जिसने अंत जिहदा ध्यान लास्ट टाइम से माया वल चल गया धन दौलत वल चल गया उहदा अगला जन्म नाग दे रूप च होना है गुरबाणी कहिंदी अंत समय जो इस्त्री सिमरे ऐसी चिंता में जो मरे बेसबा जोन बल बल उपजे कहिंदे लास्ट विच जे साडा ध्यान औरतां वल चला गया जां औरतां दा मर्दां वल चला गया तां अगला जन्म बेसबा दे रूप च मिलना अंत समय जो पुत्र सिमरे ऐसी चिंता में जो मरे सूकर जोन बल बल उपजे कहिंदे जे लास्ट वेले साडा ध्यान पुत्रां वल चला गया कि मेरे पुत्र आ मेरे पुत्र आ ਤਾਂ ਉਹ ਪੁੱਤਰਾਂ ਵੱਲ ਧਿਆਨ ਚਲਾ ਗਿਆ ਤਾਂ ਅਗਲਾ ਜੋ ਜਨਮ ਹੈ ਸੂਰ ਦੀ ਜੂਨ ਇਸ ਸਰੀਰ ਚੋਂ ਨਿਕਲਦਾ ਹੈ ਔਰ ਮੁਰਸ਼ਦ ਨੇ ਰਸਤਾ ਦਿਖਾਉਣਾ ਹੈ ਤੋ ਇਹ ਤਤ ਸਾਰ ਸੀ ਇਸ ਸ਼ਬਦ ਦਾ ਤੋ ਮੈਂ ਜੋ ਇਸ ਕਲਾਮ ਦੇ ਵਿੱਚ ਲਾਸਟ ਵਿੱਚ ਕੀ ਲਿਖਿਆ ਮੇਰੀ ਇਹੀ ਤਮੰਨਾ ਹੈ ਜਦੋਂ ਜਾਵਾਂ ਇਸ ਦੁਨੀਆ ਤੋਂ ਮੇਰੀ ਇਹੀ ਤਮੰਨਾ ਹੈ ਜਦੋਂ ਜਾਵਾਂ ਇਸ ਦੁਨੀਆ ਤੋਂ ਮੇਰੀ ਇਹੀ ਤਮੰਨਾ ਹੈ ਜਦੋਂ ਜਾਵਾਂ ਇਸ ਦੁਨੀਆ ਤੋਂ ਮੇਰੀ ਇਹੀ ਤਮੰਨਾ ਹੈ ਜਦੋਂ ਜਾਵਾਂ ਇਸ ਦੁਨੀਆ ਤੋਂ ਕੋਈ ਨਜ਼ਰਾਂ ਮੂਰੇ ਨਾ ਆਵੇ ਨਜ਼ਰਾਂ ਮੂਰੇ ਨਾ ਆਵੇ ਮੇਰੀ ਸਰਕਾਰ ਤੋਂ ਬਿਨਾਂ ਨਜ਼ਰਾਂ ਮੂਰੇ ਨਾ ਆਵੇ ਮੇਰੀ ਸਰਕਾਰ ਤੋਂ ਬਿਨਾਂ ਕੋਈ ਨਜ਼ਰਾਂ ਮੂਰੇ ਨਾ ਆਵੇ ਮੇਰੀ ਸਰਕਾਰ ਤੋਂ ਬਿਨਾਂ ਕੋਈ ਨਜ਼ਰਾਂ ਮੂਰੇ ਨਾ ਆਵੇ ਮੇਰੀ ਸਰਕਾਰ ਮੇਰੀ ਸਰਕਾਰ ਮੇਰੀ ਸਰਕਾਰ ਮੇਰੀ ਸਰਕਾਰ ਮੂਰੇ ਨਾ ਆਵੇ ਮੇਰੀ ਸਰਕਾਰ ਤੋਂ ਬਿਨਾਂ ਮੇਰੀ ਇਹੀ ਤਮੰਨਾ ਹੈ ਜਦੋਂ ਜਾਵਾਂ ਇਸ ਦੁਨੀਆ ਤੋਂ ਮੇਰੀ ਇਹੀ ਤਮੰਨਾ ਹੈ ਜਦੋਂ ਜਾਵਾਂ ਇਸ ਦੁਨੀਆ ਤੋਂ ਨਾ ਮੂਰੇ ਨਾ ਆਵੇ ਕੋਈ ਨਜ਼ਰਾਂ ਮੂਰੇ ਨਾ ਆਵੇ ਮੇਰੀ ਸਰਕਾਰ ਤੋਂ ਬਿਨਾਂ ਨਜ਼ਰਾਂ ਮੂਰੇ ਨਾ ਆਵੇ ਮੇਰੀ ਸਰਕਾਰ ਤੋਂ ਬਿਨਾਂ ਕੋਈ ਨਜ਼ਰਾਂ ਮੂਰੇ ਨਾ ਆਵੇ ਮੇਰੀ ਸਰਕਾਰ ਤੋਂ ਬਿਨਾਂ ਨਜ਼ਰਾਂ ਮੂਰੇ ਨਾ ਆਵੇ ਮੇਰੀ ਸਰਕਾਰ ਤੋਂ ਬਿਨਾਂ ਮੇਰੀ ਸਰਕਾਰ ਤੋਂ ਬਿਨਾਂ ਮੇਰੀ ਸਰਕਾਰ ਤੋਂ ਮੇਰੀ ਸਰਕਾਰ ਤੋਂ ਬਿਨਾਂ ਬਸ ਮੇਰੀ ਇਹੀ ਤਮੰਨਾ ਹੈ ਕਿ ਜਦੋਂ ਜਾਵਾਂ ਇਸ ਦੁਨੀਆ ਤੋਂ ਕੋਈ ਨਜ਼ਰਾਂ ਮੂਹਰੇ ਨਾ ਆਵੇ ਮੇਰੀ ਸਰਕਾਰ ਤੋਂ ਬਿਨਾਂ ਕਿਉਂ ਕਿਉਂਕਿ ਜਦੋਂ ਮੁਰਸ਼ਦ ਨੇ ਸਾਨੂੰ ਰਸਤਾ ਦਿਖਾਉਣਾ ਹੈ ਉਹ ਰਸਤਾ ਇਹ ਨਹੀਂ ਇਹ ਦੁਨਿਆਵੀ ਰਸਤਾ ਨਹੀਂ ਉਹ ਅੰਦਰਲਾ ਰਸਤਾ ਉਹ ਅਲੱਗ ਗੱਲ ਹੈ ਕਿ ਦੁਨਿਆਵੀ ਰਸਤਾ ਵੀ ਦਿਖਾਉਂਦੇ ਨੇ ਮੁਰਸ਼ਦ ਪਰ ਅੰਦਰਲੇ ਰਸਤੇ ਦੀ ਗੱਲ ਹੈ ਕਿਵੇਂ ਅਸੀਂ ਇਸ ਸਰੀਰ ਤੋਂ ਸੂਖਸ਼ਮ ਸਰੀਰ ਦੀ ਯਾਤਰਾ ਕਰਨੀ ਹੈ ਸਾਡੇ ਸਰੀਰ ਸਥੂਲ ਸਰੀਰ ਸੂਖਸ਼ਮ ਸਰੀਰ ਉਹ ਯਾਤਰਾ
क्योंकि जो असी आत्मा की यात्रा पहला निपटा लीए तो परमात्मा की यात्रा आप ही हो जाती तो इस करके उस हक और सच ना जुड़िए मुर्शिद वाले होइए तो अगला कलाम पेश करन जा रहे हैं कि मीह पैंदा रहमत दा पैंदियां किसे किसे ते कणियां क्योंकि मीह आप जानते हो कि बरसात होंदी है और एक ये बरसात होंदी है जो साढ़े गलियां नालियां च पानी भर जाता एक वो बरसात है जो रहमत की बरसात है उहदे विच फर्क की है बड़ी कीमती गल दसन जा रहे हैं भी गुरबाणी गवाह है कहिंदे कि समांती बूंद गिरदी है एक जो बरसात होंदी उहदे विच एक समांती बूंद गिरदी है जे वह गऊ ते गिर जाए गां ते गिर जाए तो उहदे अंदर गुलोचन पैदा कर दिंदी है जे वह हिरण दे अंदर उपर गिर जाए तो उहदे अंदर कस्तूरी पैदा कर दिंदी है जदों किसी नाग दे उत्ते गिर जाए तो उहदे अंदर मणि पैदा हो जाती है और जदों कछू कुमे ते जां सिप्पी ते जां हाथी ते जां बांस दे पेड़ ते गिर जाए तो उहदे अंदर मोती पैदा हो जाता है और जदों किसी शख्स ते इंसान ते गिर जाए तो वह देवता हो जाता वह देवता ही हो जाता वह फकीर हो जाता वह साधु ही हो जाता फिर साधु बोले सहज सवाल साधु का बोले फिर थाना जा फिर जो साधु ने कहना हो सच हो जाता क्योंकि साध की शोभा का ना ही अंत साध की शोभा सदा बेअंत गुरबाणी कहती लो इस तरह बरसात जदों असं पीर बजुर्गों वलियां दे कदमों च बैठ के उन्होंने याद करते हैं तो उन्होंने रहमत की बरसात होंगी है वह भी सारे ते नहीं पैंदी वह भी किसी किसी ते पैंदी है इस करके मीह पैंदा है रहमत दा पैंदियां किसी किसी ते कणियां मैनू किसी ने कहा भी सारे ते क्यों नहीं पैंदी मैं कहा जी बरसात के भांडा जिहड़ा सीधा भरना तो उन्हें ही आ जिहड़ा भांडा ही पुठा तो उन्हें किदां भर जाना असी जदों गुरमुख हो गए गुरु वाले हो गए तो भर जाना जदों मनमुख हो गए तो खाली रह जाना बस इन्ना ही गल तो इस करके गुरु अपने याद याद करिए ज़हन च रखिए दिमाग रख के उन्हां दी शकल नूं इस कलाम नूं सुनीए तो इस दे चार चंद लग जांदे कलाम दे विच बड़ा पड़ा बड़े तय होंदे ने और मैं आस करदा कि आप नूं पसंद आएगा मीह पैंदा रहमत दा पैंदियां किसे किसे ते कणियां किण मिण रहमत दी किण मिण रहमत दी ने सीना ठार दिता ते लाई अखां ने झड़ी ते गल बन गई रहमत दी ने सीना ठार दिता लाई अखां ने झड़ी ते गल बन गई मंजिल होश दी मिली मदो होश होके मंजिल होश दी मिली मदो होश होके ते मस्ती इश्क दी चढ़ी ते गल बन गई हम मंजिल होश दी मिली मद होश होके हे मस्ती इश्क दी चढ़ी ते गल बन गई गुनाहगार गरीब कुछ जियां दी गुनाहगार गरीब कुछ जियां दी बा मुर्शद ने फड़ी ते गल बन गई गुनाहगार गुनाहगार गरीब कुछ जियां दी बा मुर्शद ने फड़ी ते गल बन गई मिलदा किसे विरले नू सजनो रब दी रहमत वाला नूर दिल दे मंदिर विच छुप बैठा जिसनू समझिया जग ने दूर पाक पवित्र मुख दिल भरदा तक के हो जा नूरो नूर
गुरबचन रहमत दीदार हो जावे जद तक देने नैनू हुजूर मी पैंदा रे मी पैंदा रे रहमत दा मी पैंदा रे रहमत दा मी पैंदा रे रहमत दा पैंदियां किसे किसे ते कणियां मी पैंदा रे रहमत दा पैंदियां कणियां मी पैंदा रहमत दा पैंदियां किसे किसे ते कणियां मी पैंदा रे मी पैंदा रे मी पैंदा रे मी पैंदा रे मी पैंदा रहमत दा मी पैंदा रे मी पैंदा रहमत दा मी पैंदा रे ओ मी पैंदा रहमत दा मी पैंदा रे जेदा भांडा सिद्धा यारो ओहो जाऊगा भरपूर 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 जेड़ा अपनी मैं विच फसया जेड़ा अपनी मैं विच फसया ओहो रहमत तो हा तू मी पैंदा रहमत मी पैंदा ए मी पैंदा रहमत मी पैंदा हे रहमत दिया कणियां च सजनो भिज गई मेरी रूह भिज गई मेरी रूह भिज गई मेरी रूह भिज गई मेरी रूह मेरी रूह भिज गई मेरी रूह मेरी रूह ni sare dada ani dasa sare paga gama badha dani sare re dani ni sare ni re sare sare ni sare dada sare paga namo gaga mama bavada bavada ni dada ni dada ni dada ni dada ni dada ni Hari dara ni dara dada pa ma pa ni pa ga sare sare ni dara dada ni re sa sare dara dada ga ga ni ga ma ma ga ga pa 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 dada pa ni dada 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 भिज गई मेरी रूह भिज गई मेरी रूह रहमत दिया कणियां विच सजनों भिज गई मेरी रूह मैं मेरी रूह मार मुका के मैं मेरी रूह मार मुका के मैं हो गई तू दी तू मी पैंदा रहमत मी पैंदा ए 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 मेरे भाग सवल्ले अड़ियो मेरे भाग सवल्ले अड़ियो और रहमत ने किणमिण लाई मेरे भाग सवल्ले अड़ियो रहमत ने किणमिण लाई ने भागा पड़ी मैं भर गई हो भागा पड़ी मैं
ਬਣ ਗਈ ਜੇ ਮੇਰੀ ਮੋਰੀ ਸ਼ਬਦ ਸ਼ਾਨ ਵਧਾਈ ਮੀ ਪੈਂਦਾ ਰਹਿਮਤ ਦਾ ਮੀ ਪੈਂਦਾ ਏ ਇਹ ਮੀ ਪੈਂਦਾ ਰਹਿਮਤ ਦਾ ਮੀ ਪੈਂਦਾ ਏ ਇਹ ਮੀ ਪੈਂਦਾ ਰਹਿਮਤ ਦਾ ਪੈਂਦੀਆਂ ਕਿਸੇ ਕਿਸੇ ਤੇ ਕਣੀਆਂ ਇਹ ਮੀ ਪੈਂਦਾ ਰਹਿਮਤ ਦਾ ਕਿਸੇ ਕਿਸੇ ਤੇ ਕਣੀਆਂ ਕਿਸੇ ਕਿਸੇ ਤੇ ਕਣੀਆਂ ਉਦੋਂ ਸੁਧ ਬੁਧ ਖੋ ਜਾਂਦੀ ਉਦੋਂ ਸੁਧ ਬੁਧ ਖੋ ਜਾਂਦੀ ਇਸ਼ਕ ਦੀਆਂ ਚੜ੍ਹਨ ਕਥਾਵਾਂ ਕਣੀਆਂ ਉਦੋਂ ਸੁਧ ਬੁਧ ਖੋ ਜਾਂਦੀ ਇਸ਼ਕ ਦੀਆਂ ਚੜ੍ਹਨ ਕਥਾਵਾਂ ਉਦੋਂ ਸੁਧ ਬੁਧ ਖੋ ਜਾਂਦੀ ਕਣੀਆਂ ਰਜ਼ਾ ਉਹਦੀ ਵਿੱਚ ਰਹਿਣਾ ਪੈਂਦਾ ਰਜ਼ਾ ਉਹਦੀ ਵਿੱਚ ਰਹਿਣਾ ਪੈਂਦਾ ਹਰ ਦੁੱਖ ਹੱਸ ਕੇ ਸਹਿਣਾ ਪੈਂਦਾ ਰਜ਼ਾ ਉਹਦੀ ਵਿੱਚ ਰਹਿਣਾ ਉਹ ਰਹਿਣਾ ਪੈਂਦਾ ਰਹਿਣਾ ਪੈਂਦਾ ਰਜ਼ਾ ਉਹਦੀ ਵਿੱਚ ਰਹਿਣਾ ਪੈਂਦਾ ਹਰ ਦੁੱਖ ਹੱਸ ਕੇ ਇਹ ਦਮ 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 ਯਾਦ ਮਾਹੀ ਦੀ ਇਹ ਦਮ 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 ਯਾਦ ਮਾਹੀ ਦੀ ਵਿੱਚ ਨੇ ਰਹਿੰਦੀਆਂ ਖਿੱਚਾਂ ਤਣੀਆਂ ਇਹ ਦਮ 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 ਯਾਦ ਮਾਹੀ ਦੀ ਵਿੱਚ ਨੇ ਰਹਿੰਦੀਆਂ ਖਿੱਚਾਂ ਤਣੀਆਂ ਅੰਮ੍ਰਿਤ ਦੀ ਜਲ ਧਾਰਾ ਅੰਦਰ ਅੰਮ੍ਰਿਤ ਦੀ ਜਲ ਧਾਰਾ ਅੰਦਰ ਜਿਨ੍ਹਾਂ ਦਾ ਸਜਿਆ ਮਨ ਦਾ ਮੰਦਰ ਅੰਮ੍ਰਿਤ ਦੀ ਚਲ ਧਾਰਾ ਅੰਦਰ ਜਿਨ੍ਹਾਂ ਦਾ ਸਜਿਆ ਮਨ ਦਾ ਮੰਦਰ ਹੇ ਗੁਰਬਚਨ ਜਿਨ੍ਹਾਂ ਨੇ ਬੰਦਗੀ ਕੀਤੀ ਹੇ ਗੁਰਬਚਨ ਜਿਨ੍ਹਾਂ ਨੇ ਬੰਦਗੀ ਕੀਤੀ ਹੋ ਧਨ ਨੇ ਮਾਵਾਂ ਜਣੀਆਂ ਗੁਰਬਚਨ ਜਿਨ੍ਹਾਂ ਨੇ ਬੰਦਗੀ ਕੀਤੀ ਗੁਰਬਚਨ ਜਿਨ੍ਹਾਂ ਨੇ ਬੰਦਗੀ ਕੀਤੀ ਉਹ ਧਨ ਨੇ ਮਾਵਾਂ ਉਹ ਧਨ ਨੇ ਮਾਵਾਂ ਉਹ ਧਨ ਨੇ ਮਾਵਾਂ ਜਣੀਆਂ ਗੁਰਬਚਨ ਜਿਨ੍ਹਾਂ ਨੇ ਬੰਦਗੀ ਕੀਤੀ ਨੇ ਮਾਵਾਂ ਜਣੀਆਂ ਹੇ ਗੁਰਬਚਨ ਜਿਨ੍ਹਾਂ ਨੇ ਬੰਦਗੀ ਕੀਤੀ ਉਹ ਧਨ ਨੇ ਮਾਵਾਂ ਜਣੀਆਂ ਮੀ ਪੈਂਦਾ ਰਹਿਮਤ ਦਾ ਪੈਂਦੀਆਂ ਕਿਸੇ ਕਿਸੇ ਤੇ ਕਣੀਆਂ ਗੁਰਬਚਨ ਜਿਨ੍ਹਾਂ ਨੇ ਬੰਦਗੀ ਕੀਤੀ ਉਹ ਧੰਨ ਨੇ ਮਾਮਾ ਜਣੀਆਂ ਗੁਰਬਚਨ ਦਾਸ ਮਹਾਰਾਜ ਦਾ ਕਲਾਮ ਲਿਖਿਆ ਹੋਇਆ ਉਹਨਾਂ ਨੇ ਅਖੀਰ ਦੇ ਵਿੱਚ ਬਹੁਤ ਵੱਡੀ ਗੱਲ ਲਿਖਤੀ ਕਿ ਗੁਰਬਚਨ ਜਿਨ੍ਹਾਂ ਨੇ ਬੰਦਗੀ ਕੀਤੀ ਉਹ ਧੰਨ ਨੇ ਮਾਵਾਂ ਜਣੀਆਂ ਗੁਰਬਚਨ ਦਾਸ ਮਹਾਰਾਜ ਕਹਿੰਦੇ ਕਿ ਉਹ ਮਾਵਾਂ ਕਿੰਨੀਆਂ ਧੰਨ ਨੇ ਜਿਨ੍ਹਾਂ ਦੇ ਬੱਚੇ ਬੰਦਗੀ ਕਰਦੇ ਨੇ ਔਰ ਜਿਨ੍ਹਾਂ ਦੀ ਕੁੱਖੋਂ ਪੀਰ ਬਜ਼ੁਰਗ ਵਾਲੀ ਗੁਰੂ ਪੈਦਾ ਹੁੰਦੇ ਨੇ ਉਹ ਮਾਵਾਂ ਕਿੰਨੀਆਂ ਧੰਨ ਭਾਗੀ ਹੋਣਗੀਆਂ ਉਹ ਮਾਵਾਂ ਕਿੰਨੀਆਂ ਧੰਨ ਭਾਗੀ ਨੇ ਜਿਨ੍ਹਾਂ ਦੀ ਕੁੱਖੋਂ ਸ਼ਹੀਦ ਜੋ ਮੁਲਕ ਲਈ ਸ਼ਹੀਦ ਹੋਏ ਦੇਸ਼ ਲਈ ਸ਼ਹੀਦ ਹੋਏ ਨੇ ਜਿਨ੍ਹਾਂ ਦੀ ਕੁੱਖੋਂ ਸ਼ਹੀਦ ਪੈਦਾ ਹੋਏ ਨੇ ਜੋ ਕਿਸੇ ਦੇ ਲਈ ਜਿਉਂਦੇ ਨੇ ਆਪਣੇ ਲਈ ਤਾਂ ਹਰ ਕੋਈ ਜਿਉਂਦਾ ਗੱਲ ਉਹ ਹੁੰਦੀ ਹੈ ਜੋ ਕਿਸੇ ਲਈ ਆਪਣਾ ਆਪ ਵਾਰ ਦੇਵੇ ਇਸੇ ਕਰਕੇ ਇਹਨਾਂ ਦੇ ਗਾਏ ਜਾਂਦੇ ਨੇ ਇਸੇ ਕਰਕੇ ਉਹਨਾਂ ਨੂੰ ਯਾਦ ਕੀਤਾ ਜਾਂਦਾ ਪੀਰਾਂ ਵੱਲੋਂ ਜਾਂ ਬਜ਼ੁਰਗਾਂ ਨੂੰ ਵੀ ਲੋ ਅਗਲਾ ਕਲਾਮ ਹੋਰ ਆਪਦੇ ਸਾਹਮਣੇ ਪੇਸ਼ ਕਰਨ ਜਾ ਰਿਹਾ ਕਿ ਪੜ ਬਿਸਮਿਲਾ ਕੁੜੀਏ ਚਰਖਾ ਡਾਹ ਲੈਣੀ ਬੜੀ ਕੀਮਤੀ ਗੱਲ ਹੈ ਪੜ ਬਿਸਮਿਲਾ ਕੁੜੀਏ ਚਰਖਾ ਡਾਹ ਲੈਣੀ ਤੂੰ ਸਹੁਰੇ ਕਰ ਜਾਣਾ ਦਾਜ ਬਣਾ ਲੈਣਾ ਕਿਉਂਕਿ ਜਦੋਂ ਸਾਡੇ ਘਰ ਸਮਾਜ ਹੈ ਸਾਡਾ ਜਦੋਂ ਬੱਚੀਆਂ ਪੈਦਾ ਹੋ ਜਾਂਦੀਆਂ ਸਾਨੂੰ ਫਿਕਰ ਲੱਗ ਜਾਂਦਾ ਮਾਂ ਬਾਪ ਨੂੰ ਉਹਨੂੰ ਪੜ੍ਹਨਾ ਪੜ੍ਹਾਉਣਾ ਉਹਨੂੰ ਕਾਬਲ ਬਣਾਉਣਾ ਫਿਰ ਉਹਦੀ ਸ਼ਾਦੀ ਕਰਕੇ ਉਹਨੂੰ ਤੋਰਨਾ ਅਤੇ ਜਾਣ ਲੱਗਿਆਂ ਕੁਛ ਉਹਨੂੰ ਤੋਹਫਾ ਦੇਣਾ ਜਿਸ ਨੂੰ ਸਮਾਜ ਨੇ ਦਾਜ ਦਾ ਨਾਂ ਦਿੱਤਾ ਤਾਂ ਫਕੀਰ ਕਹਿੰਦਾ ਜੇ ਦਾਜ ਹੀ ਬਣਾਉਣਾ ਤਾਂ ਉੱਥੇ ਦਾ ਬਣਾ ਜਿੱਥੇ ਸਭ ਨੇ ਜਾਣਾ ਇੱਥੇ ਤਾਂ ਸਭ ਕੁਛ ਬਣਾਉਂਦੇ ਨੇ ਕਿਉਂਕਿ ਇੱਥੇ ਦੀਆਂ ਕਾਰਾਂ ਕੋਠੀਆਂ ਸਾਡੇ ਇੱਥੇ ਹੀ ਕੰਮ ਰਹਿ ਜਾਣੀਆਂ ਉੱਥੇ ਨਹੀਂ ਆਉਣੀਆਂ ਉਹ ਦਾਜ ਬਣਾਈਏ ਜਿਹੜਾ ਉੱਥੇ ਕੰਮ ਆਉਣਾ ਲਓ ਮੈਂ ਪੇਸ਼ ਕਰਨ ਜਾ ਰਿਹਾ ਪੜ੍ਹ ਬਿਸਮਿਲਾ ਕੁੜੀਏ ਮਤਲਬ ਕਿ ਪਰਮ ਪਿਤਾ ਪਰਮਾਤਮਾ ਦਾ ਨਾਂ ਲੈ ਕੇ
इस शरीर रूपी चरखे नूं डाल है और उस अल्लाह ताला नाल जुड़न दी कोई योजना बना ले। पढ़ बिस्मिल्ला कुड़िए चरखा डालने तू सहुरे घर जाना दाज बना दी। उठ बंदे उठ रब चितार, उठ बंदे उठ रब चितार, अग्गा अपना ले सवार। उठ बंदे तू उठ रब चितार, अग्गा अपना ले सवार। उठ बंदे उठ रब चितार, अग्गा अपना लै सवार। इस देही दा की अतबार, इस देही दा की अतबार, सिर ते हर दम काल त्यार। होना उसदा एक दिन वार, ता फिर कद होना दाज त्यार। पढ़ बिस्मिल्ला कुड़िये चरखा डालनी, पढ़ बिस्मिल्ला कुड़िये चरखा डालनी, तू पढ़ बिस्मिल्ला कुड़िये चरखा डालनी, तू सौरे कर जाना दाज बना लैनी। पढ़ बिस्मिल्ला कुड़िये चरखा डालनी, तू सौरे कर जाना दाज बना लैनी। पढ़ बिस्मिल्ला कुड़िये चरखा डालनी, तू सौरे घर जाना दाज बना लैनी। पढ़ बिस्मिल्ला कुड़िये चरखा डालनी, तू सौरे घर जाना दाज बना लैनी। ये कोल तेरे चरखा नौ लखा, कोल तेरे चरखा नौ लखा, कोल तेरे चरखा नौ लखा, कोल तेरे चरखा नौ लखा। ओ माही तेरा बड़ा सनखा, माही तेरा बड़ा सनखा, तू चरखे तंद कद पाएगी, कद तू दाज बनाएगी, तू दाज बनाएगी। ये बोदा ना तू वक्त गवा, ना तू वक्त गवा, उठ राम नाम दा दाज बनाओ। पढ़ बिस्मिल्ला डालनी, तू थोड़े घर जाना दाज बना लेनी। ये छोटी उम्रे कटना सिख ले, छोटी उम्रे कटना सिख ले, रोना छड़ के हसना सिख ले, रोना छड़ के हसना सिख ले। ये रोंदे ता सब आउंदे ने, रोंदे ता सब आउंदे ने, अपना वक्त लगाउंदे ने, ये अपना वक्त लगाउंदे ने। जे तू दाज बनाएगी, जे तू दाज बनाएगी, ता हसदी हसदी जाएगी। पढ़ बिस्मिल्ला कुड़िया चरखा डालनी, इक इक तंद तेरे कम आउना, इक इक तंद तेरे कम आउना, इक इक तंद तेरे कम आउना, तेरा फर्ज़ दाज बनाउना, तेरा फर्ज़ दाज बनाउना। एथे मुड़ मुड़ के नहीं आउना, एथे मुड़ मुड़ के नहीं आउना, एथे मुड़ मुड़ के नहीं आउना, एथे मुड़ मुड़ के नहीं आउना। बिना दाज पाउ पछताउना, ला कुड़िया चरखा डालनी, तू थोड़े घर जाना दाज बना लैनी। ते दाज बिच बनाउना की है, बड़ी कीमती गल, क्योंकि गल्लां तां सानूं पता ही हुंदियां, पर एक प्रो के कहने गल कलाकार दे हिस्से आ जांदी है। तो की जरूरी है,
परम पिता नाल प्यार तू पाले, परम पिता नाल प्यार तू पाले, अपने गुरु दा नाम ते हाल है, अपने गुरु दा नाम ते हाल है, मां बाप की सेवा कर ले, मां बाप की सेवा कर ले, बड़ियां दा सत्कार बचा ले, भुखियां ताई अन्न छका के, फकरां दा सत्कार बदा ले, अनहद नाद निरंतर सुन के, अनहद नाद निरंतर सुन के, अपने सुते भाग जगा ले, अखां नूं अद्धा बंद करके, तीजे दिल विच ध्यान टका ले, अखां नूं अद्धा बंद करके, तीजे दिल विच ध्यान टका ले, सुन समाधि जाना सिख ले, सुन समाधि जाना सिख ले, दो जहां दा भेद तू पा ले, दो जहां दा भेद तू पा ले, फेर के तस्वी साहा वाली, फेर के तस्वी साहा वाली, उस निरंकार दा भेद तू पा ले, जिउंदे जी तू मरना सिख ले, जिउंदे जी तू मरना सिख ले, जिंदगी अपनी सफल बना ले, जिउंदे जी तू मरना सिख ले, जिंदगी अपनी सफल बना ले, धोखेबाजी बंद कर सारी, नाल ईमान दे रोटी खा ले, तू क्रोध च आके सड़ना जाई, काम अगन तो जान बचा ले, पंड झूठ दी सिर तो लाके, सचो सच नाल यारी पा ले, तू पराई निंदिया, अपने कीते पुन्न बचा ले, छड़दे गैरां वल झाकणा, अपने अंदर तू झाती पा ले, राहां विचों रोड़े चुक के, बच्चियां नूं सिद्धे राह पा ले, हक सच वाला दाज बना के, हक सच वाला दाज बना के, सचखंड दे विच मान बदा ले, गल सुन के अज कादर वाली, मंदे मंदर विच बसा ले, पढ़ बिस्मिल्ला कुड़िये चरखा डाल ली, गौरे कर जाना दाज बना ली, तू थोड़े कर जाना दाज बना ले, कर तो जो तू दाज बहुनी जाएगी, कर तो जो तू दाज बहुनी जाएगी, देश के सोनी ने जो दे मनू पाएगी, देश के सोनी ने जो दे मनू पाएगी, हो एक मन हो के, एक मन हो के तंद प्यार दी पालेनी, मन हो के तंद प्यार दी पालेनी, तू सोरे कर जाना दाज बना लेनी, एक मन हो के तंद प्यार दी पालेनी, तू वेली वेला वेला हत्था हो बैठी, वेली वेला वेला हत्था हो बैठी, वेली वेला वेला हत्था हो बैठी, रिगा मा पा मा पा मा गर,
ਰਿਗਾਦੀ ਸਾ ਨਿਜ਼ਾਰੇ ਨਿਜ਼ਾਦਾ ਨੀ ਪਾਰੇ ਰਿਗਾ ਮਾ ਪਾਮਾ ਗਾਰੇ ਰਿਗਾ ਮਾ ਪਾਮਾ ਗਾਰੇ ਪਾਮਾ ਪਾਗਾ ਮਾ ਪਾਮਾ ਗਾ ਮੰਗਾਰੇ ਰਿਗਾ ਮਾ ਪਾਮਾ ਗਾਰੇ ਸਾਰੇ ਦਾਨੀ ਦਰੇ ਦਾਨੀ ਦਾਨੀ ਨਾ ਪਾਮਾ ਪਾਮਾ ਗਾ ਮੰਗਾਰੇ ਰਿਗਾ ਮਾ ਪਾਮਾ ਗਾਰੇ ਰਿਗਾ ਮਾ ਪਾਮਾ ਗਾਰੇ ਰਿਗਾ ਮਾ ਪਾਮਾ ਗਾਰੇ ਰਿਗਾ ਮਾ ਪਾਮਾ ਗਾਰੇ ਮਾ ਪਾਣੀ ਰੇਮਾ ਪਾਣੀ ਧਾਰਾ ਨੀ ਧਾਰਾ ਦਾਨੀ ਧਾਰਾ ਰੇ ਪਾਣੀ ਪਾਣੀ ਗਾਦੀ ਸਾਰੇ ਰੇ ਮਾਮ ਮਾ ਬਣੀ ਨੀ ਲਾ ਰੇ ਰੇ ਮਾਮ ਪਾਣੀ ਦਾਦਾ ਰੇ ਮਾਮ ਰੇ ਮਾਮ ਮਾਮ ਆਪਣੇ ਨਾਲ ਆਪ ਤੂੰ ਕਰ ਧਰੋ ਬੈਠੀ ਹੋ ਗੱਲ ਕਾਦਰ ਦੀ ਗੱਲ ਕਾਦਰ ਦੀ ਦਿਲ ਦੇ ਵਿੱਚ ਵਸਾ ਲੈਣੀ ਗੱਲ ਕਾਦਰ ਦੀ ਦਿਲ ਦੇ ਵਿੱਚ ਵਸਾ ਲੈਣੀ ਇਹ ਤੂੰ ਸਾਰੇ ਕਰ ਜਾਣਾ ਦਾਜ ਬਣਾ ਲੈਣੀ ਇਹ ਗੱਲ ਕਾਦਰ ਦੀ ਦਿਲ ਦੇ ਵਿੱਚ ਵਸਾ ਲੈਣੀ ਤੂੰ ਸਹੁਰੇ ਘਰ ਜਾਣਾ ਦਾਜ ਬਣਾ ਲੈਣੀ ਤੂੰ ਸਹੁਰੇ ਘਰ ਜਾਣਾ ਦਾਜ ਬਣਾ ਲੈਣੀ ਤੂੰ ਸਹੁਰੇ ਘਰ ਜਾਣਾ ਦਾਜ ਬਣਾ ਲੈ ਤੂੰ ਪੜ ਬਿਸਮਿਲਾ ਕੁੜੀਏ ਸ਼ੁਕਰੀਆ ਮਿਹਰਬਾਨੀ ਲੈਣੇ ਤਾੜੀਆਂ ਬਾਰੇ ਤੁਹਾਡਾ ਕੀ ਖਿਆਲ ਹੈ ਵੈਸੇ ਖਿਆਲ ਵਧੀਆ ਹੋਣਾ ਤੁਹਾਡਾ ਧੰਨਵਾਦ ਬੜੀ ਮਿਹਰਬਾਨੀ ਸ਼ਾਹੀ ਸ਼ਹਿਨਸ਼ਾਹ ਗਰੀਬ ਨਵਾਜ਼ ਪੀਰਾਂ ਦੇ ਪੀਰ ਸ਼ਹਿਨ ਸ਼ਾਹ ਦੇ ਸ਼ਹਿਨਸ਼ਾਹ ਦਰਬਾਰ ਧੰਨ ਧੰਨ ਪੀਰ ਬਾਬਾ ਨੱਥਣ ਸ਼ਾਹ ਸਰਕਾਰ ਜਿਨ੍ਹਾਂ ਦਾ ਛੇਵਾਂ ਸਲਾਨਾ ਉਸ ਸਲਾਨਾ ਜੋੜ ਮੇਲਾ ਬੜੀ ਸ਼ਰਧਾ ਦੇ ਨਾਲ ਬੜੇ ਪਿਆਰ ਦੇ ਨਾਲ ਬੜੇ ਸਤਿਕਾਰ ਦੇ ਨਾਲ ਸਮੂਹ ਪ੍ਰਬੰਧਕ ਕਮੇਟੀ ਵੱਲੋਂ ਮੇਰੇ ਵੀਰ ਭੈਣਾਂ ਮਾਤਾਵਾਂ ਬੱਚਿਆਂ ਬਜ਼ੁਰਗਾਂ ਵੱਲੋਂ ਬੜੀ ਸ਼ਰਧਾ ਦੇ ਨਾਲ ਬੜੇ ਪਿਆਰ ਦੇ ਨਾਲ ਬੜੇ ਸਤਿਕਾਰ ਦੇ ਨਾਲ ਕਰਵਾਇਆ ਜਾ ਰਿਹਾ ਸਾਰਿਆਂ ਨੂੰ ਇਸ ਮੰਚ ਵੱਲੋਂ ਵੈਲਕਮ ਨਿੱਘਾ ਸਵਾਗਤ ਮੁਬਾਰਕਬਾਦ ਤੁਸੀਂ ਜਿੰਨੇ ਵੀ ਕਦਮ ਚੱਲ ਕੇ ਆਏ ਹੋ ਹਰ ਕਦਮ ਤੇ ਸਿਰ ਮੱਥੇ ਪ੍ਰਵਾਨ ਪਲਕਾਂ ਦੇ ਮੋਢੇ ਦੀਵੇ ਬਾਲ ਕੇ ਜੀ ਨਿੱਘਾ ਸਵਾਗਤ ਮੁਬਾਰਕਬਾਦ ਤੁਹਾਨੂੰ ਸਾਰਿਆਂ ਨੂੰ ਸਾਡੇ ਵਿਚਕਾਰ ਸਾਡੇ ਮਾਣਯੋਗ ਸਾਡੇ ਪਰਮ ਸਤਿਕਾਰ ਜੋਗਾ ਮਹਿਫਲੇ ਫਕੀਰੀ ਜੁੜ ਚੁੱਕੀ ਏ ਸਾਰਿਆਂ ਦਾ ਵੈਲਕਮ ਹੈ ਨਿੱਘਾ ਸਵਾਗਤ ਹੈ ਸਾਡੇ ਸੰਤ ਲੋਕਾਂ ਦਾ ਸਾਰੇ ਮਹਾਂਪੁਰਸ਼ਾਂ ਦਾ ਜਿੰਨੇ ਵੀ ਵੱਖ ਵੱਖ ਦਰਬਾਰਾਂ ਦੇ ਸੇਵਾਦਾਰ ਬਿਰਾਜਮਾਨ ਨੇ ਸਾਰਿਆਂ ਨੂੰ ਵੈਲਕਮ ਨਿੱਘਾ ਸਵਾਗਤ ਮੁਬਾਰਕਬਾਦ ਸਾਡੇ ਮਾਣਯੋਗ ਸਾਡੇ ਪਰਮ ਸਤਿਕਾਰ ਯੋਗ ਹਾਜੀ ਮੰਗਲ ਹੁਸੈਨ ਜੀ ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਉਹਨਾਂ ਦੇ ਪੂਰੇ ਪਰਿਵਾਰ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਸੈੜੀ ਪਰਿਵਾਰ ਦਾ ਸਾਰਿਆਂ ਵੱਲੋਂ ਧੰਨਵਾਦ ਹੈ ਮੁਬਾਰਕਬਾਦ ਦੇ ਪਾਤਰ ਨੇ ਤਹਿ ਦਿਲ ਤੋਂ ਧੰਨਵਾਦ ਡਾਕਟਰ ਵਿਜੇ ਕੁਮਾਰ ਵਾਧੀ ਸਰ ਦਰਬਾਰ ਤਨ ਤਨ ਹੁਜਰਾ ਸ਼ਰੀਫ ਕੱਕੋ ਵਾਲਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਬਹੁਤ ਬਹੁਤ ਮੁਬਾਰਕਬਾਦ ਦੇ ਪਾਤਰ ਨੇ ਜੋ ਦਾਤਾ ਜੀ ਦੇ ਚਰਨਾਂ ਦੇ ਵਿੱਚ ਜਾ ਰਸੇ ਨੇ ਡਾਕਟਰ ਸਾਹਿਬ ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਬੜੀ ਮਿਹਰਬਾਨੀ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਬੜੀ ਮਿਹਰਬਾਨੀ ਹੈ ਸਾਡੇ ਵਿਚਕਾਰ ਧੰਨ ਧੰਨ ਹਜ਼ਰਤ ਬਾਬਾ ਨਗਰਜਾ ਪੀਰ ਜੱਟਪੁਰ ਤੋਂ ਸੁੰਦਰ ਸ਼ਾਹ ਜੀ ਸਰਕਾਰਾਂ ਬਿਰਾਜਮਾਨ ਨੇ ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਬਾਬਾ ਜੀ ਥੋੜ੍ਹਾ ਅੱਗੇ ਨੂੰ ਹਜੇ ਕਿਉਂ ਦੂਰ ਦੂਰ ਰਹਿੰਦੇ ਹੋ ਹਜ਼ੂਰ ਸਾਡੇ ਕੋਲੋਂ ਮੈਂ ਬੇਨਤੀ ਕਰੂੰਗਾ ਬਾਬਾ ਜੀ ਥੋੜ੍ਹਾ ਅੱਗੇ ਆ ਜਾਓ ਇਹ ਪਵਨ ਭਾਜੀ ਬਾਬਾ ਜੀ ਅੱਗੇ ਲੈ ਕੇ ਆਓ ਵਧੀਆ ਨਹੀਂ ਲੱਗਦਾ ਨਹੀਂ ਇੱਦਾਂ ਨਹੀਂ ਵਧੀਆ ਲੱਗਦਾ ਜੀ ਸਾਡਾ ਨਹੀਂ ਮਨ ਮੰਨਦਾ ਤੁਸੀਂ ਪਿੱਛੇ ਬੈਠੇ ਚੰਗਾ ਨਹੀਂ ਲੱਗਦਾ ਅੱਗੇ ਆ ਕੇ ਬੈਠੋ ਇਹ ਸੋਹਣਾ ਵਧੀਆ ਲੱਗਦਾ ਜਿੱਥੇ ਜਗ੍ਹਾ ਉੱਥੇ ਬੈਠਾ ਵਧੀਆ ਲੱਗਦਾ ਬੜੀ ਤੁਹਾਡੀ ਮਿਹਰਬਾਨੀ ਧੰਨਵਾਦ ਬਹੁਤ ਵਧੀਆ ਬੜਾ ਕੀਮਤੀ ਸਮਾਂ ਕੱਢ ਕੇ ਇਟਲੀ ਤੋਂ ਬਿਰਾਜਮਾਨ ਨੇ ਦਾਤਾ ਜੀ ਦਾ ਉਰਸ ਦਾਤਾ ਜੀ ਦਾ ਮੇਲਾ ਕਰਵਾਇਆ ਬੜੀ ਸ਼ਰਧਾ ਦੇ ਨਾਲ ਬਹੁਤ ਬਹੁਤ ਮੁਬਾਰਕਬਾਦ ਦੇ ਪਾਤਰ ਨੇ ਦਰਬਾਰ ਤਨ ਤਨ ਸ਼ਾਹ ਖੁਸ਼ਹਾਲ ਸ਼ਾਹ ਚੌਹਾਲ ਤੋਂ ਸਾਈਂ ਬਾਬਾ ਸਰਵਣ ਸ਼ਾਹ ਜੀ ਸਰਕਾਰਾਂ ਬਿਰਾਜਮਾਨ ਨੇ ਉਹਨਾਂ ਨੂੰ ਵੀ ਵੈਲਕਮ ਹੈ ਨਿੱਘਾ ਸਵਾਗਤ ਮੁਬਾਰਕਬਾਦ ਸਾਈਂ ਦੌਲਤ ਰਾਮ ਜੀ ਉਹਨਾਂ ਦਾ ਵੀ ਤਨ ਤੋਂ ਧੰਨਵਾਦ ਕਰਦੇ ਬੜੀ ਮਿਹਰਬਾਨੀ ਸ਼ੁਕਰੀਆ ਸਾਡੇ ਵਿਚਕਾਰ ਸਾਡੇ ਮਾਣਯੋਗ ਸਾਡੇ ਪਰਮ ਸਤਿਕਾਰ ਯੋਗ ਪੰਜਾਬ ਬਿਲਕੁਲ ਪੂਰਾ ਪੰਜਾਬ ਜਿਹਨਾਂ ਨੂੰ ਜਾਣਦਾ ਹੈ ਜੋ ਜ਼ਿਲ੍ਹਾ ਹੁਸ਼ਿਆਰਪੁਰ ਦਾ ਮਾਨ ਨੇ ਕੈਬਨਿਟ ਮੰਤਰੀ ਸਾਹਿਬ ਇੱਕ ਵਾਰੀ ਜ਼ੋਰਦਾਰ ਤਾੜੀਆਂ ਉਹਨਾਂ ਦੇ ਨਾਂ ਤੇ ਮਾਰੋ ਜਨਾਬ
सुंदर शाम अरोड़ा साहब उन्होंने धीरा ने उन्होंने बेटी बिराजमान ने साडे विच डॉक्टर है शिवानी अरोड़ा साहब उन्होंने वेलकम है निघा स्वागत उन्होंने ज्वाई राजा बिराजमान ने साडे मानजोग दीपक पुरी सर उन्होंने भी वेलकम है निघा स्वागत मुबारकबाद उन्होंने परिवार के विचों चाहे एक भी इंसान एक भी आदमी आ गया साडे वास्ते अरोड़ा साहब बिराजमान हो गए ने क्योंकि उन्होंने जो किया है इस पब्लिक ले दुनिया ले आम इंसान ले आप भुल नहीं सकते बहुत वधिया इंसान है मैं जाके एक बार देखा कि हर वेले मेला लगा होंगे उन्होंने घर देते बहुत बहुत धन्यवाद करते उन्होंने मुबारकबाद दे दो साडे वालों समंच वालों नवी आबादी वालों कि तुसी घर साडे आए असी फुले ना समाए रोड़ा साहब लिए नाले फड़े दिए कि तुसी घर साडे आए असी फुले ना समाए साडे घर तशरीफ ले आया नू साडे सारियां वालों जी जी आया नू साडे सारियां वालों जी जी आया नू साडे मानजोग सुधीर ती साहब उन्होंने भी वेलकम करते एमसी साहब एक बार जोरदार ताड़ियां जी इन्हां दे नाते बहुत वधिया इंसान ने इन्हां दी एक सोने की दुकान है चब्बेआण दे विच बड़े लंबे समय तो बसी कलां दे विच इन्हां दी बहुत दुकान है इन्हें सब तो पैसे बत लै लैंदे पर समान ज्यादा वधिया दे दिंदे आ एक बार ताड़ी अमरो तीर साहब के नाते बहुत वधिया इंसान ने बहुत माण करदे ने बड़ा धन्यवाद सारिआं दा तुहाडे जिन्ने भी वीर पड़ा मदामा बच्चे बजुर्ग पंडाल दे विच बिराजमान ने कि बड़ा औखा फकीरी दा राह फड़ना बड़ा औखा फकीरी दा राह फड़ना पाके चोला नहीं फिक्र कहाया जांदा मन नू मारना तन नू बस करना फिर बिच बका दे आया जांदा होना पैंदा दीवानिया फिना पहला कि घर अपना आप लुटाया जांदा घर अपना आप लुटाया जांदा सुंदर शाह जी कि असी खोटे भी तेरे आ ते खरे भी तेरे आ चाहे चंगे आ बाबा जी चाहे माड़े आ हगे ते तेरे आ ना कि असी खोटे भी तेरे आ ते खरे भी तेरे आ असी सुके भी तेरे आ ते हरे भी तेरे आ चरना दे नाल लाके रखो दाता जी असी ते जिउंदे भी तेरे आ ते मरे भी तेरे आ असी ते जिउंदे भी तेरे आ ते मरे भी तेरे एक बारी जोरदार ताड़ियां मारो ए साडे विचकार संत महापुरुष बिराजमान ने एमसी साहब बिराजमान ने सारिआं दा तन तों धन्नवाद बड़ी मेहरबानी पवन सैनी साहब प्रवीर सैनी साहब एमसी साहब जिन्ने सारे सैनी है सारे उच्च पदमियां ते जरा थोड़ा थोड़ा संदीप सैनी साहब एक बारी सैनिया दे नाल जोरदार ताड़ियां मारो बड़ी मेहरबानी है सैनी परिवार की बड़ा धन्यवाद करते उन्हां दा धन्यवाद थोड़ा सारिआं दा जिन्ने भी वीर भैणां मातावां बच्चे बजुर्ग पंडाल दे विच बिराजमान ने ਕਸ਼ਮਾ ਤੇ ਪਤੰਗੇ ਨੂੰ ਸੜਮਰਨਾ ਹੀ ਪੈਂਦਾ ਏ ਇਸ਼ਕ ਦੀ ਲਾਜ ਰੱਖਣ ਲਈ ਕੁਝ ਨਾ ਕੁਝ ਕਰਨਾ ਹੀ ਪੈਂਦਾ ਏ ਮੈਂ ਜ਼ਲਤ ਨੂੰ ਵੀ ਲੂ ਦੇਵਾਂ ਮੈਨੂੰ ਬੁਰਾ ਨਾ ਕਹੀਓ ਕਿ ਸਤੇ ਹੋਏ ਆਦਮੀ ਨੂੰ ਕੁਝ ਨਾ ਕੁਝ ਕਰਨਾ ਹੀ ਪੈਂਦਾ ਏ ਸਤੇ ਹੋਏ ਆਦਮੀ ਨੂੰ ਕੁਝ ਨਾ ਕੁਝ ਕਰਨਾ ਹੀ ਪੈਂਦਾ ਏ ਜਨਾਬ ਕਾਦਰ ਸਾਹਿਬ ਕਿਆ ਬਾਤ ਇਹਨਾਂ ਦੀ ਕਿ ਬਾਬਾ ਜੀ ਮੈਨੂੰ ਇੰਝ ਲੱਗਦਾ ਏ ਕਿ ਮੈਨੂੰ ਇੰਝ ਲੱਗਦਾ ਜਿਵੇਂ ਤੁਹਾਨੂੰ ਦਾਤਾ ਨੇ ਬੁਲਾਇਆ ਹੋਣਾ ਮੈਨੂੰ ਇੰਝ ਲੱਗਦਾ ਕਿ ਜਿਵੇਂ ਤੁਹਾਨੂੰ ਬਾਬਾ ਜੀ ਨੇ ਬੁਲਾਇਆ ਹੋਣਾ ਕਿ ਮੈਨੂੰ ਇੰਝ ਲੱਗਦਾ ਸੋਹਣਾ ਖੱਤ ਵੀ ਪਾਇਆ ਹੋਣਾ ਉਹ ਨਹੀਂ ਨਹੀਂ ਪਰ ਮੈਨੂੰ ਇੰਝ ਲੱਗਦਾ ਜਿੱਦਾਂ ਰਾਤੀ ਮੋਬਾਈਲ ਫੋਨ ਘੁਮਾਇਆ ਹੋਣਾ ਪਰ ਬਾਬਾ ਜੀ ਮੈਨੂੰ ਇੱਦਾਂ ਇੰਝ ਲੱਗਦਾ ਜਿੱਦਾਂ ਰਾਤੀ ਇੰਟਰਨੈਟ ਤੇ ਈਮੇਲ ਵੀ ਆਇਆ ਹੋਣਾ ਪਤਾ ਨਹੀਂ ਤੁਹਾਨੂੰ ਕੀ ਆਇਆ ਪਰ ਤੁਹਾਨੂੰ ਬਾਬਾ ਜੀ ਨੇ ਬਣਾਇਆ ਇੱਕ ਵਾਰੀ ਤਾੜੀਆਂ ਮਾਰੋ ਕਾਦਰ ਸਾਹਿਬ ਦੇ ਨਾਂ ਤੇ ਅਗਲੀ ਗੱਲ ਦੇ ਨਾਲ ਕਾਦਰ ਸਾਹਿਬ ਉਹਨਾਂ ਦਾ ਬਾਬ ਸੁਵੀ ਸਾਹਿਬ ਬਿਲਕੁਲ ਤਿਆਰ ਹਨ 11 ਵਜੇ ਥੈਂਕ ਯੂ ਮਿਹਰਬਾਨੀ तो जिस तरह सेठ साहब ने दस्या कि वाकई विधि होंदी है बिना विधि तो कोई भी काम नहीं होंदा विधि दे विधान नाल ही होंदा ये साडा सारिआं दा इकट्ठे होना यह सबब है क्योंकि हज़ारां करोड़ां अरबां खरबां साल पहलां तो चलती आ रही है समय की तारा और अरबां खरबां सालां तक अगे चली जाणी आ बेअंत अनंत तो चल के अनंत तक चली जानी है ना कोई अथाया ना कोई ओदे विचों ये दिन ये पल ये घड़ियाँ अज साढ़े हिस्से आई ने अज साढ़े सारे दे हिस्से आई ने क्योंकि नदी नाव संजोगी मेले पता नहीं कदों किदी बारी आ जानी है कई बजुर्ग साढ़े विचों विदा लै लेंदे ने ते कई बच्चे नवे फुलां दे रूप विच साढ़े विच आ जांदे ने तो ये सृष्टि है चली जांदी तो बनाने वाला तू है ते मटाने वाला तू है बनाने वाला भी तू ही है मटाने वाला भी तू ही है बनाने वाला तू तो मटाने वाला तू मैं तेरी कठ पुतली नचाने वाला तू हाँ तो यह सारे नचाई जा रहा जिस तरह का नाच है तो नची जाता इंसान
तो लो एक कलाम आपके सामने पेश कर जा रहे हैं। उस परम पिता परमात्मा अल्लाह तला की इस दे विच मैं अपने तरीके ना सिफ्ट करने की कोशिश की है, तो मैं आस करना आपको पसंद आएगा। मेहरबानी दहलीज पर है तेरी दहलीज पर है सर मेरा, तेरी हमदो सना हुनर मेरा, शुक्र तेरा अदा ना हो मुझसे वरना होने को क्या ना हो मुझसे। हे शुक्र तेरा अदा ना हो मुझसे हे वरना होने को क्या ना हो मुझसे। तेरा एक बंदा एक हकीर हूं मैं, तेरे महबूब का फकीर हूं मैं, ए दोनों जहां के पालने वाले मुश्किलों से निकालने वाले, पल को सदियों में ढालने वाले, सीधे रास्ते पे डालने वाले, खोल दे रहमतों के दर हम पर, किस्मतों को उजालने वाले, खुद ही तख्तां दा राजा है, खुद ही तख्तां दा राजा है, तू खुद ही दरदा बरदा है, तू खुद ही सब कुछ करदा है, ते खुद ही अपना पर्दा है, तू खुद सब कुछ करदा है, तू खुद ही अपना पढ़दा, अपने मुंहों अपनी आपे ही गल तू करदा है, अपने मुंहों अपनी आपे ही गल तू करदा है, कदे राम तू बन के जितदा है ते किते रावण बन के हरदा है, कदे राम तू बन के जितदा है ते किते रावण बन के हरदा है। पत्थर तो चले आए इंसान तक आया है, सब तेरिया जोना ने खुद तू समझाया है, इंसान नू समझ दे के अपना आप बताया है, खुद लुक के बैठा सी ते खुद आप लभाया है, खुद खुद लुक के बैठा सी खुद आप निभाया। ए राज ओ दे दियां गल्लां, ए राज ओ दे दियां गल्लां, बस कोई जाने जी जिना फड़िया लड़ मुर्शिद दा, बस ओ ही जाने जी निज घर विच बह के फिर ओ मौजां ही माणे जी, फिर गौंदा मस्ती विच अपने ही गाने जी, फिर कादर हर एक नू कादर ही पछाने जी, मटाने वाला तू ते मटाने वाला तू, ए बनाने वाला तू ते मटाने वाला तू, ए बनाने वाला तू ते मटाने वाला तू, ए बनाने वाला तू ते मटाने वाला तू, ए तेरी कठ पुतली नचाने वाला तू, ए तेरी कठ पुतली नचाने वाला तू, ए मैं तेरी कठ पुतली नचाने वाला तू, ए तेरी कठ पुतली नचाने वाला तू, ए बनाने वाला तू ते मिटाने वाला तू, ए बनाने वाला तू ते मिटाने वाला तू, ए मैं तेरी कठ पुतली नचाने वाला तू, ए तेरी कठ पुतली नचाने वाला तू, ए ओए नचाने वाला तू, मैं तेरी ओ मैं तेरी तेरी मैं
ਤੇਰੀ ਕੱਟ ਪੁਤਲੀ ਨਚਾਉਣੇ ਵਾਲਾ ਤੂੰ ਏ ਤੂੰ ਗਿਆ ਸਮੁੰਦਰਾਂ ਦੇ ਵਿੱਚ ਵੀ ਤੂੰ ਰਹਿੰਦਾ ਏ ਬਣ ਕੇ ਪਹਾੜ ਕਿਤੇ ਬੱਦਲਾ ਨਾ ਖੇਂਦਾ ਏ ਬਣ ਕੇ ਪਹਾੜ ਕਿਤੇ ਬੱਦਲਾ ਨਾ ਖੇਂਦਾ ਏ ਕਿਤੇ ਥਾਲ ਵਾਂਗੂ ਪਏ ਪਦਰੇ ਮੈਦਾਨ ਮੇ ਥਾਲ ਵਾਂਗੂ ਪਏ ਪਦਰੇ ਮੈਦਾਨ ਮੇ ਕਿਤੇ ਘਣੇ ਜੰਗਲ ਉਜਾੜ ਵੀ ਆਬਾਨ ਨੇ ਹਰ ਇੱਕ ਸ਼ਹਿ ਨੂੰ ਸਜਾਉਣੇ ਵਾਲਾ ਤੂੰ ਏ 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 ਮੈਂ ਤੇਰੀ ਕੱਟ ਪੁਤਲੀ ਨਚਾਉਣੇ ਵਾਲਾ ਤੂੰ ਏ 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 ਤੇਰੀ ਹੀ ਜ਼ਮੀਨ ਤੇ ਤੇਰਾ ਹੀ ਆਕਾਸ਼ ਏ ਤੇਰੀ ਜ਼ਮੀਨ ਤੇ ਤੇਰਾ ਹੀ ਆਕਾਸ਼ ਏ ਤੂੰ ਹੀ ਜਿਸੇ ਆਮ ਏ ਤੇ ਤੂੰ ਹੀ ਜਿਸੇ ਖਾਸ ਏ ਤੂੰ ਹੀ ਜਿਸੇ ਆਮ ਤੇ ਤੂੰ ਹੀ ਜਿਸੇ ਖਾਸ ਏ ਤੇਰੇ ਉੱਤੇ ਲੱਗੀ ਸਾਰੀ ਦੁਨੀਆ ਨੂੰ ਆਸ ਏ ਤੇਰੇ ਉੱਤੇ ਲੱਗੀ ਸਾਰੀ ਦੁਨੀਆ ਨੂੰ ਆਸ ਸੱਚ ਦਾ ਰਹੱਸ ਸਮਝਾਉਣੇ ਵਾਲਾ ਤੂੰ ਏ ਸੱਚ ਦਾ ਰਹੱਸ ਸਮਝਾਉਣੇ ਵਾਲਾ ਤੂੰ ਏ ਹੱਥ ਸੱਚ ਦਾ ਰਹੱਸ ਸਮਝਾਉਣੇ ਵਾਲਾ ਤੂੰ ਏ ਤੇਰੀ ਕੱਟ ਪੁਤਲੀ ਨਚਾਉਣੇ ਵਾਲਾ ਤੂੰ ਏ ਤੇਰੀ ਕੱਟ ਪੁਤਲੀ ਨਚਾਉਣੇ ਵਾਲਾ ਤੂੰ ਏ ਤੇਰੀ ਕੱਟ ਪੁਤਲੀ ਨਚਾਉਣੇ ਵਾਲਾ ਤੂੰ ਏ ਮੈਂ ਤੇਰੀ ਕੱਟ ਪੁਤਲੀ ਤੇਰੀ ਕੱਟ ਪੁਤਲੀ ਨਚਾਉਣੇ ਵਾਲਾ ਤੂੰ ਏ ਕੋਈ ਮਸਕੀਨ ਤੇ ਕੋਈ ਧਨਵਾਨ ਕੋਈ ਮਸਕੀਨ ਤੇ ਕੋਈ ਧਨਵਾਨ ਕੋਈ ਮਰੇ ਭੁੱਖਾ ਕਿਸੇ ਛੱਤੀ ਪਕਵਾਨ ਕੋਈ ਮਰੇ ਭੁੱਖਾ ਕਿਸੇ ਛੱਤੀ ਪਕਵਾਨ ਕਿਤੇ ਕੋਈ ਜਲੀਲ ਹੋਵੇ ਕਿਸੇ ਉੱਚੀ ਸ਼ਾਨ ਕਿਤੇ ਕੋਈ ਜਲੀਲ ਹੋਵੇ ਕਿਸੇ ਉੱਚੀ ਸ਼ਾਨ ਮਾੜਿਆਂ ਤੇ ਚੰਗਿਆਂ ਚ ਪਾਉਂਦਾ ਤੂੰ ਹੀ ਜਾਣ ਮਾੜਿਆਂ ਤੇ ਚੰਗਿਆਂ ਚ ਪਾਉਂਦਾ ਤੂੰ ਹੀ ਜਾਣ ਰਵਾਉਣ ਵਾਲਾ ਤੂੰ ਤੇ ਹਸਾਉਣ ਵਾਲਾ ਤੂੰ ਰਵਾਉਣ ਵਾਲਾ ਤੂੰ ਤੇ ਹਸਾਉਣ ਵਾਲਾ ਤੂੰ ਰਵਾਉਣ ਵਾਲਾ ਤੂੰ ਤੇ ਹਸਾਉਣ ਵਾਲਾ ਤੂੰ ਤੇਰੀ ਕੱਠ ਪੁਤਲੀ ਨਚਾਉਣੇ ਵਾਲਾ ਤੂੰ ਤੇਰੀ ਕੱਠ ਪੁਤਲੀ ਨਚਾਉਣੇ ਵਾਲਾ ਮਾਰੇ ਮਾਪਾ ਮਾਰੇ ਮਾਪਾ ਮਾਰੇ ਸਾਨੀ ਨੀ ਸਾਰੇ ਨਿਰਣੀ ਸਾ ਸਰੇ ਦਾ ਨਿਰਣੀ ਸਾ ਸਰੇ ਦਾ ਨਿਰਣੀ ਸਾ ਸਾਰੇ ਮਾਮਾ ਮਾਮਾ ਰੇ ਮਾਪਾ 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 ਨੀ ਪਰਣੀ ਸਾ ਪਾਣੀ ਮਾਪਾ ਰੇ ਮਾਪਾ ਮਾਰੇ ਸਾਰਣੀ ਤਨ ਤਨ ਦਨ ਤਨ ਤਨ ਦਨ ਤਨ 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 ਦਾ ਸਾਰੇ ਮਾਮਾ ਮਰੇ ਮਾਪਾ ਬਾਬਾ ਮਾਪਾ ਨੀ ਨੀ ਦੇ ਬਾਣ ਦਾ ਸਾਰੇ ਮਾਮਾ ਮਰੇ ਮਾਪਾ ਬਾਬਾ ਮਾਪਾ ਨੀ ਨੀ ਦੇ ਬਾਣ ਦਾ ਮੈਂ ਤੇਰੀ ਕੱਠ ਪੁਤਲੀ ਨਚਾਉਣੇ ਵਾਲਾ ਤੂੰ ਮੈਂ ਤੇਰੀ ਕੱਠ ਪੁਤਲੀ ਨਚਾਉਣੇ ਵਾਲਾ ਤੂੰ ਮੈਨੂੰ ਤੱਤੜੀ ਨੂੰ ਗਲ ਲਾਉਣੇ ਵਾਲਾ ਤੂੰ ਮੈਂ ਤੱਤੜੀ ਨੂੰ ਗਲ ਲਾਉਣੇ ਵਾਲਾ ਤੂੰ ਭੁੱਲਿਆਂ ਨੂੰ ਸਿੱਧੇ ਰਾਹੇ ਪਾਉਣੇ ਵਾਲਾ ਤੂੰ ਭੁੱਲਿਆਂ ਨੂੰ ਸਿੱਧੇ ਰਾਹੇ ਪਾਉਣੇ ਵਾਲਾ ਤੂੰ ਹਨੇਰਿਆਂ ਚ ਰੋਸ਼ਨੀ ਦਿਖਾਉਣੇ ਵਾਲਾ ਤੂੰ ਹਨੇਰਿਆਂ ਚ ਰੋਸ਼ਨੀ ਦਿਖਾਉਣੇ ਵਾਲਾ ਤੂੰ ਅਨਹਦ ਨਾਦ ਨੂੰ ਸਜਾਉਣੇ ਵਾਲਾ ਤੂੰ ਅਨਹਦ ਨਾਦ ਨੂੰ ਸਜਾਉਣੇ ਵਾਲਾ ਤੂੰ ਅੱਖਾਂ ਨਾਲ ਨੂਰ ਦਿਖ ਲਾਉਣੇ ਵਾਲਾ ਤੂੰ ਅੱਖਾਂ ਨਾਲ ਨੂਰ ਦਿਖ ਲਾਉਣੇ ਵਾਲਾ ਤੂੰ ਰਾਤ ਦਿਨ ਨਾਮ ਜਪਵਾਉਣੇ ਵਾਲਾ ਤੂੰ ਰਾਤ ਦਿਨ ਨਾਮ ਜਪਵਾਉਣੇ ਵਾਲਾ ਤੂੰ ਮੁਰਸ਼ਦ ਦੀ ਸੇਵਾ ਕਰਾਉਣੇ ਵਾਲਾ ਤੂੰ ਮੁਰਸ਼ਦ ਦੀ ਸੇਵਾ ਕਰਾਉਣੇ ਵਾਲਾ ਤੂੰ ਮਾਂ ਬਾਪ
ਬਾਪ ਦੀ ਸੇਵਾ ਕਰਾਉਣੇ ਵਾਲਾ ਤੂੰ ਏ ਮਾਂ ਬਾਪ ਦੀ ਸੇਵਾ ਕਰਾਉਣੇ ਵਾਲਾ ਤੂੰ ਏ ਮਾਂ ਬਾਪ ਦੀ ਸੇਵਾ ਕਰਾਉਣੇ ਵਾਲਾ ਤੂੰ ਏ ਮਾਂ ਬਾਪ ਦੀ ਸੇਵਾ ਕਰਾਉਣੇ ਵਾਲਾ ਤੂੰ ਏ ਮੈਂ ਤੇਰੀ ਕੱਢ ਪੁਤਲੀ ਨਚਾਉਣੇ ਵਾਲਾ ਤੂੰ ਏ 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 ਨਚਾਉਣੇ ਵਾਲਾ ਤੂੰ ਏ ਨਚਾਉਣੇ ਵਾਲਾ ਨਚਾਉਣੇ ਵਾਲਾ ਤੂੰ ਏ ਇੱਕ ਗਵਾਲਣ ਦੁੱਧ ਵੇਚਦੀ ਇੱਕ ਗਵਾਲਣ ਦੁੱਧ ਵੇਚਦੀ ਖੜਕੇ ਵਿੱਚ ਬਾਜ਼ਾਰ ਕਿਸੇ ਨੂੰ ਪਾਈਆ ਕਿਸੇ ਨੂੰ ਕਿਲੋ ਭਰ ਭਰ ਪਾਉਂਦੀ ਜ਼ਾਰ ਗਿਣ ਗਿਣ ਕੇ ਉਹ ਰੱਖਦੀ ਪੈਸੇ ਕਰੇ ਨਾ ਕਦੇ ਉਧਾਰ ਜੇ ਕੋਈ ਕਰੇ ਚਲਾਕੀ ਉਹ ਨਾ ਲੜਦੀ ਦਾ ਰੋਜ਼ਾਰ ਪਰ ਉਹਦੀਆਂ ਅੱਖਾਂ ਕਰਦੀਆਂ ਲੱਗਦੀਆਂ ਨੇ ਇੰਤਜ਼ਾਰ ਇਹਨੇ ਨੂੰ ਇੱਕ ਸ਼ਹਿਲ ਸ਼ਬੀਲਾ ਆਇਆ ਵਿੱਚ ਬਾਜ਼ਾਰ ਵੇਖ ਕੇ ਉਹਨੂੰ ਖਿੜ ਗਈਆਂ ਅੱਖੀਆਂ ਖਿੜਿਆ ਜੋ ਗੁਲਜ਼ਾਰ ਭਾਂਡਾ ਉਸਨੇ ਅੱਗੇ ਕੀਤਾ ਤਾਂ ਭਰ ਦਿੱਤਾ ਮੁਟਿਆਰ ਭਾਂਡਾ ਉਸਨੇ ਅੱਗੇ ਕੀਤਾ ਭਰ ਦਿੱਤਾ ਮੁਟਿਆਰ ਜਦੋਂ ਉਸਨੇ ਨੋਟ ਦਿਖਾਏ ਕਰ ਦਿੱਤਾ ਇਨਕਾਰ ਜਦੋਂ ਉਸਨੇ ਨੋਟ ਦਿਖਾਏ ਤਾਂ ਕਰ ਦਿੱਤਾ ਇਨਕਾਰ ਇਹ ਦੇਖ ਕੇ ਬਾਬੇ ਦੀ ਮਤ ਗਈ ਟਿਕਾਣਿਓ ਬਾਹਰ ਬਾਬਾ ਕਹਿੰਦਾ ਇਹ ਕੀ ਕਰਦੀ ਇਸ ਵਿੱਚ ਕੀ ਏ ਸਾਰ ਏਦਾਂ ਕਿੱਦਾਂ ਚੱਲੂਗਾ ਨੀ ਤੇਰਾ ਕਾਰੋਬਾਰ ਲੋਕਾਂ ਨਾਲ ਤੂੰ ਲੜਦੀ ਫਿਰਦੀ ਇਹਨੂੰ ਦਵੇਂ ਉਧਾਰ ਏਦਾਂ ਕਿੱਦਾਂ ਚੱਲੂਗਾ ਨੀ ਤੇਰਾ ਕਾਰੋਬਾਰ ਕਹੇ ਗਵਾਲਣ ਸੁਣ ਵੇ ਬਾਬਾ ਕੀਤਾ ਕਦੇ ਪਿਆਰ ਕਹੇ ਗਵਾਲਣ ਸੁਣ ਵੇ ਬਾਬਾ ਕੀਤਾ ਕਦੇ ਪਿਆਰ ਉਹ ਤਾਂ ਮੇਰੇ ਦਿਲ ਦਾ ਜਾਨੀ ਅਦਲਾਂ ਤੋਂ ਹੈ ਪਿਆਰ ਉਹ ਹੈ ਮੇਰਾ ਤੇ ਮੈਂ ਹਾਂ ਉਹਦੀ ਇਸ ਵਿੱਚ ਕਿਉਂ ਵਪਾਰ ਸਾਰੇ ਸੌਦੇ ਭੁੱਲ ਜਾਂਦੇ ਜਦੋਂ ਮਿਲੇ ਯਾਰ ਨੂੰ ਯਾਰ ਭੁੱਲ ਜਾਂਦੇ ਜਦੋਂ ਮਿਲੇ ਯਾਰ ਨੂੰ ਯਾਰ ਭੁੱਲਿਆ ਸਾਹਿਬ ਨੇ ਹੁੰਦੇ ਅੱਖੀਆਂ ਲਾ ਸੰਗ ਯਾਰਾਂ ਦੇ ਭੁੱਲਿਆ ਸਾਹਿਬ ਨੇ ਰਹਿੰਦੇ ਅੱਖੀਆਂ ਲਾ ਸੰਗ ਯਾਰਾਂ ਦੇ ਭੁੱਲਿਆ ਸਾਹਿਬ ਨੇ ਰਹਿੰਦੇ ਅੱਖੀਆਂ ਲਾ ਸੰਗ ਯਾਰਾਂ ਦੇ ਪਰ ਗਿਣ ਮਿਣ ਕੇ ਨਾ ਹੁੰਦੇ ਸੌਦੇ ਇਸ਼ਕ ਬਾਜ਼ਾਰਾਂ ਦੇ ਨਾ ਹੁੰਦੇ ਸੌਦੇ ਇਸ਼ਕ ਬਾਜ਼ਾਰਾਂ ਦੇ ਗਿਣ ਮਿਣ ਕੇ ਨਾ ਹੁੰਦੇ ਸੌਦੇ ਇਸ਼ਕ ਬਾਜ਼ਾਰਾਂ ਦੇ ਭੁੱਲਿਆ ਸਾਹਿਬ ਨੇ ਰਹਿੰਦੇ ਅੱਖੀਆਂ ਲਾ ਸੰਗ ਯਾਰਾਂ ਦੇ ਪਰ ਗਿਣ ਮਿਣ ਕੇ ਨਾ ਹੁੰਦੇ ਸੌਦੇ ਇਸ਼ਕ ਬਾਜ਼ਾਰਾਂ ਦੇ ਗਿਣ ਮਿਣ ਕੇ ਨਾ ਹੁੰਦੇ ਸੌਦੇ ਇਸ਼ਕ ਬਾਜ਼ਾਰਾਂ ਦੇ ਉਸ ਬੇਪਰਵਾਹਾਂ ਲਾ ਕੇ ਗਿਣਤੀ ਮਿਣਤੀ ਕਾ ਦੀਏ ਉਸ ਬੇਪਰਵਾਹਾਂ ਲਾ ਕੇ ਗਿਣਤੀ ਮਿਣਤੀ ਕਾ ਦੀਏ ਉਹ ਇਸ਼ਕ ਬੜੇ ਵਿੱਚ ਸਜਣਾ ਹੁੰਦੀ ਸਿਰ ਧੜਵਾ ਦੀਏ ਇਸ਼ਕ ਬੜੇ ਵਿੱਚ ਸਜਣਾ ਹੁੰਦੀ ਸਿਰ ਧੜਵਾ ਦੀਏ ਆਖਰੀ ਆਸ਼ਕ ਜਿੱਤ ਜਾਂਦੇ ਮੁਖ ਵੇਖ ਕੇ ਹਾਰਾਂ ਦੇ ਆਖਰੀ ਆਸ਼ਕ ਮੁਖ ਜਾਂਦੇ ਮੁਖ ਵੇਖ ਕੇ ਹਾਰਾਂ ਦੇ ਉਹ ਗਿਣ ਮਿਣ ਕੇ ਨਾ ਹੁੰਦੇ ਸੌਦੇ ਇਸ਼ਕ ਬਾਜ਼ਾਰਾਂ ਦੇ ਗਿਣ ਮਿਣ ਕੇ ਨਾ ਹੁੰਦੇ ਸੌਦੇ ਇਸ਼ਕ ਬਾਜ਼ਾਰਾਂ ਦੇ ਗਿਣ ਮਿਣ ਕੇ ਨਾ ਹੁੰਦੇ ਸੌਦੇ ਇਸ਼ਕ ਨਾ ਸੱਚੇ ਪਿਆਰ ਮੁਹੱਬਤ ਵਿੱਚ ਆਸ਼ਕ ਨੂੰ ਗਰਦਾ ਵੇ ਸੱਚੇ ਪਿਆਰ ਮੁਹੱਬਤ ਵਿੱਚ ਆਸ਼ਕ ਨੂੰ ਗਰਦਾ ਵੇ ਹਾਂ ਇਸ਼ਕ ਦੀਆਂ ਕੁੱਲ ਦੁਨੀਆ ਤੋਂ ਵੱਖਰੀਆਂ ਮਰਦਾ ਵੇ ਇਸ਼ਕ ਦੀਆਂ ਕੁੱਲ ਦੁਨੀਆ ਜੋ ਵੱਖਰੀਆਂ ਮਰਦਾ ਵੇ ਉਹ ਆਸ਼ਕ ਦੇ ਸਿਰ ਨੱਚਦੇ ਡਾਂਡ ਬਣੇ ਤਲਵਾਰਾਂ ਦੇ ਆਸ਼ਕ ਦੇ ਸਿਰ ਨੱਚਦੇ ਡਾਂਡ ਬਣੇ ਤਲਵਾਰਾਂ ਦੇ ਆਸ਼ਕ ਦੇ ਸਿਰ ਨੱਚਦੇ ਡਾਂਡ ਬਣੇ ਤਲਵਾਰਾਂ ਦੇ ਪਰ ਗਿਣ ਮਿਣ ਕੇ ਨਾ ਹੁੰਦੇ ਸੌਦੇ ਇਸ਼ਕ ਬਾਜ਼ਾਰਾਂ ਦੇ ਗਿਣ ਮਿਣ ਕੇ ਨਾ ਹੁੰਦੇ ਸੌਦੇ ਇਸ਼ਕ ਬਾਜ਼ਾਰਾਂ ਦੇ ਗਿਣ ਮਿਣ ਕੇ ਨਾ ਹੁੰਦੇ ਸੌਦੇ ਇਸ਼ਕ ਗਿਣ ਮਿਣ ਕੇ ਨਾ ਹੁੰਦੇ ਸੌਦੇ ਇਸ਼ਕ ਬਾਜ਼ਾਰਾਂ ਦੇ ਉਹ ਨਾ ਅੱਧਾ ਨਾ ਪਾਇਆ ਇਹ ਤਾਂ ਇਸ਼ਕ ਸਮੁੰਦਰ ਵੇ ਅੱਧਾ ਨਾ ਪਾਇਆ ਇਹ ਤਾਂ ਇਸ਼ਕ ਸਮੁੰਦਰ ਵੇ ਨਾਖ ਹੋ ਗਿਆ ਸੜਕੇ ਕਦਮ ਧਰੇ ਜਿਸ ਸਿਕੰਦਰ ਵੇ ਨਾਖ ਹੋ ਗਿਆ ਸੜਕੇ ਕਦਮ ਧਰੇ ਜਿਸ ਸਿਕੰਦਰ ਵੇ ਸਾਰੇ ਪੈਂਦੇ ਦੁਖੜੇ ਜਿਤ ਨੂੰ ਗਮ ਦੀਆਂ ਮਾਰਾਂ ਦੇ ਸਾਰੇ ਪੈਂਦੇ ਦੁਖੜੇ ਦਿਲ ਨੂੰ ਗਮ ਦੀਆਂ ਮਾਰਾਂ ਦੇ
ਪਰ ਗਿਣ ਮਿਣ ਕੇ ਨਾ ਹੁੰਦੇ ਸੌਦੇ ਇਸ਼ਕ ਬਾਜ਼ਾਰਾਂ ਦੇ ਗਿਣ ਮਿਣ ਕੇ ਨਾ ਹੁੰਦੇ ਸੌਦੇ ਇਸ਼ਕ ਬਾਜ਼ਾਰਾਂ ਦੇ ਸਾਨੀ ਸਾਨੀ ਦੇ ਮਾੜੇ ਦੇ ਨੀ ਸਾਰੇ ਦੇ ਸਾਨੀ ਸਾਨੀ ਦੇ ਮਾੜੇ ਦੇ ਨੀ ਸਾਰੇ ਦੇ ਨੀ ਸਾਨੀ ਦੇ ਮਾੜੇ ਦੇ ਨੀ ਸਾਰੇ ਦੇ ਸਾਨੀ ਸਾਨੀ ਦੇ ਮਾੜੇ ਦੇ ਨੀ ਸਾਰੇ ਦੇ ਸਾਨੀ ਸਾਨੀ ਦੇ ਮਾੜੇ ਦੇ ਨੀ ਸਾਰੇ ਦੇ ਮਾੜੇ ਦੇ ਨੀ ਸਾਨੀ ਦੇ ਮਾੜੇ ਦੇ ਨੀ ਸਾਰੇ ਦੇ ਸਾਨੀ ਦੇ ਮਾਮਾ ਮਾਮਾ ਰੇ ਮਾਮਾ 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 ਨੀ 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 ਪਾਣੀ ਸਾਨਾ ਦਾ ਤਾਰੇ ਮਾਮਾ ਮਾਮਾ ਰੇ ਮਾਮਾ ਮਾਮਾ ਮਾ ਬਣੀ ਨੀ ਨੀ ਪਾਣੀ ਦਾ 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 ਤਾਰੇ ਮਾਰੇ ਮਾਮਾ ਮਾਮਾ ਪਾਣੀ ਬਣੀ ਦਾ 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 ਸਾਰੀ ਦਾ ਰੇ ਦਾ ਸਾਰੀ ਦਾ ਰੇ ਦਾ ਰੇ ਨੀ ਨੀ ਦਾ ਦਾ ਰੇ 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 ਨੀ ਨੀ ਦਾ ਦਾ ਦਾਨੀ ਨੀ ਪਾ ਪਾਮਾ ਮਾਰੇ ਏ ਸਾ ਓਨੀ ਨੀ ਪਾ ਪਾਮਾ ਮਾਰੇ ਏ ਸਾ ਦੰਤ ਦੰਤ ਨਿਜ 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 ਸਾਡੇ ਮਾਮਾ ਮਾਮਾ ਹੇ ਮਾ ਪਾਪਾ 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 ਨੀ ਨੀ ਪਾਣੀ ਸੰਤਾ ਕਦਾ ਸਾਡੇ ਮਾਮਾ ਮਾਮਾ ਰੇ ਮਾ ਬਾਬਾ ਬਾਬਾ ਮਾ ਬਣੀ ਨੀ ਨੀ ਪਾਣੀ ਦਾ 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 ਤਰਦੇ ਮਰੇ ਮਾ ਮਾ ਬਣੀ ਬਣੀ ਦਾ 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 ਤਰਦੇ ਮਰੇ ਮਾ ਮਾ ਬਾਬਾ ਮਰੇ ਮਾਰ ਦਾ ਬਾਬਾ ਮਰੇ ਮਾਰ ਦਾ ਬਾਬਾ ਮਰੇ ਮਾਰ ਨੀ ਪਾ ਨੀ ਪਾ ਨੀ ਪਾ ਗਿਰਮਣ ਕੇ ਨਾ ਹੁੰਦੇ ਸੌਦੇ ਇਸ਼ਕ ਬਾਜ਼ਾਰਾਂ ਦੇ ਉਹ ਗਿਰਮਣ ਕੇ ਨਾ ਹੁੰਦੇ ਸੌਦੇ ਇਸ਼ਕ ਬਾਜ਼ਾਰਾਂ ਦੇ ਗਿਰਮਣ ਕੇ ਨਾ ਹੁੰਦੇ ਸੌਦੇ ਇਸ਼ਕ ਬਾਜ਼ਾਰਾਂ ਦੇ ਗੁਰਬਚਨ ਗਵਾਲਣ ਕਰ ਗਈ ਮੱਤ ਟਿਕਾਣੇ ਬੁੱਲੇ ਦੀ ਇਹ ਸਿਫਤ ਲਿਖੀ ਨਾ ਜਾਵੇ ਭੇਦ ਇਲਾਹੀ ਖੁੱਲੇ ਦੀ ਅੰਦਰੋਂ ਦਮ ਦਮ ਗੂੰਜੇ ਤਾਰ ਸੁਰੀਲੀਏ ਤਾਰਾਂ ਦੇ ਪਰ ਗਿਣ ਮਿਣ ਕੇ ਨਾ ਹੁੰਦੇ ਸੌਦੇ ਇਸ਼ਕ ਬਾਜ਼ਾਰਾਂ ਦੇ ਉਹ ਗਿਣ ਮਿਣ ਕੇ ਨਾ ਹੁੰਦੇ ਸੌਦੇ ਇਸ਼ਕ ਬਾਜ਼ਾਰਾਂ ਦੇ ਉਹ ਗਿਣ ਮਿਣ ਕੇ ਨਾ ਹੁੰਦੇ ਸੌਦੇ ਇਸ਼ਕ ਬਾਜ਼ਾਰਾਂ ਦੇ ਸੌਦੇ ਇਸ਼ਕ ਬਾਜ਼ਾਰਾਂ ਦੇ ਉਹ ਸੌਦੇ ਇਸ਼ਕ ਬਾਜ਼ਾਰਾਂ ਦੇ ਉਹ ਸੌਦੇ ਇਸ਼ਕ ਬਾਜ਼ਾਰਾਂ ਦੇ ਲਾਸਟ ਬਾਬਾ ਜੀ ਇੱਕ ਫਰਮਾਇਸ਼ ਅਤੇ ਛੋਟੀ ਜਿਹੀ ਚੀਜ਼ ਪੇਸ਼ ਕਰਨ ਜਿਹੜਾ ਕੋਈ 6-7 ਮਿੰਟ ਦੀ ਹਾਜ਼ਰੀ ਹੋ ਰਹੀ ਤੋ ਅੱਲਾਹੂ ਅੱਲਾਹੂ ਦੀ ਹਾਜ਼ਰੀ ਸਾਡੇ ਬਾਬਾ ਜੀ ਵੱਲੋਂ ਫਰਮਾਇਸ਼ ਹੈ ਮੈਂ ਬਸ ਥੋੜ੍ਹੀ ਜਿਹੀ ਪੇਸ਼ ਕਰਕੇ ਇਸਨੂੰ ਫਿਰ ਮਹਿਫਲ ਅੱਗੇ ਵਧਾਈਏ ਅੱਲਾਹ ਠੀਕ ਹੈ ਸਾਡੇ ਪਵਨ ਜੀ ਉਹ ਕਹਿੰਦੇ ਕਿ ਸ਼ਾਹੇ ਮਰਦਾਨ ਲਈ ਇੱਕ ਕਲਾਮ ਹੈ ਖਾਨ ਸਾਹਿਬ ਨੁਸਰਤ ਫਤਿਹ ਅਲੀ ਖਾਨ ਸਾਹਿਬ ਕਹਿੰਦੇ ਜਿਨ੍ਹਾਂ ਨੂੰ ਸੁਣ ਕੇ ਅਸੀਂ ਆਪ ਨੂੰ ਇੱਥੇ ਸੱਦਣ ਦੀ ਕੋਸ਼ਿਸ਼ ਕੀਤੀ ਹੈ ਤੋ ਮੈਂ ਆਪਦੇ ਸਾਹਮਣੇ ਪੇਸ਼ ਕਰਨ ਦੀ ਕੋਸ਼ਿਸ਼ ਕਰ ਰਿਹਾ ਕਿਉਂਕਿ ਖਾਨ ਸਾਹਿਬ ਨੁਸਰਤ ਫਤਿਹ ਅਲੀ ਖਾਨ ਸਾਹਿਬ ਨੇ ਐਸੇ ਆਰਫਾਨਾ ਕਲਾਮ ਕਈ ਗਾਏ ਨੇ ਜਿਨ੍ਹਾਂ ਦਾ ਕੋਈ ਅੰਤ ਹੀ ਨਹੀਂ ਐਸੀ ਚੀਜ਼ ਹੈ ਜਿੱਥੇ ਤੱਕ ਪਹੁੰਚਣਾ ਬੜਾ ਮੁਸ਼ਕਿਲ ਹੈ ਮੈਂ ਲੰਡਨ ਦੇ ਵਿੱਚ ਪ੍ਰੋਗਰਾਮ ਕਰ ਰਿਹਾ ਸੀ ਤਾਂ ਉੱਥੇ ਵੀ ਮੈਂ ਇਹ ਗੱਲ ਕੀਤੀ ਕਿ ਖਾਨ ਸਾਹਿਬ ਨੁਸਰਤ ਫਤਿਹ ਅਲੀ ਖਾਨ ਸਾਹਿਬ ਦੀ ਮੌਸੀਕੀ ਦੇ ਦਰਿਆ ਸਮੁੰਦਰ ਉਹਨਾਂ ਦੇ ਉਸ ਸਮੁੰਦਰ ਦੇ ਵਿੱਚੋਂ ਇੱਕ ਬੂੰਦ ਔਰ ਉਸ ਬੂੰਦ ਦਾ ਹਜ਼ਾਰਵਾਂ ਹਿੱਸਾ ਵੀ ਮੈਂ ਅਗਰ ਪੇਸ਼ ਕਰ ਸਕਿਆ ਤਾਂ ਉਸ ਨੂੰ ਕਬੂਲ ਕਰਨਾ ਸ਼ਾਹੇ ਮਰਦਾਨ ਅਲੀ
علی امام منستو علی امام منستو منم غلام علی امام منستو منم غلام علی ہزار جان گرامی ہزار جان گرامی فدائے نام علی ہزار جان گرامی فدائے نام علی حیدریم قلندرم بندہ مرتضی علی ہستم حیدریم قلندرم مستم بندہ مرتضی علی ہستم پیشوا تمام رندانم پیشوا تمام رندانم کیسا ہے قوب شیر یزدانم پیشوا تمام رندانم کیسا ہے قوب شیر یزدانم کبھی دیوار ہلتی ہے کبھی دیوار ہلتی ہے کبھی درکانپ جاتا ہے علی کا نام سن کر اب بھی خیبر کانپ جاتا ہے شاہ مردان علی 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 لا بتا الا علی لا بتا الا علی یہ شیر یزدان علی شاہ ملتان علی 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 مولا علی علی مولا علی علی مولا علی علی مولا پتھر میں المدینہ کھڑا جس نے پتھر میں المدینہ کھڑا جس نے پتھر میں المدینہ کھڑا جس نے للکار کے مرحب کو پچھاڑ جس نے ماہ علی مولا علی علی مولا علی
کب کسی بے نواز کہتا ہوں کب کسی بے نواز کہتا ہوں بات شیر خدا سے کہتا ہوں بات شیر خدا سے کہتا ہوں یہ سب کے ہاتھ کروا سے کہتا ہوں سب کے ہاتھ کروا سے کہتا ہوں دور ہو جا نظر سے ہے مشکل دور ہو جا نظر سے ہے مشکل بڑا مشکل کشا سے کہتا ہوں کیونکہ وہ ہے میرے علی مولا جی جبلے جبلے رے من بھا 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 من بھا رے من بھا رے من بھا رے من بھا رے من بھا re ma pa ni pa ma re ma pa ni dhara ni dhara dhara ni dhara ma pa ma dhara ni dhara pa ni ma pa re ma pa ma re ta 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 re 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 ma pa ma pa pa ni re ni dhara dhara ni dhara ni dhara ni dhara ni dhara ni dhara ni dhara dhara ma pa ma re ma pa ni re ma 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 ba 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 ni ni da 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 re re ma ma ba ni da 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 re re ma ma ba ni da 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 re re ma ma ba ni da ma ma ba ni da ma ma ba ni da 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 re man ba re man ba re man ba re dhapla dhapla re man ba نام کی برکت لے دی اراد حقیقت کھو تو بھی کالی علی مولا جی علی مولا جی علی مولا جی علی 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 شاہ مردان علی کا بتا علی شیر یزدان علی علی حق علی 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 مولا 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 علی علی حق
ਅਲੀ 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 ਮੌਲਾ ਅਲੀ ਅਲੀ ਹੱਥ ਤਨ ਪਰ ਅਲੀ ਅਲੀ ਹੋ ਦਬਾ ਪਰ ਅਲੀ ਅਲੀ ਤਨ ਪਰ ਅਲੀ ਅਲੀ ਹੋ ਦਬਾ ਪਰ ਅਲੀ ਅਲੀ ਜੇ ਮਰ ਜਾਉਂ ਤੋ ਕਫਨ ਮੇਂ ਲਿਖਣਾ ਅਲੀ ਅਲੀ ਹੋ ਅਲੀ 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 ਮੌਲਾ ਅਲੀ ਅਲੀ ਹੱਥ ਅਲੀ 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 ਮੌਲਾ ਅਲੀ ਅਲੀ ਹੱਥ ਅਲੀ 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 ਮੌਲਾ ਅਲੀ ਅਲੀ ਯੋ ਬਗੈਰ ਹੁਬ ਅਲੀ ਮੁਰਤਾ ਨਹੀਂ ਮਿਲਦਾ ਬਗੈਰ ਹੁਬ ਅਲੀ ਮੁਰਤਾ ਨਹੀਂ ਮਿਲਦਾ ਇਬਾਦ ਤੋਂ ਕਭੀ ਹਰਗਿਜ਼ ਜ਼ਿਲਾ ਨਹੀਂ ਮਿਲਦਾ ਇਬਾਦ ਤੋਂ ਕਭੀ ਹਰਗਿਜ਼ ਜ਼ਿਲਾ ਨਹੀਂ ਮਿਲਦਾ ਖੁਦਾ ਕੇ ਬੰਦੇ ਸੁਣੋ ਹੋਰ ਤੇ ਖੁਦਾ ਕੀ ਕਸਮ ਖੁਦਾ ਕੇ ਬੰਦੇ ਸੁਣੋ ਹੋਰ ਤੇ ਖੁਦਾ ਕੀ ਕਸਮ ਇਹ ਜਿਸੇ ਅਲੀ ਨਹੀਂ ਮਿਲਦਾ ਖੁਦਾ ਨਹੀਂ ਮਿਲਦਾ ਅਲੀ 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 ਮੌਲਾ ਅਲੀ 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 ਮੌਲਾ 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 ਮੌਲਾ ਹੇ ਮੌਲਾ ਹੇ ਮੌਲਾ ਹੇ ਮੌਲਾ ਹਰੀ ਮੌਲਾ ਹੇ ਮੌਲਾ ਹੇ ਮੌਲਾ ਹਰੀ ਮੌਲਾ ਹਰੀ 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 ਅਲੀ ਅਲੀ ਮੌਲਾ ਹਰੀ ਅਲੀ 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 ਮੌਲਾ ਹਰੀ ਹਰੀ ਅਲੀ ਅਲੀ ਮੌਲਾ ਹਰੀ ਅਲੀ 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 ਮੌਲਾ ਯੋ ਵਾ ਸਭ ਤਲਾਸ਼ ਨਾ ਪੁੱਛ ਕੁਛ ਅਤੇ ਨਜ਼ਰ ਸੇ ਮਿਲਾ ਵਾ ਸਭ ਤਲਾਸ਼ ਨਾ ਪੁੱਛ ਕੁਛ ਅਤੇ ਨਜ਼ਰ ਸੇ ਮਿਲਾ ਸ਼ਾਨ ਮੰਜ਼ਿਲ ਮਕਸੂਦ ਰਾਹ ਪਰ ਸੇ ਮਿਲਾ ਸ਼ਾਨ ਮੰਜ਼ਿਲ ਮਕਸੂਦ ਰਾਹ ਪਰ ਸੇ ਮਿਲਾ ਹਲੀ ਮਿਲੇ ਤੋ ਮਿਲੇ ਖਾਨਾ ਏ ਖੁਦਾ ਸੇ ਹਮੇ ਹਲੀ ਮਿਲੇ ਤੋ ਮਿਲੇ ਖਾਨਾ ਏ ਖੁਦਾ ਸੇ ਹਮੇ ਯੋ ਖੁਦਾ ਬਧੂ ਨਾ ਤਬੋ ਵੀ ਅਲੀ ਕੇ ਹਰ ਸੇ ਮਿਲਾ ਹਕ ਹਲੀ ਅਲੀ ਅਲੀ ਮੌਲਾ ਅਲੀ ਅਲੀ ਹਕ ਅਲੀ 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 ਮੌਲਾ ਅਲੀ ਅਲੀ ਹਕ ਅਲੀ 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 ਮੌਲਾ ਅਲੀ ਅਲੀ ਯੇ ਨਜ਼ਰ ਹਕੀਕਤ ਸ਼ਨਾਸ ਪਾਈ ਤੋ ਕਿਆ ਕਹੂੰ ਕਿਸ ਅਤਾ ਕੋ ਦੇਖਾ ਨਜ਼ਰ ਹਕੀਕਤ ਸ਼ਨਾਸ ਪਾਈ ਤੋ ਕਿਆ ਕਹੂੰ ਕਿਸ ਅਤਾ ਕੋ ਦੇਖਾ ਹਰ ਇੱਕ ਜ਼ਰਰੇ ਮੇਂ ਜਲਵਾ ਫਰਮਾ ਮੁਹੰਮਦ ਓ ਮੁਰਤਜ਼ਾ ਕੋ ਦੇਖਾ ਹਰ ਇੱਕ ਜ਼ਰਰੇ ਮੇਂ ਜਲਵਾ ਫਰਮਾ ਮੁਹੰਮਦ ਓ ਮੁਰਤਜ਼ਾ ਕੋ ਦੇਖਾ ਯੇ ਕਸਮ ਖੁਦਾ ਕੀ ਅਲੀ ਨਬੀ ਸੇ ਨਬੀ ਅਲੀ ਸੇ ਜੁਦਾ ਨਹੀਂ ਹੈ ਕਸਮ ਖੁਦਾ ਕੀ ਅਲੀ ਨਬੀ ਸੇ ਨਬੀ ਅਲੀ ਸੇ ਜੁਦਾ ਨਹੀਂ ਹੈ ਅਲੀ ਕੋ ਦੇਖਾ ਨਬੀ ਕੋ ਦੇਖਾ ਨਬੀ ਕੋ ਦੇਖਾ ਖੁਦਾ ਮਕਸੂਦ ਹਰ ਅਤਾ ਹੈ ਸ਼ਹਿਲਾ ਫਤਾ ਅਲੀ ਜਿਸ ਤਰ੍ਹਾਂ ਇੱਕ ਜ਼ਾਤ ਮੁਹੰਮਦ ਹੈ ਬੇਮਿਸਾਲ ਜਿਸ ਤਰ੍ਹਾਂ ਇੱਕ ਜ਼ਾਤ ਮੁਹੰਮਦ ਹੈ ਬੇਮਿਸਾਲ ਪੈਦਾ ਹੁਆ ਨਾ ਕੋਈ ਦੂਸਰਾ ਅਲੀ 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 ਮੌਲਾ ਅਲੀ ਅਲੀ ਹਕ ਅਲੀ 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 ਮੌਲਾ ਅਲੀ ਅਲੀ ਹਕ ਅਲੀ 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 ਮੌਲਾ ਅਲੀ ਅਲੀ ਹਕ ਅਲੀ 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 ਮੌਲਾ ਅਲੀ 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 ਮੌਲਾ ਅਲੀ ਅਲੀ ਹਕ ਅਲੀ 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 ਮੌਲਾ ਅਲੀ ਅਲੀ ਹਕ ਅਲੀ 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 ਮੌਲਾ ਅਲੀ ਅਲੀ ਹਲੀ ਦਲਾ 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 ਗਗ ਮਾਮਾ ਦਾ ਨਹੀਂ ਥਾ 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 ਗਗ ਮਾਮਾ ਦਾ ਨਹੀਂ
ਦੀਦ ਹੈ ਦਰ ਕੀ ਇਹ ਸਭ ਕਰ ਲੋ ਦੀਦ ਹੈ ਦਰ ਕੀ ਇਹ ਸਭ ਕਰ ਲੋ ਦੀਦ ਹੈ ਦਰ ਕੀ ਇਹ ਸਭ ਕਰ ਲੋ ਦੀਦ ਹੈ ਦਰ ਕੀ ਸਭ ਕਰ ਲੋ ਦੀਦ ਹੈ ਦਰ ਕੀ ਸਭ ਕਰ ਲੋ ਦੀਦ ਹੈ ਦਰ ਕੀ ਇਹ ਸਭ ਕਰ ਲੋ ਦੀਦ ਹੈ ਦਰ ਕੀ ਇਹ ਸਭ ਕਰ ਲੋ ਕਰ ਲੋ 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 ਸਭ ਕਰ ਲੋ ਸਭ ਕਰ ਲੋ ਸਭ ਕਰ ਲੋ ਸਭ ਕਰ ਲੋ ਦੀਦ ਹੈ ਦਰ ਕੀ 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 ਸਭ ਕਰ ਲੋ ਸੋਨੇ ਸਾਰੇ ਦਾਦਾ ਨੇ ਰੇ ਸਾਰੇ ਭਾਗ ਗਾਮਾ ਪਾਧਾ ਦਾਨੀ ਸਾਰੇ ਤਾਰੇ ਨੀ ਤਾਰੇ ਦਾਦਾ ਸਤਰੀ ਦਾਦਾ ਗਾ ਕਰ ਮਾਮਾ ਗਾ ਬਾਬਾ ਬਾਬਾ ਦਾਦਾ ਸਭ ਕਰ ਲੋ ਦੀਦ ਹੈ ਦਰ ਕੀ ਸਭ ਕਰ ਲੋ ਦੀਦ ਹੈ ਦਰ ਕੀ ਸਭ ਕਰ ਲੋ ਦੀਦ ਹੈ ਦਰ ਕੀ ਇਬਾਦਤ ਹੈ ਫਰਮਾਨ ਨਬੀ ਹੈ ਅਲੀ ਰੂਹ ਨਬੀ ਜਿਸਮ ਨਬੀ ਜਾਨ ਨਬੀ ਬੁਲੇ ਤਕਹੀਰ ਅਲੀ ਬੁਲੇ ਤਕਹੀਰ ਅਲੀ ਹੱਕ ਸ਼ਮਸ਼ੀਰ ਅਲੀ ਹੱਕ ਸ਼ਮਸ਼ੀਰ ਅਲੀ ਹਬੀਰੋ ਕਾਤੀਰ ਅਲੀ ਅਲੀ ਹੱਕ ਅਲੀ ਅਲੀ ਮਰਾ ਦੇ ਅਲੀ ਨਾ ਦੇ ਅਲੀ ਅਲੀ ਮਰਾ ਦੇ ਅਲੀ ਹੱਕ ਅਲੀ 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 ਮਰਾ ਦੇ ਅਲੀ ਸ਼ਾਹ ਮਰਤਾਨੇ ਅਲੀ ਮੁਹੱਬਤ ਇਲਾਹ ਸ਼ੇਰ ਯਜ਼ਦਾਨੇ ਅਲੀ ਅਲੀ ਹੱਕ ਅਲੀ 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 ਸ਼ੁਕਰੀਆ ਮਿਹਰਬਾਨੀ ਲੋਨੇ ਹਾਜ਼ਰੀ ਕਬੂਲ ਕਰਨਾ ਕੋਈ ਸਵਰ ਕੋਈ ਅਲਫਾਜ਼ ਕੋਈ ਅੱਗੇ ਪਿੱਛੇ ਗੋਲ ਹੋ ਗਿਆ ਇਸਦੀ ਮੁਆਫੀ ਬਹੁਤ ਸ਼ੁਕਰੀਆ ਬਹੁਤ ਮਿਹਰਬਾਨੀ ਸ਼ੁਕਰੀਆ ਮਿਹਰਬਾਨੀ ਬਹੁਤ ਵਧੀਆ ਜੀ ਉਸਤਾਦ ਜਨਾਬ ਕੁਲਦੀਪ ਕਦਰ ਸਾਹਿਬ ਇੱਕ ਵਾਰੀ ਜ਼ੋਰਦਾਰ ਤਾੜੀਆਂ ਇਹਨਾਂ ਦਿਨਾਂ 'ਤੇ ਮੈਂ ਬੇਨਤੀ ਕਰੂੰਗਾ ਜਿਹੜੇ ਮੇਰੇ ਵੀਰ ਸਾਹਮਣੇ ਖੜੇ ਨੇ ਸੱਜੇ ਹੱਥ ਜੇ ਬੈਠਣ ਜੋ ਤਾਂ ਬੜੀ ਤੁਹਾਡੀ ਮਿਹਰਬਾਨੀ ਹੈ ਬੈਠਣ ਦੀ ਕਿਰਪਾਲਤਾ ਕਰੋ ਸਾਰੇ ਮੇਰੇ ਵੱਡੇ ਭਰਾ ਸਮਝਦਾਰ ਪੜ੍ਹੇ ਲਿਖੇ ਸੂਝਵਾਨ ਸਾਰਿਆਂ ਦੇ ਚਰਨਾਂ 'ਚ ਬੇਨਤੀ ਪਲੀਜ਼ ਮੇਰੇ ਵੀਰ ਸਾਰੇ ਬੈਠਣ ਦੀ ਕਿਰਪਾਲਤਾ ਕਰੋ ਧੰਨਵਾਦ ਹੈ ਮਿਹਰਬਾਨੀ ਦਰਬਾਰ ਧੰਨ ਧੰਨ ਵੀਰ ਬਾਬਾ ਨੱਥੁਰ ਸ਼ਾਹ ਸਰਕਾਰਾਂ ਜਿਨ੍ਹਾਂ ਦਾ ਛੇਵਾਂ ਸਾਲਾਨਾ ਉਸ ਸਾਲਾਨਾ ਜੋੜ ਮੇਲਾ ਬੜੀ ਸ਼ਰਧਾ ਦੇ ਨਾਲ ਬੜੇ ਪਿਆਰ ਦੇ ਨਾਲ ਬੜੇ ਸਤਿਕਾਰ ਦੇ ਨਾਲ ਸਮੂਹ ਸਾਧ ਸੰਗਤ ਵੱਲੋਂ ਸਮੂਹ ਪ੍ਰਬੰਧਕ ਕਮੇਟੀ ਵੱਲੋਂ ਬੜੀ ਸ਼ਰਧਾ ਦੇ ਨਾਲ ਮਨਾਇਆ ਜਾ ਰਿਹਾ ਬੜੀ ਮਿਹਰਬਾਨੀ ਧੰਨਵਾਦ ਸ਼ੁਕਰੀਆ ਧੰਨਵਾਦੀਆਂ ਸਾਡੇ ਮਾਨਯੋਗ ਸਾਡੇ ਪਰਮ ਸਤਿਕਾਰਯੋਗ ਸੈਣੀ ਪਰਿਵਾਰ ਸਾਡੇ ਪਵਨ ਭਾਜੀ ਉਹਨਾਂ ਦਾ ਵੀ ਸ਼ੋਕੋ ਭਾਜੀ ਉਹਨਾਂ ਦਾ ਵੀ ਚੈਨਲ ਤੋਂ ਧੰਨਵਾਦ ਕਰਦੇ ਪ੍ਰਧਾਨ ਸਾਹਿਬ ਜਿਹੜੇ ਇਸ ਵੇਲੇ ਵਿਦੇਸ਼ ਦੇ ਵਿੱਚ ਬਿਰਾਜਮਾਨ ਨੇ ਉਹਨਾਂ ਦਾ ਵੀ ਧੰਨਵਾਦ ਮੁਬਾਰਕਬਾਦ ਸੈਣੀ ਪਰਿਵਾਰ ਦਾ ਲਾਈਵ ਦੇਖ ਰਹੇ ਹੈ ਸ਼ੋਭਕ ਜੀ ਉਹਨਾਂ ਦਾ ਧੰਨਵਾਦ ਕਰਦੇ ਬਹੁਤ ਬਹੁਤ ਮੁਬਾਰਕਬਾਦ ਜੀ ਉਹਨਾਂ ਨੂੰ ਵਿਦੇਸ਼ ਦੇ ਵਿੱਚ ਜੋ ਇਸ ਵੇਲੇ ਮਾਇਆ ਦੇ ਗੱਫੇ ਲੁੱਟ ਲੈ ਰਹੇ ਨੇ ਉਹਨਾਂ ਦਾ ਧੰਨਵਾਦ ਕਰਦੇ ਬੜੀ ਮਿਹਰਬਾਨੀ ਸਾਡੇ ਮਾਨਯੋਗ ਸਾਡੇ ਪਰਮ ਸਤਿਕਾਰਯੋਗ ਹਾਜੀ ਮੰਗਲ ਹੁਸੈਨ ਜੀ ਸਰਕਾਰਾਂ ਹੁਸ਼ਿਆਰਪੁਰ ਦਾ ਮਾਣ ਮਹਿਫਲੇ ਫਕੀਰੀ ਦਾ ਮਾਣ ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਬੜੀ ਮਿਹਰਬਾਨੀ ਸ਼ੁਕਰੀਆ ਜੀ ਦਰਬਾਰ ਧੰਨ ਧੰਨ ਬਾਬਾ ਸ਼ਾਹ ਖੁਸ਼ਹਾਲ ਸ਼ਾਹ ਚੌਹਾਲ ਤੋਂ ਸਾਈਂ ਬਾਬਾ ਸਰਵਨ ਸ਼ਾਹ ਜੀ ਸਰਕਾਰਾਂ ਬਿਰਾਜਮਾਨ ਨੇ ਉਹਨਾਂ ਦਾ ਵੀ ਤਹਿ ਦਿਲ ਤੋਂ ਧੰਨਵਾਦ ਕਰਦੇ ਬੜੀ ਮਿਹਰਬਾਨੀ ਮੁਬਾਰਕਬਾਦ ਸਾਡੇ ਮਾਨਯੋਗ ਸਾਡੇ ਪਰਮ ਸਤਿਕਾਰਯੋਗ ਡਾਕਟਰ ਵਿਜੇ ਕੁਮਾਰ ਵਾਤੀ ਸਾਹਿਬ ਕਿਆ ਬਾਤ ਹੈ ਉਹਨਾਂ ਦੀ ਉਹਨਾਂ ਦੇ ਸਾਹਿਬਜ਼ਾਦੇ ਉਹਨਾਂ ਦੇ ਬੱਚੇ ਬਿਰਾਜਮਾਨ ਨੇ ਜੋ ਇਸ ਵੇਲੇ ਜੰਨਤ ਦੇ ਵਿੱਚ ਸੋਹਣੇ ਨੇਤਰਾਂ ਦੇ ਨਾਲ ਤੱਕ ਰਹੇ ਨੇ ਇਸ ਮੇਲੇ ਨੂੰ ਉਹਨਾਂ ਦਾ ਵੀ ਤਹਿ ਦਿਲ ਤੋਂ ਧੰਨਵਾਦ ਕਰਦੇ ਦਰਬਾਰ ਧੰਨ ਧੰਨ ਬਾਬਾ ਹੁਜਾ ਸ਼ਰੀਫ ਸਰਕਾਰਾਂ ਕੱਕੋ ਤੋਂ ਬੜੀ ਮਿਹਰਬਾਨੀ ਦਰਬਾਰ ਧੰਨ ਧੰਨ ਹਜ਼ਰਤ ਬਾਬਾ ਨੁਖਜ਼ਾ ਪੀਰ ਸਰਕਾਰ ਜਟਪੁਰ ਤੋਂ ਸੁਰਿੰਦਰ ਸ਼ਾਹ ਜੀ ਸਰਕਾਰਾਂ ਸਾਈਂ ਬਾਬਾ ਦਰਸ਼ਨ ਸ਼ਾਹ ਜੀ ਦੇ ਸਾਹਿਬਜ਼ਾਦੇ ਬਿਰਾਜਮਾਨ ਨੇ ਵੈਲਕਮ ਨਿੱਘਾ ਸਵਾਗਤ ਮੁਬਾਰਕਬਾਦ ਉਸਤਾਦ ਜਨਕ ਰਾਜ ਜੀ ਉਹਨਾਂ ਨੂੰ ਵੀ ਵੈਲਕਮ ਹੈ ਨਿੱਘਾ ਸਵਾਗਤ ਮੁਬਾਰਕਬਾਦ ਹੈ
ਸਾਈਂ ਬਾਬਾ ਪਾਲੇ ਸ਼ਾਹ ਜੀ, ਇਹਨਾਂ ਦਾ ਵੀ ਤਰਲ ਤੋਂ ਧੰਨਵਾਦ ਕਰਦੇ ਹਾਂ। ਸਾਰੇ ਸੰਤ ਲੋਕ ਜਿੰਨੇ ਵੀ ਬਿਰਾਜਮਾਨ ਨੇ ਤਰਲ ਤੋਂ ਧੰਨਵਾਦ ਦੇ। ਚਿਸ਼ਤੀ ਸਾਬਰੀ ਘਰੈਣਾ ਬਾਬਾ ਚੁੱਪ ਸ਼ਾਹ ਜੀ ਸਰਕਾਰਾਂ ਸੇਵਾਦਾਰ, ਬਾਬਾ ਸ਼ਾਲੂ ਸ਼ਾਹ ਜੀ ਸਰਕਾਰਾਂ ਬਿਰਾਜਮਾਨ ਨੇ, ਉਹਨਾਂ ਨੂੰ ਵੀ ਵੈਲਕਮ ਹੈ, ਨਿੱਘਾ ਸਵਾਗਤ, ਮੁਬਾਰਕਬਾਦ। ਇਹ ਤੋਂ ਇਲਾਵਾ ਤੁਸੀਂ ਸਾਰੇ ਦਰਜਾ ਦਰਜਾ ਜਿੰਨੇ ਵੀ ਪੰਡਾਲ ਦੇ ਵਿੱਚ ਮੇਰੇ ਵੀਰ ਭੈਣਾਂ ਮਾਤਾਵਾਂ ਬੱਚੇ ਬਜ਼ੁਰਗ ਬਿਰਾਜਮਾਨ ਨੇ, ਸਾਰਿਆਂ ਦਾ ਤਰਲ ਤੋਂ ਧੰਨਵਾਦ, ਮੁਬਾਰਕਬਾਦ, ਸ਼ੁਕਰੀਆ ਤੁਹਾਡਾ ਸਾਰਿਆਂ ਦਾ। ਸ਼ਿਵ ਕੁਮਾਰ ਜੀ ਸੂਫੀ ਸਾਹਿਬ, ਉਹਨਾਂ ਦਾ ਵੀ ਤਰਲ ਤੋਂ ਧੰਨਵਾਦ ਕਰਦੇ, ਸਾਡੇ ਮਾਣਯੋਗ, ਸਾਡੇ ਪਰਮ ਸਤਿਕਾਰਯੋਗ ਪ੍ਰਿੰਸ ਸਾਊਂਡ ਸਰਵਿਸ ਪ੍ਰਿੰਸ ਭਾਜੀ ਬਿਰਾਜਮਾਨ ਨੇ, ਉਹਨਾਂ ਨੂੰ ਵੀ ਵੈਲਕਮ ਹੈ, ਨਿੱਘਾ ਸਵਾਗਤ, ਮੁਬਾਰਕਬਾਦ ਕਰਦੇ, ਬੜੀ ਮਿਹਰਬਾਨੀ, ਧੰਨਵਾਦ। ਇੱਕ ਵਾਰੀ ਜਿੰਨੀ ਸੰਗਤ ਪੰਡਾਲ ਦੇ ਵਿੱਚ ਬਿਰਾਜਮਾਨ ਨੇ, ਜ਼ੋਰ ਦੇ ਨਾਲ ਤਾੜੀਆਂ ਵਜਾਏ ਜਰਾ, ਕਿ ਜੋ ਮਹਿਫਲ ਮੇ ਆਏਗੇ ਉਹਨੂੰ ਕਾ ਗਮ ਕਮ ਹੋਗਾ, ਅਰੇ ਤਾੜੀ ਵੋਹੀ ਵਜਾਏਗੇ ਜਿਨ ਕੇ ਹੱਥੋਂ ਮੇ ਦਮ ਹੋਗਾ, ਅਤੇ ਤੁਹਾਡੇ ਹੱਥਾਂ 'ਚ ਬੜਾ ਦਮ ਹੈ। ਇਹਦੇ ਵਿੱਚ ਕੋਈ ਸ਼ੱਕ ਵਾਲੀ ਗੱਲ ਨਹੀਂ, ਕਲਾਕਾਰ ਸਾਹਿਬ ਬੜੀ ਮਿਹਰਬਾਨੀ ਜੀ, ਬਹੁਤ ਵਧੀਆ ਸਾਡੇ ਵੀਰ ਸੂਫੀਆ ਨਰੰਗ ਦੇ ਨਾਲ ਤੁਹਾਡੇ ਰੂਬਰੂ ਹੋਣਾ, ਜਿਹਨਾਂ ਨੇ ਸ਼ਿਵ ਕੁਮਾਰ ਜੀ ਸੂਫੀ ਸਾਹਿਬ, ਬੜੀ ਮਿਹਰਬਾਨੀ, ਦਰਲ ਤੋਂ ਧੰਨਵਾਦ ਕਰਦੇ ਹਾਂ। ਆ ਸ਼ੁਕਰੀਆ ਜੀ, ਧੰਨਵਾਦ ਸਾਡੇ ਉਸਤਾਦ ਲੋਕ, ਬੜੀ ਮਿਹਰਬਾਨੀ, ਦਰਬਾਰ ਧੰਨ ਧੰਨ ਬਾਬਾ ਸ਼ਾਹ ਖੁਸ਼ਹਾਲ ਚੌਹਾਨ ਤੋਂ ਸਰਕਾਰਾਂ ਬਿਰਾਜਮਾਨੀ, ਤਰਲ ਤੋਂ ਧੰਨਵਾਦ ਕਰਦੇ, ਬੜਾ ਮਾਣ, ਬੜਾ ਸਤਿਕਾਰ, ਆਸ਼ੀਰਵਾਦ ਦੇ ਨਾਲ ਨਵਾਜ਼ ਰਹੇ ਨੇ, ਤਰਲ ਤੋਂ ਧੰਨਵਾਦ। ਕਿ ਫੱਕਰ ਆਪਣੀ ਮੌਜ ਵਿੱਚ ਆਏ ਜਦੋਂ ਉਦੋਂ ਰੁੱਖ ਹਵਾਵਾਂ ਦੇ ਮੋੜ ਦਿੰਦਾ, ਫੱਕਰ ਆਪਣੀ ਮੌਜ ਵਿੱਚ ਆਏ ਜਦੋਂ ਉਦੋਂ ਰੁੱਖ ਹਵਾਵਾਂ ਦੇ ਮੋੜ ਦਿੰਦਾ, ਕਿ ਜਿਹਨੂੰ ਤਾਰਨਾ ਹੋਵੇ ਉਹਨੂੰ ਤਾਰ ਦਿੰਦਾ, ਤੇ ਜਿਹਨੂੰ ਡੋਬਣਾ ਹੋਵੇ ਉਹਨੂੰ ਡੋਬ ਦਿੰਦਾ। ਇਹ ਪੰਜ ਨਾਮ ਦੀ ਮਾਰਦਾ ਸਾਡੇ ਅਸੀਂ ਤੌਣ ਗੁਬਰ ਹੰਕਾਰ ਦੀ ਤੋੜ ਦਿੰਦਾ, ਕਿ ਸ਼ੀਸ਼ਾ ਟੁੱਟ ਕੇ ਕਦੇ ਨਹੀਂ ਜੁੜ ਸਕਦਾ, ਤੇ ਫੱਕਰ ਟੁੱਟੀ ਤਕਦੀਰ ਵੀ ਜੋੜ ਦਿੰਦਾ, ਇਹ ਫੱਕਰ ਟੁੱਟੀ ਤਕਦੀਰ ਵੀ ਜੋੜ ਦਿੰਦਾ, ਕਿ ਭਗਵੇਂ ਕੱਪੜੇ ਦੇਖ ਸਲਾਮ ਕਰੀਏ ਮੰਦਾ, ਕਦੇ ਫਕੀਰ ਨੂੰ ਆਖੀਏ ਨਾ, ਭਗਵੇਂ ਕੱਪੜੇ ਦੇਖ ਸਲਾਮ ਕਰੀਏ ਮੰਦਾ, ਕਦੇ ਫਕੀਰ ਨੂੰ ਆਖੀਏ ਨਾ, ਸ਼ਰਧਾ ਹੋਵੇ ਤੇ ਝੋਲੀ ਵਿੱਚ ਖੈਰ ਪਾਈਏ ਗਹਿਰੀ ਨਿਗਾਹ ਦੇ ਨਾਲ, ਕਦੇ ਝਾਕੀਏ ਨਾ, ਫੱਕਰ ਪਤਾ ਨਹੀਂ ਕਿਸ ਰੰਗ ਵਿੱਚ ਹੋਵੇ, ਇਹਦੀ ਪਰਖ ਕਰਨੀ ਹੈ ਬੜੀ ਔਖੀ, ਮੂੰਹੋਂ ਉੱਠ ਕੇ ਝਟਪਟੇ ਆਖ ਦੇਣਾ ਫਕੀਰੀ ਕਰਨੀ ਕਿੱਧਰੇ ਹੈ ਸੁਖੀ, ਬੜਾ ਔਖਾ ਮਾਮਲਾ ਏ, ਪਰ ਜਿਹਨਾਂ ਨੇ ਕੀਤੀ ਉਹ ਤਰ ਵੀ ਗਏ ਨੇ, ਕਿਆ ਬਾਤ ਹੈ। ਧੰਨਵਾਦ ਜੀ, ਸ਼ੁਕਰੀਆ, ਬਹੁਤ ਵਧੀਆ, ਬੜੀ ਮਿਹਰਬਾਨੀ। ਕਿ ਜੇਕਰ ਕਲਾਕਾਰ ਦੀ ਹਿੱਕ ਵਿੱਚ ਜ਼ੋਰ ਹੈ ਨਹੀਂ, ਤੇ ਫੋਕੇ ਸਾਜ਼ ਵਜਾਉਣ ਦਾ ਕੀ ਫਾਇਦਾ, ਜੇਕਰ ਹੈ ਕਲਾਕਾਰ ਦੀ ਹਿੱਕ ਵਿੱਚ ਜ਼ੋਰ ਹੈ ਨਹੀਂ, ਫੋਕੇ ਸਾਜ਼ ਵਜਾਉਣ ਦਾ ਕੀ ਫਾਇਦਾ, ਜੇ ਰੋਟੀ ਮੱਕੀ ਦੀ ਬਣਾਉਣੀ ਨਹੀਂ ਆਉਂਦੀ ਤੇ ਸਾਗ ਸਰੋਂ ਦਾ ਬਣਾਉਣ ਦਾ ਕੀ ਫਾਇਦਾ, ਪੈਸੇ ਲੈ ਕੇ ਕਿਸੇ ਨੇ ਮੋੜਨੇ ਨਹੀਂ ਉਹਦਾ ਰਿਆਜ਼ ਵਧਾਉਣ ਦਾ ਕੀ ਫਾਇਦਾ, ਜੇ ਪੈਗ ਪੀ ਕੇ ਸ਼ੇਰ ਨੂੰ ਕਹੇ ਬਿੱਲੀ ਤੇ ਉਹਨੂੰ ਹੋਰ ਰੋਮੀ ਭਾਜੀ ਪਲਾਉਣ ਦਾ ਕੀ ਫਾਇਦਾ, ਉਹਨੂੰ ਹੋਰ ਪਲਾਉਣ ਦਾ ਕੀ ਫਾਇਦਾ। ਬੜੀ ਮਿਹਰਬਾਨੀ, ਧੰਨਵਾਦ ਸਾਰੇ ਸੰਤ ਮਹਾਂਪੁਰਸ਼ਾਂ ਦਾ, ਸਾਰੀਆਂ ਸਰਕਾਰਾਂ ਦਾ, ਸਾਰੇ ਮਹਾਂਪੁਰਸ਼ਾਂ ਦਾ ਦਿਲ ਤੋਂ ਧੰਨਵਾਦ ਕਰਦੇ, ਬੜੀ ਬੇਸਬਰੀ ਦੇ ਨਾਲ ਇੰਤਜ਼ਾਰ ਹੈ ਸੂਫੀ ਕਲਾਕਾਰ ਦਾ। ਉਹ ਤੋਂ ਬਾਅਦ ਦੇ ਵਿੱਚ ਸਰਦਾਰ ਅਲੀ ਸਾਹਿਬ ਇੱਕ ਵਾਰੀ ਜ਼ੋਰਦਾਰ ਤਾੜੀਆਂ, 12:30 ਕਰੀਬ ਹੈ, ਉਹਨਾਂ ਨੇ ਸੇਵਾ ਕਰਨੀ ਹੈ। ਬੜੀ ਮਿਹਰਬਾਨੀ ਜੀ, ਰੂਮੀ ਸੁਣ ਦਰਦ, ਸ਼ੁਕਰੀਆ ਮਿਹਰਬਾਨੀ। ਇੱਕ ਜ਼ਰੂਰੀ ਸੂਚਨਾ ਹੈ,
27वां विशाल भगवती जागरण दिन शनिवार 29 सितंबर 2018 नौजवान सभा चौंक कच्चा टोबा होशियारपुर वालों थानू सारियां नूं खुल्ला सिद्धा मां दी भगवती जागरण दे विच सेवा करनी हाजरी भरनी मां दे चरणां दे नाल जुड़ना है। ਕਿੰਬਾ ਸ਼ੇਰਾਂ ਵਾਲੀ ਮੇਰਾ ਵਾਲੀ ਨੈਣਾ ਦੇ ਵੀ ਚਿੰਤਪੁਰ ਨੇ ਜੋਗਾ ਦੇ ਵੀ ਕਾਂਗੜਾ ਦੇ ਵੀ ਬੇਸ਼ਵਿੰਦ ਦੇ ਵੀ ਚੋਂਡਾ ਦੇ ਵੀ ਰਾਜਨ ਵਾਲੀ ਭਾਂਬ ਵਾਲੀ ਮਾਂ ਚਿੰਤਪੁਰ ਨੇ ਜਿਨ੍ਹਾਂ ਦਾ ਸਾਕਸ਼ਾਤ ਰੂਪ ਮਾਂ ਲਕਸ਼ਮੀ ਮਾਂ ਪਾਰਵਤੀ ਮਾਂ ਸਰਸਵਤੀ ਜਿਨ੍ਹਾਂ ਦਾ ਸਾਕਸ਼ਾਤ ਰੂਪ ਮਾਂ ਸ਼ੇਰਾਂ ਵਾਲੀ ਮੇਰਾ ਵਾਲੀ ਅੰਬੇ ਮਾਂ ਜਗਦੰਬੇ ਮਾਂ ਜੋ ਦੋ ਲੋਕਾਂ ਦੀ ਮਾਤਾ ਆਕਾਸ਼ ਪਤਾਲ ਤੇ ਧਰਤ ਲੋਕ ਜਿਹਦਾ ਪਤਾਲ ਦੇ ਵਿੱਚ ਵਾਸ ਸੀ ਉਹਦਾ ਜਿਹੜਾ ਜਾਗਰਨ ਨੇ ਮਾਂ ਦਾ ਜਾਗਰਨ ਮਾਂ ਦੇ ਭਗਤ ਪਿਆਰਿਆਂ ਵੱਲੋਂ ਮਾਂ ਦੇ ਲਾਡਲਿਆਂ ਵੱਲੋਂ ਮਾਂ ਦੇ ਬੱਚਿਆਂ ਵੱਲੋਂ ਮਾਂ ਦੇ ਸੇਵਕਾਂ ਵੱਲੋਂ ਕਰਵਾਇਆ ਜਾ ਰਿਹਾ ਸਾਰਿਆਂ ਨੂੰ ਖੁੱਲ੍ਹਾ ਸੱਦਾ ਹੈ ਸਾਰਿਆਂ ਨੂੰ ਬੇਨਤੀ ਗਹੁੰਮਾ ਮਾਂ ਅੱਗੇ ਬੰਟਣੇ ਦੇ ਨਾਲ ਹੀ 27ਵਾਂ ਵਿਸ਼ਾਲ ਭਗਵਤੀ ਜਾਗਰਨ ਦਿਨ ਸ਼ਨੀਵਾਰ 29 ਸਤੰਬਰ 2018 ਚੌਂਕ ਕੱਚਾ ਡੱਬਾ ਹੁਸ਼ਿਆਰਪੁਰ ਇਹਨਾਂ ਵੱਲੋਂ ਵੀ ਸਾਰਿਆਂ ਨੂੰ ਖੁੱਲ੍ਹਾ ਸੱਦਾ ਸਾਰਿਆਂ ਨੇ ਹੁੰਮਾ ਹੁਮਾ ਅੱਗੇ ਬੰਟਣਾ ਬੜੀ ਤੁਹਾਡੀ ਮਿਹਰਬਾਨੀ ਕਿ ਤੇਰੀਆਂ ਨੇ ਸਭ ਵੱਡੇ ਆਈਆਂ ਮੇਰੇ ਮਾਲਕਾ ਤੇਰੀਆਂ ਨੇ ਸਭ ਵੱਡੇ ਆਈਆਂ ਮੇਰੇ ਮਾਲਕਾ ਉਹ ਲੋਕੀ ਸਾਨੂੰ ਫਿਰਦੇ ਸੀ ਪੈਰਾਂ 'ਚ ਲਟਾਉਣ ਨੂੰ ਗੁੱਡੀਆਂ ਤੇ ਅੰਬਰੀ ਚੜਾਈਆਂ ਮੇਰੇ ਮਾਲਕਾ ਤੇਰੀਆਂ ਨੇ ਸਭ ਵੱਡੇ ਆਈਆਂ ਮੇਰੇ ਮਾਲਕਾ ਇਹ ਤੇਰੀਆਂ ਨੇ ਸਭ ਵੱਡੇ ਆਈਆਂ ਮੇਰੇ ਮਾਲਕਾ ਧੰਨਵਾਦ ਉਹ ਪ੍ਰਮਾਤਮਾ ਉਹ ਵਾਹਿਗੁਰੂ ਉਹ ਅੱਲਾ ਤਾਲਾ ਜਿਹਦੇ ਤੇ ਕਰਮ ਕਰ ਜਾਂਦਾ ਉਹ ਇਨਸਾਨ ਭਵਜਲ ਤੋਂ ਪਾਰ ਹੋ ਜਾਂਦਾ ਹੈ ਸੰਤ ਲੋਕ ਬੈਠੇ ਨੇ ਮਹਾਂਪੁਰਸ਼ ਲੋਕ ਬੈਠੇ ਨੇ ਮੈਂ ਨਹੀਂ ਕਹਿੰਦਾ ਗੁਰਗਿਆਨ ਕਹਿੰਦਾ ਚਾਰ ਵੇਦ ਛੇ ਸ਼ਸਤਰ 18 ਪੁਰਾਣ ਰਮਾਇਣ ਭਗਤ ਗੀਤਾ 12 ਸਕੰਧ ਆਦਿ ਦਵਾਗਰ ਗੁਰੂ ਗ੍ਰੰਥ ਸਾਹਿਬ ਕੁਰਾਨ ਸ਼ਰੀਫ 9 ਵਿਆਕਰਨ ਜਿਨ੍ਹਾਂ ਦਾ ਮੂਲ ਮੰਤਰ ਮੂਲ ਨਿਚੋੜ ਗੁਰੂ ਮੰਤਰ ਜਿਹੜਾ ਗੁਰੂ ਆਪਣੇ ਸ਼ਿਸ਼ਿਆਂ ਨੂੰ ਬਖਸ਼ਦਾ ਹੈ ਪਰ ਜੇ ਇਨਸਾਨ ਆਪਣੇ ਗੁਰੂ ਦਾ ਮੰਤਰ ਸੱਚੇ ਮਨ ਦੇ ਨਾਲ ਜਾਪ ਕਰਦਾ ਹੈ ਲਗਾਤਾਰ ਜਾਪ ਕਰਦਾ ਹੈ ਜਾਪ ਕਰਨ ਤੋਂ ਬਾਅਦ ਉਹਨੂੰ ਪਹਿਲਾ ਪਦ ਪ੍ਰਾਪਤ ਹੁੰਦਾ ਹੈ ਜਦੋਂ ਬੰਦੇ ਦੇ ਦੋ ਸੁਰ ਚੱਲਦੇ ਨੇ ਸੱਜਾ ਤੇ ਖੱਬਾ ਜਿਹਨੂੰ ਜਿਹਨੂੰ ਪਤਾ ਖੈਰ ਉਹਨਾਂ ਨੂੰ ਤੁਹਾਨੂੰ ਸਾਰਿਆਂ ਨੂੰ ਪਤਾ ਹੋਣਾ ਜਿਹਨੂੰ ਪਤਾ ਕਿ ਖੱਬਾ ਤੇ ਸੱਜਾ ਸੁਰ ਕਿਹੜਾ ਇੱਕ ਵਾਰੀ ਹੱਥ ਖੜ ਕੇ ਖੜਾ ਕਰਕੇ ਦੱਸੋ ਸਾਰੇ ਧਰਮ ਦੇ ਸਾਰੇ ਧਰਮ ਵਾਲੇ ਆ ਬੜੀ ਮਿਹਰਬਾਨੀ ਇੱਕ ਵਾਰੀ ਜ਼ੋਰ ਦਰਦਾੜੀਆਂ ਇਹ ਵੀ ਗੱਲ ਕਿ ਪੰਡਿਤ ਹੋ ਕੇ ਵੇਦ ਨਾ ਜਾਣੇ ਮੱਥੇ ਤਿਲਕ ਲਗਾਉਣਾ ਕੀ ਪੰਡਿਤ ਹੋ ਕੇ ਵੇਦ ਨਾ ਜਾਣੇ ਮੱਥੇ ਤਿਲਕ ਲਗਾਉਣਾ ਕੀ ਜਿਸ ਨਗਰੀ ਵਿੱਚ ਨੇਮ ਧਰਮ ਨਹੀਂ ਉਸ ਨਗਰੀ ਵਿੱਚ ਜਾਣਾ ਕੀ ਜਿਸ ਬੇੜੀ ਨੂੰ ਬੰਨ੍ਹਣਾ ਚੱਪੂ ਉਸ ਬੇੜੀ ਵਿੱਚ ਚੜ੍ਹਨਾ ਕੀ ਉਹ ਜਿਹੜਾ ਬੰਦਾ ਮਾਰੇ ਫੁਕਰੀ ਉਸ ਬੰਦੇ ਕੋ ਖੜਨਾ ਕੀ ਕਿ ਜਿਹੜਾ ਬੰਦਾ ਮਾਰੇ ਫੁਕੜੀ ਉਸ ਬੰਦੇ ਕੋ ਖੜਨਾ ਕੀ ਬੜੀ ਮਿਹਰਬਾਨੀ ਧੰਨਵਾਦ ਸ਼ੁਕਰੀਆ ਤੁਹਾਡਾ ਸਾਰਿਆਂ ਦਾ ਇੱਕ ਵਾਰੀ ਤਾੜੀਆਂ ਮਾਰੇ ਜਿਹੜਾ ਸੁਫੀਆ ਨਾ ਰੰਗ ਦੇ ਨਾਲ ਤੁਹਾਨੂੰ ਜੋੜੀਏ ਸਾਡੇ ਸੁਫੀ ਸਰ ਆਓ ਜੀ ਦਾਤਾ ਜੀ ਦੇ ਚਰਨ ਤੁਹਾਡੀ ਜੀ ਥੈਂਕ ਯੂ ਹੈਲੋ ਹਲੇ ਹਲੇ ਵੋਲਮ ਹਲੇ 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 ਚੱਕ ਹਲੇ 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 ਚੱਕ ਹਲੇ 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 ਹਾਂ ਠੀਕ ਹੈ ਹਲੇ ਵੋਲਮ ਹਲੇ ਚੱਕ ਹਲੇ ਥੋੜਾ ਰੋਨ ਹਲੇ ਹਲੇ ਆ ਵੋਲਮ ਦੇ ਲਈ ਹਲੇ ਚੱਕ ਹਲੇ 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 ਚੱਕ ਹਲੇ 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 ਹਜ਼ੂਰ ਦਾ ਮੁਕੱਦਸ ਦਰਬਾਰ ਹਜ਼ਰਤ ਪੀਰ ਬਾਬਾ ਨਥਨ ਸ਼ਾਹ ਸਰਕਾਰ ਸੱਚੀ ਸਰਕਾਰ ਦਾ ਦਰਬਾਰ ਹੈ ਔਰ ਹਰ ਸਾਲ ਦੀ ਤਰ੍ਹਾਂ ਹਜ਼ੂਰ ਦੇ ਪਾਕ ਆਸਥਾਨੇ ਉੱਤੇ ਜੋ ਆਪ ਰੱਬ ਰੂਹਾਂ ਇਕੱਤਰ ਹੁੰਦੀਆਂ ਨੇ ਸਾਡੇ ਗੁਰੂ ਲੋਕ ਫਕੀਰ ਲੋਕ ਮਹਾਤਮਾ ਲੋਕ ਪਹੁੰਚੇ ਨੇ ਜਿੰਨੀ ਵੀ ਰੱਬ ਵਰਗੀ ਸੰਗਤ ਜੁੜੀ ਹੈ ਸੋ ਮੇਰੇ ਵੱਲੋਂ ਔਰ ਮੇਰੇ ਸਾਰੇ ਗਰੁੱਪ ਵੱਲੋਂ ਆਪ ਸਭ ਨੂੰ ਜੀਆਂ ਆ ਔਰ ਹਜ਼ਰਤ ਪੀਰ ਬਾਬਾ ਨਥਨ ਸ਼ਾਹ ਜੀ ਦੇ ਮੇਲੇ ਦੀਆਂ ਲੱਖ ਲੱਖ ਵਧਾਈਆਂ ਇੱਕ ਵਾਰੀ ਸਾਰੀ ਸੰਗਤ ਸਰਕਾਰਾਂ ਦੇ ਨਾਂ 'ਤੇ ਜ਼ੋਰਦਾਰ ਤਾੜੀ ਮਾਰੋ ਇੱਕ ਵਾਰੀ ਹਾਜ਼ਰੀ ਲੱਗਣੀ ਹੈ ਸਾਰਿਆਂ ਦੀ ਕਿਆ ਬਾਤ ਹੈ ਔਰ ਮੈਂ ਸ਼ੁਕਰਗੁਜ਼ਾਰ ਹਾਂ ਸਾਡੇ ਵੱਡੇ ਵੀਰ ਜੀ ਸਾਡੇ ਪਵਨ ਭਾਅ ਜੀ ਔਰ ਮੇਰੇ ਜਿੰਨੇ ਵੀ ਵੀਰ ਸੇਵਾਦਾਰ ਸੋ ਜਿਨ੍ਹਾਂ ਨੇ ਬੜੀ ਸੇਵਾ ਕੀਤੀ ਇਸ ਦਰਬਾਰ ਵਿੱਚ ਬੜਾ ਯੋਗਦਾਨ ਦਿੱਤਾ ਹੈ ਔਰ ਸਰਕਾਰਾਂ ਦਾ ਕਰਮ ਹੋ ਰਿਹਾ ਮੇਰੇ ਵੀਰਾਂ ਉੱਤੇ ਇੱਕ ਵਾਰੀ ਸੇਵਾਦਾਰਾਂ ਦੇ ਨਾਂ 'ਤੇ ਵੀ ਜ਼ੋਰਦਾਰ ਤਾੜੀ ਮਾਰੋ ਜੀ ਜਿਨ੍ਹਾਂ ਨੇ ਲੰਗਰ ਦੀ ਸੇਵਾ ਕੀਤੀ ਹੈ ਚਾਹ ਦੀ ਪ੍ਰਸ਼ਾਦ ਦੀ ਔਰ ਹਾਜ਼ਰੀ ਭਰ ਰਹੇ ਨੇ
ਸੋ ਸਾਰੇ ਹੀ ਨਗਰ ਨੂੰ ਔਰ ਸਾਰਾ ਹੀ ਮੱਲਾ ਆਪਾਂ ਸਾਰਿਆਂ ਉੱਤੇ ਹਜ਼ੂਰ ਦਾ ਬੜਾ ਕਰਮ ਹੈ। ਤੁਸੀਂ ਬੜੇ ਭਾਗਾਂ ਵਾਲੇ ਹੋ ਜੋ ਹਜ਼ੂਰ ਦੇ ਮੁਬਾਰਕ ਕਦਮਾਂ ਵਿੱਚ ਹਾਜ਼ਰੀ ਲਗਵਾ ਰਹੇ ਹੋ। ਸਾਡੇ ਵਿਚਕਾਰ ਸਾਡੇ ਸਾਈ ਲੋਕ ਆਏ ਨੇ, ਸੋ ਸਾਡੀਆਂ ਸਰਕਾਰਾਂ ਨੂੰ ਜੀ ਆਇਆਂ ਮੇਰੇ ਵੱਲੋਂ, ਉਹਨਾਂ ਦੇ ਕਦਮਾਂ ਵਿੱਚ ਸਲਾਮਾਂ ਲੈਕਮ ਆਦਾਬ। ਕਿਸੇ ਸ਼ਾਇਰ ਨੇ ਲਿਖਿਆ ਹੈ ਕਿ ਇਰਾਦੇ ਜ਼ੋਰ ਇਰਾਦੇ ਰੋਜ਼ ਬਣਤੇ ਹੈ, ਇਰਾਦੇ ਰੋਜ਼ ਬਣਤੇ ਹੈ ਆਖਰ ਟੂਟ ਜਾਤੇ ਹੈ। ਉਹ ਬੜੇ ਭਾਗਾਂ ਵਾਲੇ ਲੋਕ ਹੁੰਦੇ ਨੇ ਜਿਨ੍ਹਾਂ ਨੂੰ ਹਜ਼ੂਰ ਆਪ ਬੁਲਾਉਂਦੇ ਨੇ। ਤੁਸੀਂ ਅਸੀਂ ਆਪਣੀ ਮਰਜ਼ੀ ਨਾਲ ਇਕੱਠੇ ਨਹੀਂ ਹੋਏ, ਸਾਨੂੰ ਸਰਕਾਰਾਂ ਨੇ ਬੁਲਾਇਆ। ਇਹ ਸਰਕਾਰਾਂ ਦਾ ਇਹ ਪਿਆਰ ਹੈ, ਇਹ ਹਜ਼ੂਰ ਦਾ ਇਸ਼ਕ ਹੈ ਔਰ ਇਸ਼ਕ 'ਚ ਵੱਜੇ ਚਲੇ ਆਏ ਹਾਂ। ਇਹ ਪਿਆਰ ਦੀ ਕੁੰਡੀ ਦਾ ਸਦਕਾ ਹੈ ਕਿ ਇਰਾਦੇ ਰੋਜ਼ ਬਣਤੇ ਹੈ ਆਖਰ ਟੂਟ ਜਾਤੇ ਹੈ, ਅਜਮੇਰ ਤੋਂ ਵੋਹੀ ਜਾਤੇ ਹੈ ਜਿਸੇ ਖਵਾਜਾ ਬੁਲਾਤੇ ਹੈ। ਵਾਹ ਵਾਹ। ਕਿ ਮੇਲਾ ਭਰ ਗਿਆ ਯਾਰਾਂ ਨੂੰ ਯਾਰ ਮਿਲ ਗਏ ਔਰ ਰਿਸ਼ਤੇਦਾਰਾਂ ਨੂੰ ਰਿਸ਼ਤੇਦਾਰ ਮਿਲ ਗਏ। ਇਹ ਸਾਰੀ ਬਦੌਲਤ ਮੇਰੀ ਸਰਕਾਰ ਪੀਰ ਬਾਬਾ ਨਥਨ ਸ਼ਾਹ ਦੀ ਹੈ ਕਿ ਸਾਲ ਬਾਅਦ ਮੇਲਾ ਆਉਂਦਾ ਹੈ ਔਰ ਯਾਰਾਂ ਨੂੰ ਯਾਰ ਮਿਲਦੇ ਨੇ, ਸਾਈਆਂ ਨੂੰ ਸਾਈ ਮਿਲਦੇ ਨੇ ਔਰ ਸਰਕਾਰਾਂ ਨੂੰ ਸਰਕਾਰ ਮਿਲਦੇ ਨੇ। ਕਿ ਮੇਲਾ ਭਰ ਗਿਆ ਯਾਰਾਂ ਨੂੰ ਯਾਰ ਮਿਲ ਗਏ, ਨਥਨ ਸ਼ਾਹ ਨੇ ਰੌਣਕ ਲਾਈ ਹੋਈ ਏ, ਐਵੇਂ ਵਿਗੜੀ ਨਹੀਂ ਜੱਗ ਦੀ ਬਣਾਈ ਜਾਂਦੇ, ਇਹਨਾਂ ਦੀ ਵਿਗੜੀ ਵੀ ਕਿਸੇ ਨੇ ਬਣਾਈ ਹੋਈ ਏ। ਖਾਕੀ ਕਿਉਂ ਨਾ ਜੱਗ 'ਤੇ ਫੈਜ਼ ਹੋਵੇ, ਖਾਕੀ ਕਿਉਂ ਨਾ ਜੱਗ 'ਤੇ ਫੈਜ਼ ਹੋਵੇ, ਇਹਦੀ ਮੌਲਾ ਅਲੀ ਨੇ ਜੋਤ ਜਗਾਈ ਹੋਈ ਏ, ਇਹਦੀ ਅੱਲਾ ਨੇ ਜੋਤ ਜਗਾਈ ਹੋਈ ਏ। ਸੋ ਮੈਂ ਜ਼ਿਆਦਾ ਗੱਲਾਂ ਨਾ ਕਰਦਾ ਹੋਇਆ ਇਜਾਜ਼ਤ ਚਾਹੁੰਦਾ ਹਾਂ ਸਾਰੀ ਸੰਗਤ ਤੋਂ ਔਰ ਸਾਡੇ ਸਾਈਆਂ ਤੋਂ, ਔਰ ਮੈਂ ਬੇਨਤੀ ਕਰਦਾ ਹਾਂ ਸਾਡੇ ਪਵਨ ਭਾਅ ਜੀ ਕਿ ਉਹ ਵੀ ਆ ਕੇ ਪੰਡਾਲ ਵਿੱਚ ਬੈਠਣ। ਮੇਰੇ ਪੀਰ ਕੇ ਨਾਮ ਕਾ ਸਿੱਕਾ ਤੋ ਸਾਰੇ ਜਹਾਂ ਮੇਂ ਚਲਤਾ ਹੈ। ਹਜ਼ੂਰ ਸਰਕਾਰ ਬਾਬਾ ਨਥਨ ਸ਼ਾਹ ਜੀ ਕੇ ਨਾਮ ਕਾ ਸਿੱਕਾ ਤੋ ਸਾਰੇ ਜਹਾਂ ਮੇਂ ਚਲਤਾ ਹੈ, ਯੇ ਤੋ ਵੋ ਚਿਰਾਗ ਹੈ ਜੋ ਆਂਧਿਓ ਮੇਂ ਵੀ ਜਲਤਾ ਹੈ, ਯੇ ਤੋ ਵੋ ਚਿਰਾਗ ਹੈ ਜੋ ਆਂਧਿਓ ਮੇਂ ਵੀ ਜਲਤਾ ਹੈ। ਹਲੇ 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 ਹਜ਼ੂਰ ਦੀ ਸ਼ਾਨ ਵਿੱਚ ਕਲਾਮ ਹੈ ਪੇਸ਼ ਕਰਨ ਜਾ ਰਹੇ ਹਾਂ। ਕਿਸ ਦੁਨੀਆਂ ਵਿੱਚ ਬੜੇ ਪੀਰ ਪੈਗੰਬਰ ਹੋਏ ਨੇ, ਔਲੀ ਹੋਏ ਨੇ, ਨਬੀ ਹੋਏ ਨੇ, ਵਲੀ ਹੋਏ ਨੇ, ਮਸਤ ਹੋਏ ਨੇ, ਕਲੰਦਰ ਹੋਏ ਨੇ, ਪਰ ਮੇਰੀ ਸਰਕਾਰ ਨਥਨ ਸ਼ਾਹ ਵਰਗੀ ਸਰਕਾਰ ਨਹੀਂ ਹੋ ਸਕਦੀ। ਸ਼ਾਇਰ ਨੇ ਬਹੁਤ ਵਧੀਆ ਗੱਲ ਲਿਖੀ ਹੈ ਕਿ ਆਸ਼ਕ ਹੂੰ ਦਿਲ ਸੇ ਜਿਸਕਾ, ਆਸ਼ਕ ਹੂੰ ਦਿਲ ਸੇ ਜਿਸਕਾ ਵੋ ਸੂਰਤ ਯਹੀ ਤੋ ਹੈ, ਮੈਂ ਜਿਸਕੋ ਪੂਜਤਾ ਹੂੰ ਵੋ ਮੂਰਤ ਯਹੀ ਤੋ ਹੈ। ਤੋ ਤੁਹਾਡੀ ਨਜ਼ਰ ਕਲਾਮ ਪੇਸ਼ ਕਰਨ ਜਾ ਰਹੇ ਹਾਂ। Thank you.
تعظیم سے لیتا ہے خدا نام محمد، تعظیم سے لیتا خدا نام محمد، تعظیم سے لیتا ہے خدا نام محمد، بڑے ہی شان و شوق نال ادب نال کہ خدا بھی محمد دا یار ہے، خدا دا محبوب رسول کریم محمد صلی اللہ علیہ وسلم، تعظیم سے لیتا ہے خدا نام محمد، تعظیم سے لیتا خدا نام محمد، کیا نام ہے کیا نام، کیا نام ہے اصل اللہ نام محمد، کیا نام ہے اصل اللہ محمد، کیا نام ہے ایسل اعلی نام محمد، اللہ کرے اللہ کرے اس شخص پہ حرامات سے دوزخ، جس شخص کے دل پہ لکھا ہو نام محمد، شخص پہ حرامات سے دوزخ،
जिस शख्स पे दिल पे लिखा हो नाम मोहम्मद। अल्लाह करे उस शख्स पे हराम आतिश दोजख, जिस शख्स के दिल पे हो लिखा हो नाम मोहम्मद। कमली वाले कमली दे कज पर दे काली कमली दी छां दा वास्ताई, जिथे तेरे निवासियां दा खून डुलिया उस जगह उस थां दा वास्ताई। कमली वाले वो कमली दी लज रख ले तेनू तेरे ही ना दा वास्ताई। आशिक हूँ दिल से जिसका मैं, आशिक हूँ दिल से जिसका मैं, जिसका आशिक हूँ दिल से जिसका मैं, आशिक हूँ दिल से जिसका, आशिक हूँ दिल से जिसका मैं, आशिक हूँ दिल से जिसका मैं, आशिक हूँ दिल से जिसका। वो सूरत यही तो है, आशिक हूँ दिल से जिसका, वो सूरत यही तो है, आशिक हूँ दिल से जिसका, वो सूरत यही तो है, आशिक हूँ दिल से जिसका। आशिक हूँ दिल से जिसका, वो सूरत यही तो है, मैं आशिक हूँ दिल से जिसका, वो सूरत यही तो है, आशिक हूँ दिल से जिसका। मेरे कमली वाले महबूबा तेरा आशिक कुल जमाना है, मेरे कमली वाले महबूबा तेरा आशिक कुल जमाना है, मेरे कमली वाले महबूबा तेरा आशिक कुल जमाना है, मेरे नथन शाहजी महबूबा तेरा आशिक कुल जमाना है, मेरे नथन शाहजी महबूबा तेरा आशिक कुल जमाना है, मेरे नथन शाहजी महबूबा तेरा आशिक कुल जमाना है। तेरे हुस्न की मैं की तारीफ करा, तेरे हुस्न की मैं की तारीफ करा, तेरे हुस्न की मैं की तारीफ करा, रबे आप तेरा दीवाना है। आशिक हूँ दिल से जिसका, वो सूरत यही तो है, आशिक हूँ दिल से जिसका, वो सूरत यही तो है। मारे आनू सानू मारे आनू सीने लाया मेहरबानी सोनिया, मारे आनू सीने लाया मेहरबानी सोनिया। ਚੰਗਿਆਂ ਨੂੰ ਸਾਰੇ ਗੱਲ ਆਉਂਦੇ ਨੇ, ਚੰਗਿਆਂ ਨੂੰ ਹਰ ਇੱਕ ਗੱਲ ਆਉਂਦਾ ਹੈ, ਪਰ ਮਾੜਿਆਂ ਨੂੰ ਗੁਨਾਹਗਾਰਾਂ ਨੂੰ ਪਾਪੀਆਂ ਨੂੰ ਮੇਰੀ ਸਰਕਾਰ ਬਾਬਾ ਨਥਨ ਸ਼ਾਹ ਗੱਲ ਆਉਂਦੇ ਨੇ। ਸਾਨੂੰ ਮਾੜਿਆਂ ਨੂੰ ਸੀਨੇ ਲਾਇਆ ਮਿਹਰਬਾਨੀ ਸੋਹਣਿਆ, ਮਾੜਿਆਂ ਨੂੰ ਸੀਨੇ ਲਾਇਆ ਮਿਹਰਬਾਨੀ ਸੋਹਣਿਆ, ਉਹ ਤੇਰੀ ਮਿਹਰਬਾਨੀ ਸੋਹਣਿਆ, ਤੇਰੀ ਮਿਹਰਬਾਨੀ ਸੋਹਣਿਆ, ਉਹ ਤੇਰੀ ਮਿਹਰਬਾਨੀ ਸੋਹਣਿਆ, ਤੇਰੀ ਮਿਹਰਬਾਨੀ ਸੋਹਣਿਆ, ਉਹ ਤੇਰੀ ਮਿਹਰਬਾਨੀ ਸੋਹਣਿਆ, ਤੇਰੀ ਮਿਹਰਬਾਨੀ ਸੋਹਣਿਆ, ਤੇਰੀ ਮਿਹਰਬਾਨੀ ਸੋਹਣਿਆ। ਸਾਨੂੰ ਮਾੜਿਆਂ ਨੂੰ ਸੀਨੇ ਲਾਇਆ ਮਿਹਰਬਾਨੀ ਸੋਹਣਿਆ, ਸਾਨੂੰ ਮਾੜਿਆਂ ਨੂੰ ਸੀਨੇ ਲਾਇਆ ਮਿਹਰਬਾਨੀ ਸੋਹਣਿਆ, ਉਹ ਪਰ ਬੁਲਾ ਕੇ ਖੈਰ ਪਾਇਆ, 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 ਉਹ ਮੇਰਾ ਦਾਨੀ ਸੋਹਣਿਆ। ਆਸ਼ਿਕ ਹੋ ਦਿਲ ਸੇ ਜਿਸਕਾ, ਵੋ ਸੂਰਤ ਯਹੀ ਤੋ ਹੈ, ਆਸ਼ਿਕ ਹੋ ਦਿਲ ਸੇ ਜਿਸਕਾ। आशिक हूँ दिल से जिसका, वो सूरत यही तो है, आशिक हूँ दिल से जिसका, आशिक हूँ दिल से जिसका, आशिक हूँ दिल से जिसका, वो सूरत यही तो है, आशिक हूँ दिल से जिसका, वो सूरत यही तो है। ये मैं जिसको पूजता हूँ, ये मैं जिसको पूजता हूँ,
वो मुहूर्त यही तो है। मैं जिसको पूजता हूँ वो मुहूर्त यही तो है। मैं जिसको पूजता हूँ वो मुहूर्त यही तो है। मैं जिसको पूजता हूँ वो मुहूर्त यही तो है। मैं जिसको पूजता वो मुहूर्त यही तो है। मैं जिसको पूजता हूँ वो मुहूर्त यही तो है। मैं जिसको पूजता हूँ वो मुहूर्त यही तो है। अब क्या किसी से काम तुझे देखने के बाद, अब क्या किसी से काम तुझे देखने के बाद, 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 ओ बाबा नथन शाह जी मेरे साया जी, तुझे देखने के बाद, तुझे देखने के बाद, तुझे देखने के बाद, तुझे देखने के बाद, वो अब क्या किसी से काम तुझे देखने के बाद, अब क्या किसी से काम तुझे देखने के बाद, तुझे देखने के बाद। ये सबको मेरा सलाम, ये सबको मेरा सलाम, ये सबको मेरा सलाम, ये सबको मेरा सलाम, वो तुझे देखने के बाद। मैं जिसको पूजता हूँ वो मुहूर्त यही तो है। मैं जिसको पूजता हूँ वो मुहूर्त यही तो है। मैं जिसको पूजता हूँ वो मुख तेरा बाबा जी गुलाब ना लो चंगाए, मुख तेरा दादाजी गुलाब ना लो चंगाए, मुख तेरा दादाजी गुलाब ना लो चंगाए, मुख तेरा दादाजी गुलाब ना लो चंगाए, ओ नशा तेरी अख दा, नशा तेरी अख दा, नशा तेरी अख दा, नशा तेरी अख दा, शराब ना लो चंगाए। मैं जिसको पूजता हूँ वो मुहूर्त यही तो है। जिसको पूजता हूँ वो मुहूर्त यही तो है। मैं जिसको पूजता हूँ वो मुहूर्त यही तो है। मैं जिसको पूजता हूँ वो मूर्त यही तो है। हले। कुछ लोग मुझे मिटाने में लगे हैं, बाबा नथन शाह मुझे बचाने में लगे हैं। हाँ जी हजूर, कुछ लोग आज मुझे मिटाने में लगे हैं, मेरे पीर मुझे बचाने में लगे हैं। अब कौन है कोई मेरे सामने आने वाला, नथन शाह है मेरी लाज बचाने वाला। मैं जिसको पूजता हूँ यही तो है। मैं जिसको पूजता हूँ यही तो है। मैं जिसको पूजता हूँ यही तो है। जिसको पूजता हूँ वो मुहूर्त यही तो है। नथन शाह जे मेरा मन गया दुनिया नु मना के की लेना, खुशहाल शाह जे मेरा मन गया दुनिया नु मना के की लेना, खुशहाल शाह जे मेरा मन गया दुनिया नु मना के की लेना, नथन शाह जे मेरा मन गया दुनिया नु मना के की लेना, वो दुनिया नु मना के की लेना, दुनिया नु मना के की लेना, दुनिया नु मना के की लेना, दुनिया नु मना के की लेना। जेकर मेरी सरकार मन जाए तो दुनिया नु मनाउण दी कोई लोड़ नहीं है। हरी हरी। नथन शाह जे मेरा मन गया दुनिया नु मना के की लेना, नथन शाह जे मेरा मन गया दुनिया नु मना के की लेना, वो दुनिया नु मना के की लेना, दुनिया नु मना के की लेना, दुनिया नु मना के
ਮਨਾ ਕੇ ਕੀ ਲੈਣਾ ਦੁਨੀਆ ਨੂੰ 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 ਮਨਾ ਕੇ ਕੀ ਲੈਣਾ ਨੱਥਨ ਸ਼ਾਹ ਜੇ ਮੇਰਾ ਮਨ ਗਿਆ ਦੁਨੀਆ ਨੂੰ ਮਨਾ ਕੇ ਕੀ ਲੈਣਾ ਨੱਥਨ ਸ਼ਾਹ ਜੇ ਮੇਰਾ ਮਨ ਗਿਆ ਦੁਨੀਆ ਨੂੰ ਮਨਾ ਕੇ ਕੀ ਉਹ ਲੱਖ ਦਾਤਾ ਮੇਰਾ ਮਨ ਗਿਆ ਦੁਨੀਆ ਨੂੰ ਮਨਾ ਕੇ ਕੀ ਲੈਣਾ ਲੱਖ ਦਾਤਾ ਮੇਰਾ ਮਨ ਗਿਆ ਦੁਨੀਆ ਨੂੰ ਮਨਾ ਕੇ ਕੀ ਉਹ ਲਾਲਾ ਵਾਲਾ ਮੇਰਾ ਮਨ ਗਿਆ ਦੁਨੀਆ ਨੂੰ ਮਨਾ ਕੇ ਕੀ ਲੈਣਾ ਲਾਲਾ ਵਾਲਾ ਮੇਰਾ ਮਨ ਗਿਆ ਦੁਨੀਆ ਨੂੰ ਮਨਾ ਕੇ ਕੀ ਲੈਣਾ ਲਾਲਾ ਵਾਲਾ ਮੇਰਾ ਮਨ ਗਿਆ ਦੁਨੀਆ ਨੂੰ ਮਨਾ ਕੇ ਕੀ ਲੈਣਾ ਲਾਲਾ ਵਾਲਾ ਮੇਰਾ ਮਨ ਗਿਆ ਦੁਨੀਆ ਨੂੰ ਮਨਾ ਕੇ ਕੀ ਲੈਣਾ ਹਰ ਸ਼ਹਿਰ ਵਿੱਚ ਉਸ ਨੂੰ ਵੇਖ ਲਿਆ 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 ਇਹ ਮੈਂ ਕਾਬੇ ਜਾ ਕੇ ਕੀ ਲੈਣਾ ਮੈਂ ਜਿਸ ਕੋ ਪੂਜਤਾ ਮੂਰਤ ਯਹੀ ਤੋ ਹੈ ਜਿਸਕੋ ਪੂਜਤਾ ਹੂੰ ਮੂਰਤ ਯਹੀ ਤੋ ਹੈ ਮੈਂ ਜਿਸਕੋ ਪੂਜਤਾ ਹੂੰ ਮੂਰਤ ਯਹੀ ਤੋ ਹੈ ਉਹ ਤੇਰੀ ਸੂਰਤ ਸੀਰਤ ਰੱਬ ਦੀਏ ਤੇਰੀ ਸੂਰਤ ਸੀਰਤ ਰੱਬ ਦੀਏ ਤੇਰੀ ਸੂਰਤ ਸੀਰਤ ਰੱਬ ਦੀਏ ਹੋਏ ਅਸਾਂ ਰੱਬ ਨੂੰ ਟੱਕੇ ਕੇ ਕੀ ਲੈਣਾ ਅਸਾਂ ਰੱਬ ਨੂੰ ਟੱਕੇ ਕੇ ਕੀ ਲੈਣਾ ਅਸਾਂ ਰੱਬ ਨੂੰ ਟੱਕੇ ਕੇ ਕੀ ਲੈਣਾ ਇਹ ਗੱਲਾਂ ਸੱਜਣਾ ਰਾਜ ਦੀਆਂ ਇਹ ਗੱਲਾਂ ਸੱਜਣਾ ਰਾਜ ਦੀਆਂ ਇਹ ਗੱਲਾਂ ਸੱਜਣਾ ਇਸ ਜਗ ਨੂੰ ਦੱਸ ਕੇ ਕੀ ਲੈਣਾ ਮੈਂ ਜਿਸ ਕੋ ਪੂਜਤਾ ਉਹ ਮੂਰਤ ਯਹੀ ਤੋ ਹੈ ਜਿਸ ਕੋ ਪੂਜਤਾ ਉਹ ਮੂਰਤ ਯਹੀ ਤੋ ਹੈ ਉਹ ਮੈਂ ਜਿਸ ਕੋ ਪੂਜਤਾ ਹੂੰ ਉਹ ਮੂਰਤ ਯਹੀ ਤੋ ਹੈ ਇਹ ਕਾਫਿਰ ਹੈ ਜਿਸ ਕੋ ਹੋਸ਼ ਹੈ ਸਜਦਾ ਸਲੂਨ ਕਾਫਿਰ ਹੈ ਜਿਸ ਕੋ ਹੋਸ਼ ਹੈ ਸਜਦਾ ਸਲੂਨ ਕਾਫਿਰ ਹੈ ਜਿਸ ਕੋ ਹੋਸ਼ ਹੈ ਉਹ ਸਜਦਾ ਸਲੂਨ ਕਾ ਜਿਸ ਕੋ ਹੋਸ਼ ਹੈ ਉਹ ਸਜਦਾ ਰਸੂਲ ਕਾ ਕਾਫਰ ਹੈ ਜਿਸ ਕੋ ਹੋਸ਼ ਹੈ ਸਜਦਾ ਸਲੂਨ ਕਾ ਤੁਮ ਸਾਹਮਣੇ ਹੋ ਮੇਰੇ ਉਹ ਤੁਮ ਸਾਹਮਣੇ ਹੋ ਮੇਰੇ ਇਬਾਦਤ ਯਹੀ ਤੋ ਹੈ ਉਹ ਤੁਮ ਸਾਹਮਣੇ ਹੋ ਮੇਰੇ ਇਬਾਦਤ ਯਹੀ ਤੋ ਹੈ ਤੁਮ ਸਾਹਮਣੇ ਹੋ ਮੇਰੇ ਇਬਾਦਤ ਯਹੀ ਤੋ ਹੈ ਉਹ ਤੁਮ ਸਾਹਮਣੇ ਹੋ ਮੇਰੇ ਇਬਾਦਤ ਯਹੀ ਤੋ ਹੈ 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 ਇਹ ਸ਼ਾਹੀ ਕੀ ਤਲਬ ਹੈ ਨਾ ਪੂਰਾ ਕਸੂਰ ਕੀ ਸ਼ਾਹੀ ਕੀ ਤਲਬ ਹੈ ਨਾ ਪੂਰਾ ਕਸੂਰ ਕੀ ਇੱਕ ਫਕੀਰ ਇੱਕ ਮੁਰੀਦ ਆਪਣੇ ਪੀਰ ਦੇ ਅੱਗੇ ਅਰਜ਼ ਕਰ ਰਿਹਾ ਹੈ ਕਿ ਯਾ ਮੇਰੀ ਸਰਕਾਰ ਬਾਬਾ ਨੱਥਨ ਸ਼ਾਹ ਮੇਰੀ ਲਾਲਾਂ ਵਾਲੀ ਸਰਕਾਰ ਪੀਰ ਬਾਬਾ ਖੁਸ਼ਹਾਲ ਸ਼ਾਹ ਮੇਰੇ ਪੀਰੋ ਮੁਰਸ਼ਦ ਕਿ ਮੈਨੂੰ ਕੋਈ ਸ਼ਾਹੀ ਨਹੀਂ ਚਾਹੀਦੀ ਕੋਈ ਬਾਦਸ਼ਾਹੀ ਨਹੀਂ ਚਾਹੀਦੀ ਕੋ ਤਖਤ ਨਹੀਂ ਚਾਹੀਦਾ ਬਸ ਇੱਕ ਤੇਰੇ ਦਰ ਦੀ ਨੌਕਰੀ ਮਿਲ ਜਾਏ ਤੇਰੇ ਦਰਬਾਰ ਦੀ ਸੇਵਾ ਮਿਲ ਜਾਏ ਤੇ ਇਹੀ ਮੇਰੀ ਵਾਸਤੇ ਕਾਫੀ ਕਿਉਂਕਿ ਕਹਿੰਦੇ ਨੇ ਕਿ ਹਜ਼ੂਰ ਦੇ ਦਰ ਦਾ ਨੌਕਰ ਹਜ਼ੂਰ ਦੇ ਦਰ ਦਾ ਗਦਾ ਕਿਸੇ ਵੀ ਬਾਦਸ਼ਾਹ ਨਾਲੋਂ ਘੱਟ ਨਹੀਂ ਹੈ ਤੋ ਮੁਰੀਦ ਕਿਹੜੀ ਗੱਲ ਕਹਿ ਰਿਹਾ ਹਜ਼ੂਰ ਦੇ ਕਦਮਾਂ ਵਿੱਚ ਸ਼ਾਹੀ ਕੀ ਤਲਬ ਹੈ ਨਾ ਪੂਰਾ ਕਸੂਰ ਕੀ ਸ਼ਾਹੀ ਕੀ ਤਲਬ ਹੈ ਨਾ
हूरा कसूर की, शाही की तलब है ना हूरा कसूर की। ओ बस आपका गुलाम हूँ, ओ बस आपका गुलाम हूँ, ये दौलत यही तो है, बस आपका गुलाम हूँ, दौलत यही तो है, ये बस आपका गुलाम हूँ, ये दौलत यही तो है, बस आपका गुलाम हूँ, दौलत यही तो है। ये मेरी सरकार का दरबार सखियां का कराना है, सखियां का दरबार है, इतों मामा नु पुत मिलते हैं, भैणा नु वीर मिलते हैं। तो मेरी सरकार का फरमान है, की फरमान है, जेड़ा दुध मंगदा ओनू दुध देवे, जेड़ा दुध मंगदा ओनू दुध देवे, जेड़ा पुत मंगदा ओनू पुत देवे, जेड़ा पुत मंगदा ओनू पुत देवे, जेड़ा दुध मंगदा ओनू पुत देवे, ओ जेड़ा पुत मंगदा ओनू पुत देवे, जेड़ा पुत मंगदा ओनू पुत देवे, बाबा नथन शाह जी मेरे दाता जी, जेड़ा दुध मंगदा ओनू दुध देवे, जेड़ा दुध मंगदा ओ जेड़ा पुत मंगदा ओनू पुत देवे, जेड़ा पुत मंगदा ओनू पुत देवे, जेड़ा जर मंगदा ओनू जर देवे, जेड़ा जर मंगदा ओनू जर देवे, जेड़ा जर मंगदा ओनू जर देवे, ये जेड़ा घर मंगदा ओनू घर देवे। मैं जिसको पूजता हूँ मूरत यही तो है, ओ सत आपका गुलाम हूँ, दौलत यही तो है, ये शाही की तलब है ना पूरा कसूर की, शाही की तलब है ना पूरा कसूर की। हाँ जी हुजूर, पवन पाजी, शाही की तलब है ना पूरा कसूर की, बस आपका गुलाम हूँ, बस आपका गुलाम हूँ, ये दौलत यही तो है, बस आपका गुलाम, वो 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 दौलत यही तो है, बस आपका गुलाम, बस आपका गुलाम, वो दौलत यही तो है, बस आपका गुलाम, वो दौलत यही तो है, आशिक हूँ दिल से जिसका वो सूरत यही तो है, आशिक हूँ दिल से जिसका, लो जी सरकारां वालों फरमाइश है, फरमाइशां बहुत सारियां ने, काबे वाली गली विच यार दा मकान है, सो मौला अली दा कलाम उस तो बाद तुहाडी फरमाइश मैं जरूर पूरी करांगा। सो जिन्हें भी मेरे वीर कमेटी मेंबर सेवादार खड़े ने, सो एक एक लफ्ज़ तुहाडे सुन लायक है। कि जिनकी महफिल हो वो महफिल में जरूर आते हैं, जिनकी महफिल हो वो महफिल में जरूर आते हैं, महबूब की महफिल को महबूब सजाते हैं। कि जब भी वो आएंगे तो सब लोग उनकी तरफ देखेंगे, जब भी वो आएंगे तो सब लोग उनकी तरफ देखेंगे, अब देखना तो ये है कि वो आकर किधर देखेंगे, वो आकर किधर देखेंगे।
ਪਾੜੀ ਅਲੀ ਜਿਹਾ ਦਰਬਾਰ ਨਹੀਂ ਤੇ ਮੌਲਾ ਹੁਸੈਨ ਜਹੀ ਸਰਕਾਰ ਨਹੀਂ ਅਲੀ ਜਿਹਾ ਉਹ ਦਰਬਾਰੀ ਨਹੀਂ ਤੇ ਹੁਸੈਨ ਜਹੀ ਸਰਕਾਰ ਜਿਹਦਾ ਪੰਜ ਤਨ ਪਾਕ ਨਾਲ ਪਿਆਰ ਜਿਹਦਾ ਪੰਜ ਤੱਕ ਜਿਹੜਾ ਪੰਜ ਤਨ ਪਾਕ ਨਾਲ ਪਿਆਰ ਨਹੀਂ ਤੇ ਉਹਦੇ ਕਦਮੇ ਦਾ ਇਤਬਾਰ ਨਹੀਂ ਪਿਆਰ ਨਹੀਂ ਉਹਦੇ ਕਲਮੇ ਦਾ ਇਤਬਾਰ ਨਹੀਂ ਅਲੀ ਕੇ ਨਾਮ ਸੇ ਦਿਲ ਕੋ ਸਕੂਨ ਮਿਲਤਾ ਹੈ ਅਲੀ ਕੇ ਨਾਮ ਸੇ ਦਿਲ ਕੋ ਸਕੂਨ ਮਿਲਤਾ ਹੈ ਅਲੀ ਕੇ ਘਰ ਸੇ ਹੱਕ ਕਾ ਕਾਨੂੰਨ ਮਿਲਤਾ ਹੈ ਅੰਬਰ ਮੈਂ ਉਸ ਅਲੀ ਕੀ ਬਾਤ ਕਰਤਾ ਹੂੰ ਜਿਸ ਅਲੀ ਕਾ ਮੁਹੰਮਦ ਸੇ ਖੂਨ ਮਿਲਤਾ ਹੈ ਤੇਰੀ ਬਿਗੜੀ ਗੱਲ ਬਣ ਜਾਵੇ ਤੇਰੀ ਬਿਗੜੀ ਗੱਲ ਬਣ ਜਾਵੇ ਤੇਰੀ ਬਿਗੜੀ ਗੱਲ ਬਣ ਜਾਵੇ ਉਹ ਤੇਰੀ ਬਿਗੜੀ ਗੱਲ ਬਣ ਜਾਵੇ ਉਹ ਤੇਰੀ ਬਿਗੜੀ ਗੱਲ ਬਣ ਜਾਵੇ ਉਹ ਤੈਨੂੰ ਹੈ ਦਰੀ ਰੰਗ ਚੜ ਜਾਵੇ ਤੇ ਬਣ ਜਮ ਲੰਘੇ ਦੀਦਾ ਤੂੰ ਬਣ ਜਮ ਲੰਘੇ ਦੀਦਾ ਤੂੰ ਬਣ ਜਮ ਲੰਘੇ ਦੀਦਾ ਉਹ ਤੇਰੀ ਬਿਗੜੀ ਗੱਲ ਬਣ ਜਾਵੇ ਤੇਰੀ ਬਿਗੜੀ ਗੱਲ ਬਣ ਜਾਵੇ ਉਹ ਤੇਰੀ ਬਿਗੜੀ ਗੱਲ ਬਣ ਜਾਵੇ ਤੇਰੀ ਬਿਗੜੀ ਗੱਲ ਬਣ ਜਾਵੇ ਉਹ ਤੈਨੂੰ ਹੈ ਦਰੀ ਰੰਗ ਚੜ ਜਾਵੇ ਕਿ ਬਣ ਜਮ ਲੰਘੇ ਦੀਦਾ ਬਣ ਜਮ ਲੰਘੇ ਦੀਦਾ ਬੋਲੇ ਦੀਦਾ ਤੂੰ ਬਣ ਜਮ ਲੰਘੇ ਦੀਦਾ ਬੋਲੇ ਦੀਦਾ ਤੂੰ ਬਣ ਜਮ ਲੰਘੇ ਦੀਦਾ ਬੋਲੇ ਦੀਦਾ ਤੂੰ ਬਣ ਜਮ ਲੰਘੇ ਦੀਦਾ ਬੋਲੇ ਦੀਦਾ ਬਣ ਜਮ ਲੰਘੇ ਦੀਦਾ ਬੋਲੇ ਦੀਦਾ ਤੂੰ ਬਣ ਜਮ ਲੰਘੇ ਦੀਦਾ ਉਹ ਅਲੀ ਮੇਰੇ ਦਿਲ ਵਿੱਚ ਅਲੀ ਮੇਰੇ ਸਾਵਾਂ ਵਿੱਚ ਅਲੀ ਮੇਰੇ ਦਿਲ ਵਿੱਚ ਅਲੀ ਮੇਰੇ ਸਾਵਾਂ ਵਿੱਚ ਅਲੀ ਮੇਰੇ ਦਿਲ ਵਿੱਚ ਅਲੀ ਮੇਰੇ ਸਾਵਾਂ ਵਿੱਚ ਉਹ ਅਲੀ ਮੇਰੇ ਆਸੇ ਪਾਸੇ ਅਲੀ ਹੈ ਨਿਗਾਹਾਂ ਵਿੱਚ ਅਲੀ ਮੇਰੇ ਆਸੇ ਪਾਸੇ ਅਲੀ ਹੈ ਨਿਗਾਹਾਂ ਵਿੱਚ ਅਲੀ ਮੇਰੇ ਆਸੇ ਪਾਸੇ ਅਲੀ ਹੈ ਨਿਗਾਹਾਂ ਵਿੱਚ ਆਸ਼ਕਾਂ ਦੇ ਡੇਰੇ ਮੌਲਾ ਅਲੀ ਦੀ ਹਰਾਮਾਂ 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 ਵਿੱਚ ਉਹ ਰੱਬ ਰੱਖੇ ਸਾਰਿਆਂ ਨੂੰ ਅਲੀ ਦੀ ਪਨਾਹ ਵਿੱਚ ਮੌਲਾ ਅਲੀ ਦਾ ਤੂੰ ਬਣ ਜਮ ਲੰਘੇ ਦੀਦਾ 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 ਮੌਲਾ ਅਲੀ ਦਾ ਤੂੰ ਬਣ ਜਮ ਲੰਘੇ ਉਹ ਤੂੰ ਮਲੰਗਾ ਹੈਦਰੀ ਮੈਂ ਵੀ ਮਲੰਗਾ ਹੈਦਰੀ ਤੂੰ ਵੀ ਮਲੰਗਾ ਹੈਦਰੀ ਮੈਂ ਵੀ ਮਲੰਗਾ ਹੈਦਰੀ ਤੂੰ ਵੀ ਮਲੰਗਾ ਹੈਦਰੀ ਮੈਂ ਵੀ ਮਲੰਗਾ ਹੈਦਰੀ
ਮਲੰਗਾ ਹੈਦਰੀ ਮੈਂ ਵੀ ਮਲੰਗਾ ਹੈਦਰੀ ਤੂੰ ਵੀ ਮਲੰਗਾ ਹੈਦਰੀ ਮੈਂ ਵੀ ਮਲੰਗਾ ਹੈਦਰੀ ਤੂੰ ਵੀ ਮਲੰਗਾ ਹੈਦਰੀ ਮੈਂ ਵੀ ਮਲੰਗਾ ਹੈਦਰੀ ਉਹ ਪੰਜ ਨਾਰੇ ਪੰਜ ਤਨੀ ਪੰਜ ਨਾਰੇ ਪੰਜ ਤਨੀ ਪੰਜ ਨਾਰੇ ਪੰਜ ਤਨੀ ਪੰਜ ਨਾਰੇ ਪੰਜ ਤਨੀ ਸਵਾ ਲੱਖ ਨਾਰਾ ਹੈਦਰੀ ਮਲੰਗੀ ਦਾ ਤੂੰ ਬਣ ਜਾ ਮਲੰਗ ਅਲੀ ਤੂੰ ਬਣ ਜਾ ਮਲੰਗ ਅਲੀ ਦਾ ਮੋਲੇ ਅਲੀ ਦਾ ਤੂੰ ਬਣ ਜਾ ਪੀਰਾਂ ਵਿੱਚੋਂ ਪੀਰ ਸੋਹਣਾ ਪੀਰ ਮੇਰਾ ਖੈਬਰੀ ਪੀਰਾਂ ਵਿੱਚੋਂ ਪੀਰ ਸੋਹਣਾ ਪੀਰ ਮੇਰਾ ਖੈਬਰੀ ਉਹ ਪੀਰਾਂ ਵਿੱਚੋਂ ਪੀਰ ਸੋਹਣਾ ਪੀਰ ਮੇਰਾ ਖੈਬਰੀ ਪੀਰਾਂ ਵਿੱਚੋਂ ਪੀਰ ਸੋਹਣਾ ਪੀਰ ਮੇਰਾ ਖੈਬਰੀ ਉਹ ਪੰਜ ਨਾਰੇ ਪੰਜ ਤਨੀ ਪੰਜ ਨਾਰੇ ਪੰਜ ਤਨੀ ਲੱਖ ਨਾਰਾ ਹੈ ਗਰੀ ਮਲੰਗ ਅਲੀ ਦਾ ਤੂੰ ਬਣ ਜਾ ਮਲੰਗ ਅਲੀ ਦਾ ਮਲੰਗ ਅਲੀ ਦਾ ਤੂੰ ਬਣ ਜਾ ਮਲੰਗ ਅਲੀ ਦਾ ਮਲੰਗ ਅਲੀ ਦਾ ਤੂੰ ਬਣ ਜਾ ਮਲੰਗ ਅਲੀ ਦਾ ਮਲੰਗ ਅਲੀ ਦਾ ਤੂੰ ਬਣ ਜਾ ਮਲੰਗ ਅਲੀ ਦਾ ਪਾਨ ਹੈ ਮਲ ਅਲੀ ਦਾ ਤੂੰ ਬਣ ਜਮਲ ਸਾਡੇ ਸਰਕਾਰ ਸਾਡੇ ਫਕੀਰ ਰੂਹਾਂ ਸਾਡੇ ਸਰਕਾਰਾਂ ਆਈਆਂ ਨੇ ਸੋ ਉਹਨਾਂ ਨੂੰ ਬੜੇ ਹੀ ਅਦਬ ਨਾਲ ਮਹਿਫਲ ਵਿੱਚ ਸ਼ੀਮਾਨ ਕੀਤਾ ਜਾ ਰਿਹਾ ਹੈ। ਕੀ ਬਾਤ ਹੈ ਜੀ, ਸਰਕਾਰ ਹਾਜੀ ਮੰਗਲ ਹੁਸੈਨ ਜੀ ਸਾਡੇ ਸਰਕਾਰ ਪਹੁੰਚੇ ਨੇ। ਸੋ ਸਾਰੀ ਸੰਗਤ ਵੱਲੋਂ ਜੀ ਆਇਆ ਨਿੱਘਾ ਸਵਾਗਤ ਹੈ ਮੇਰੀ ਸਰਕਾਰ ਦਾ। ਹਾਜੀ ਮੰਗਲ ਹੁਸੈਨ ਜੀ ਸਾਡੀ ਸਰਕਾਰ ਸਾਡੇ ਰੱਬ ਲੋਕ ਆਏ ਨੇ। ਸੋ ਉਹਨਾਂ ਨੂੰ ਜੀ ਆਇਆ ਸਾਡੀ ਪਾਰਟੀ ਵੱਲੋਂ ਸਲਾਮ ਅਲੈਕੁਮ ਹਜ਼ੂਰ। ਓ ਮਲੰਗ ਅਲੀ ਦਾ ਤੂੰ ਬਣ ਜਾ ਮਲੰਗ ਅਲੀ ਦਾ ਮਲੰਗ ਅਲੀ ਦਾ ਤੂੰ ਬਣ ਜਾ ਮਲੰਗ ਅਲੀ ਦਾ ਮਲੰਗ ਅਲੀ ਦਾ ਤੂੰ ਬਣ ਜਾ ਮਲੰਗ ਅਲੀ ਦਾ ਓ ਮੰਗਦੀ ਏ ਦੁਨੀਆ ਸੁਜਾਇਤ ਅਲੀ ਦੀ ਮੰਗਦੀ ਏ ਦੁਨੀਆ ਸੁਜਾਇਤ ਅਲੀ ਦੀ ਓ ਮੰਗਦੀ ਏ ਦੁਨੀਆ ਸੁਜਾਇਤ ਅਲੀ ਦੀ ਮੰਗਦੀ ਏ ਦੁਨੀਆ ਸੁਜਾਇਤ ਅਲੀ ਦੀ ਖੈਬਰ ਤੋਂ ਪੁੱਛ ਜਾ ਕੇ ਜੁਰਤ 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 ਅਲੀ ਦੀ ਐਵੇਂ ਨਾ ਘਬਰਾ ਤੂੰ ਦੋਜਖ ਦੇ ਡਰ ਤੋਂ ਐਵੇਂ ਨਾ ਘਬਰਾ ਤੂੰ ਦੋਜਖ ਦੇ ਅੱਲਾ ਅਲੀ ਦਾ ਤੇ ਜੰਨਤ ਅਲੀ ਦੀ ਬੜੇ ਅਲੀ ਦਾ ਤੂੰ ਬਣ ਜਮ ਲੰਗ ਅਲੀ ਦਾ ਬੜੇ ਅਲੀ ਦਾ ਤੂੰ ਬਣ ਜਮ ਲੰਗ ਅਲੀ ਦਾ ਉਹ ਕੋਈ ਰੰਗ ਸਾਵਾ ਕੋਈ ਰੰਗ ਪੀਲਾ ਲਾਲ ਗੁਲਾਬੀ ਕਰਦਾ ਏ ਕੋਈ ਰੰਗ ਸਾਵਾ ਕੋਈ ਰੰਗ ਪੀਲਾ ਲਾਲ ਗੁਲਾਬੀ ਕਰਦਾ ਏ ਉਹ ਕੋਈ ਰੰਗ ਸਾਵਾ ਕੋਈ ਰੰਗ ਪੀਲਾ ਲਾਲ ਗੁਲਾਬੀ ਕਰਦਾ ਏ ਕੋਈ ਰੰਗ ਸਾਵਾ ਕੋਈ ਰੰਗ ਪੀਲਾ ਲਾਲ ਗੁਲਾਬੀ ਕਰਦਾ ਏ ਕੋਈ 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 ਲਾਲ ਗੁਲਾਬੀ ਕਰਦਾ ਏ ਉਹ ਬੁੱਲੇ ਸ਼ਾਰੰਗ ਮੁਰਸ਼ਿਦ ਵਾਲਾ ਬੁੱਲੇ ਸ਼ਾਰੰਗ ਮੁਰਸ਼ਿਦ ਵਾਲਾ ਬੁੱਲੇ ਸ਼ਾਰੰਗ ਮੁਰਸ਼ਿਦ ਵਾਲਾ ਬੁੱਲੇ ਸ਼ਾਰੰਗ ਮੁਰਸ਼ਿਦ ਵਾਲਾ ਕਿਸੇ ਕਿਸੇ ਦਾ ਚੜਦਾ ਏ ਬੋਲੇ ਅਲੀ ਦਾ ਤੂੰ ਬਣ ਜਮ ਲੰਗ ਅਲੀ ਦਾ ਬੋਲੇ ਅਲੀ ਦਾ ਤੂੰ ਬਣ ਜਮ ਲੰਗ ਅਲੀ ਦਾ ਬੋਲੇ ਅਲੀ ਦਾ ਤੂੰ ਬਣ ਜਮ ਲੰਗ ਅਲੀ ਦਾ ਬੋਲੇ ਅਲੀ ਦਾ ਤੂੰ ਬਣ ਜਮ ਲੰਗ ਅਲੀ ਦਾ ਬੋਲੇ ਅਲੀ ਦਾ ਤੂੰ ਬਣ ਜਮ ਲੰਗ ਅਲੀ ਦਾ ਉਹ ਆਖੀ ਜਾ ਮਲੰਗਾ ਸੱਚੇ ਆਪੇ ਮੰਨ ਲੈਣਗੇ ਆਖੀ ਜਾ ਮਲੰਗਾ ਸੱਚੇ ਆਪੇ ਮੰਨ ਲੈਣਗੇ ਓਏ ਆਖੀ ਜਾ ਮਲੰਗਾ ਸੱਚੇ ਆਪੇ ਮੰਨ ਲੈਣਗੇ ਆਖੀ ਜਾ ਮਲੰਗਾ ਸੱਚੇ ਆਪੇ ਮੰਨ ਲੈਣਗੇ ਓਏ ਅੱਜ ਨੇ ਤੇ ਕੱਲ ਸਾਰੇ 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 ਅਲੀ ਅਲੀ ਕਹਿਣਗੇ ਬੋਲੇ ਅਲੀ ਦਾ ਤੂੰ ਬਣ ਜਾ ਮਲੰਗ ਅਲੀ ਦਾ ਬੋਲੇ ਅਲੀ ਦਾ ਤੂੰ ਬਣ ਜਾ ਮਲੰਗ ਅਲੀ ਦਾ ਬੋਲੇ ਅਲੀ ਦਾ ਤੂੰ ਬਣ ਜਾ ਮਲੰਗ ਅਲੀ ਦਾ ਬੋਲੇ ਅਲੀ ਦਾ ਤੂੰ ਬਣ ਜਾ ਮਲੰਗ ਅਲੀ ਦਾ ਆ ਆ ਆ ਬੋਲੇ
ਅਲੀ ਦਾ ਤੂੰ ਬਣ ਜਾ ਮਲੰਗ ਅਲੀ ਦਾ ਬੋਲੇ ਅਲੀ ਦਾ ਤੂੰ ਬਣ ਜਾ ਮਲੰਗ ਅਲੀ ਦਾ ਅਲੀ ਦੇ ਗੁਲਾਮ ਇਹ ਹਜ਼ੂਰ ਦੇ ਦੀਵਾਨੇ ਆਸ਼ਕ ਲੋਕ ਬੈਠੇ ਨੇ ਹਜ਼ੂਰ ਦੀ ਸ਼ਾਨ ਵਿੱਚ ਅਲੀ ਦੇ ਗੁਲਾਮ ਬੂ ਅਲੀ ਬਣ ਜਾਂਦੇ ਨੇ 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 ਬਾਦੇ ਬਿਲਾਇਤ ਦੀ ਕਲੀ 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 ਬਣ ਜਾਂਦੇ ਨੇ ਅਲੀ ਦੇ ਗੁਲਾਮ ਬੂ ਅਲੀ ਬਣ ਜਾਂਦੇ ਨੇ ਅਲੀ ਦੇ ਗੁਲਾਮ ਬੂ ਅਲੀ ਬਣ ਜਾਂਦੇ ਨੇ ਬਾਦੇ ਬਿਲਾਇਤ ਦੀ ਕਲੀ ਬਣ ਜਾਂਦੇ ਨੇ ਬਾਦੇ ਬਿਲਾਇਤ ਦੀ ਕਲੀ ਬਣ ਜਾਂਦੇ ਨੇ ਅੰਬਰ ਨਾਮ ਅਲੀ ਵਿੱਚ ਇੰਨੀਆਂ ਨੇ ਤਾਕਤਾਂ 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 ਅਲੀ ਅਲੀ ਕਹਿਣ ਵਾਲੇ ਅਲੀ ਬਣ ਜਾਂਦੇ ਨੇ ਬੋਲੇ ਅਲੀ ਦਾ ਤੂੰ ਬਣ ਜਾ ਮਲੰਗ ਅਲੀ ਦਾ ਅਲੀ ਦਾ ਤੂੰ ਬਣ ਜਾ ਮਲੰਗ ਅਲੀ ਦਾ ਬੋਲੇ ਅਲੀ ਦਾ ਤੂੰ ਬਣ ਜਾ ਮਲੰਗ ਅਲੀ ਦਾ ਬੋਲੇ ਅਲੀ ਦਾ ਤੂੰ ਬਣ ਜਾ ਮਲੰਗ ਅਲੀ ਦਾ ਬੋਲੇ ਅਲੀ ਦੀ ਗੜੀ ਗੱਲ ਬਣ ਜਾਵੇ ਓ ਤੇਰੀ ਬਿਗੜੀ ਗੱਲ ਬਣ ਜਾਵੇ ਜਾਂ ਤੇਰੀ ਬਿਗੜੀ ਗੱਲ ਬਣ ਜਾਵੇ ਉਹ ਤੇਰੀ ਬਿਗੜੀ ਗੱਲ ਬਣ ਜਾਵੇ ਉਹ ਤੈਨੂੰ ਹੈ ਤੇਰੀ ਰੰਗ ਚੜ ਜਾਵੇ ਤੂੰ ਬਣ ਜਾ ਮਲੰਗ ਅਲੀ ਦਾ ਤੂੰ ਬਣ ਜਾ ਮਲੰਗ ਅਲੀ ਦਾ ਤੂੰ ਬਣ ਜਾ ਮਲੰਗ ਅਲੀ ਦਾ ਬਣ ਜਾ ਮਲੰਗ ਅਲੀ ਦਾ ਤੂੰ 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 ਬਣ ਜਾ ਮਲੰਗ ਅਲੀ ਦਾ ਮੇਰੀ ਸੋਚ ਵੀ ਸੋਚਾਂ ਵਿੱਚ ਪੈ ਗਈ ਮੈਂ ਤੇ ਸੋਚ ਸੋਚ ਕੇ ਹਾਰ ਗਿਆ ਕਿਹੜੇ ਘਰ ਜਾਵਾਂ ਹੁਣ ਮੈਨੂੰ ਇਹੋ ਰੋਗ ਮਾਰ ਗਿਆ ਇੱਕ ਪਾਸੇ ਮੇਰਾ ਰੱਬ ਆਵਤ ਦੂਜੇ ਪਾਸੇ ਯਾਰੇ ਸਮਝ ਨਹੀਂ ਆਉਂਦੀ ਕਿੱਧਰ ਜਾਵਾਂ ਮੈਂ ਫਸ ਮੈਂ ਅੱਧ ਵਿੱਚ ਕਰ ਗਿਆ ਕਿੱਥੇ ਕਰਾਂ ਸੱਜਦਾ ਕਿੱਥੇ ਕਰਾਂ ਸੱਜਦਾ ਕਿੱਥੇ ਕਰਾਂ ਸੱਜਦਾ ਕਿੱਥੇ ਕਰਾਂ ਸੱਜਦਾ ਉਹ ਕਿੱਥੇ ਕਰਾਂ ਸੱਜਦਾ ਮੈਂ ਦਿਲ ਪਰੇਸ਼ਾਨ ਏ ਕਾਬੇ ਵਾਲੀ ਗਲੀ ਵਿੱਚ ਯਾਰ ਦਾ ਮਕਾਨ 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 ਏ ਕਾਬੇ ਵਾਲੀ ਗਲੀ ਵਿੱਚ ਉਹ ਕਿੱਥੇ ਕਰਾਂ ਸੱਜਦਾ ਕਿੱਥੇ ਕਰਾਂ ਸੱਜਦਾ ਉਹ ਕਿੱਥੇ ਕਰਾਂ ਸੱਜਦਾ ਮੈਂ ਦਿਲ ਪਰੇਸ਼ਾਨ ਏ ਉਹ ਕਾਬੇ ਵਾਲੀ ਗਲੀ ਵਿੱਚ ਯਾਰ ਦਾ ਮਕਾਨੇ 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 ਕਾਬੇ ਵਾਲੀ ਗਲੀ ਵਿੱਚ ਕਾਬੇ ਵਾਲੀ ਗਲੀ ਵਿੱਚ ਯਾਰ ਦਾ ਮਕਾਨੇ ਕਾਬੇ ਵਾਲੀ ਗਲੀ ਵਿੱਚ ਯਾਰ ਦਾ ਮਕਾਨੇ ਕਾਬੇ ਵਾਲੀ ਗਲੀ ਵਿੱਚ ਯਾਰ ਰਹਿਣਾ ਆ ਰੱਬ ਦੀਆਂ ਨਜ਼ਰਾਂ ਵਿੱਚ
ਕਾਬੇ ਵਾਲੀ ਗਲੀ ਵਿੱਚ ਯਾਰ ਦਾ ਮਕਾਨ ਹਾਲੇ ਹਾਲੇ ਰਹਿਣਾ ਆ ਯਾਰ ਦੀਆਂ ਨਜ਼ਰਾਂ ਵਿੱਚ ਰੱਬ ਨਜ਼ਰ ਮੇਰੇ ਤੇ ਰੱਖਦਾ ਏ ਜਦੋਂ ਉਸ ਗਲੀ ਵਿੱਚ ਜਾਣਾ ਆ ਮੇਰੀ ਯਾਰ ਮੇਰੇ ਵੱਲ ਤੱਕਦਾ ਏ ਕਾਬੇ ਵਾਲੀ ਗਲੀ ਵਿੱਚ ਯਾਰ ਦਾ ਮਕਾਨ ਏ ਕਾਬੇ ਵਾਲੀ ਗਲੀ ਵਿੱਚ ਯਾਰ ਦਾ ਮਕਾਨ ਏ ਕਾਬੇ ਵਾਲੀ ਗਲੀ ਵਿੱਚ ਯਾਰ ਦਾ ਮਕਾਨ ਏ ਕਾਬੇ ਵਾਲੀ ਗਲੀ ਵਿੱਚ ਉਹ ਕਿੱਥੇ ਕਰ ਸਜਦਾ ਕਿੱਥੇ ਕਰ ਸਜਦਾ ਕਿੱਥੇ ਕਰ ਸਜਦਾ ਮੈਂ ਦਿਲ ਪਰੇਸ਼ਾਨ ਏ ਕਾਬੇ ਵਾਲੀ ਗਲੀ ਵਿੱਚ ਯਾਰ ਦਾ ਮਕਾਨੇ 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 ਕਿ ਗਮ ਨੇ ਹੱਸਣੇ ਨਾ ਦਿਆ ਤੋ ਵਕਤ ਨੇ ਰੋਣੇ ਨਾ ਦਿਆ ਗਮ ਨੇ ਹੱਸਣੇ ਨਾ ਦਿਆ ਤੋ ਵਕਤ ਨੇ ਰੋਣੇ ਨਾ ਦਿਆ ਇਸੀ ਉਲਝਣ ਨੇ ਕੋਈ ਫੈਸਲਾ ਹੋਣੇ ਨਾ ਦਿਆ ਜਬ ਮੈਂ ਰੋਣੇ ਲਗਾ ਜਬ ਮੈਂ ਰੋਣੇ ਲਗਾ ਤੋ ਸਿਤਾਰੋ ਨੇ ਤਸੱਲੀ ਦੇ ਦੀ ਔਰ ਜਬ ਮੈਂ ਸੋਨੇ ਲਗਾ ਤੋ ਨਥਨ ਸ਼ਾਹ ਕੀ ਯਾਦ ਨੇ ਸੋਨੇ ਨਾ ਦਿਆ ਉਹ ਕਾਬੇ ਵਾਲੀ ਗਲੀ ਵਿੱਚ ਕਾਬੇ ਵਾਲੀ ਗਲੀ ਵਿੱਚ ਯਾਰ ਦਾ ਮਕਾਨੇ ਕਾਬੇ ਵਾਲੀ ਗਲੀ ਵਿੱਚ ਯਾਰ ਦਾ ਮਕਾਨੇ ਕਹੀਂ ਦੀਨ ਬਣਤੇ ਹੈ ਕਹੀਂ ਈਮਾਨ ਬਣਤੇ ਹੈ ਕਹੀਂ ਦੀਨ ਬਣਤੇ ਹੈ ਕਹੀਂ ਈਮਾਨ ਬਣਤੇ ਹੈ ਕਹੀਂ ਹਿੰਦੂ ਸਿੱਖ ਈਸਾਈ ਜਾਂ ਮੁਸਲਮਾਨ ਬਣਤੇ ਹੈ ਮੇਰੇ ਪੀਰ ਕੀ ਮਹਿਫਿਲ ਮੈਂ ਆਓ ਸਾਰੇ ਯਹਾਂ ਤੋ ਸਿਰਫ ਇਨਸਾਨ ਬਣਤੇ ਹੈ ਇਨਸਾਨ ਬਣਤੇ ਹੈ ਕਾਬੇ ਵਾਲੀ ਗਲੀ ਵਿੱਚ ਯਾਰ ਦਾ ਕਾਬੇ ਵਾਲੀ ਗਲੀ ਵਿੱਚ ਯਾਰ ਦਾ ਮਕਾਨੇ ਕਾਬੇ ਵਾਲੀ ਗਲੀ ਵਿੱਚ ਯਾਰ ਦਾ ਮਕਾਨੇ ਕਾਬੇ ਵਾਲੀ ਗਲੀ ਵਿੱਚ ਯਾਰ ਦਾ ਇਹ ਦੋਵਾਂ ਪਾਸੇ ਆਉਣਾ ਜਾਣਾ ਮੇਰੀ ਮਜਬੂਰੀ ਹੈ ਦੋਵਾਂ ਪਾਸੇ ਆਉਣਾ ਜਾਣਾ ਮੇਰੀ ਮਜਬੂਰੀ ਹੈ ਇਹ ਦੋਵਾਂ ਪਾਸੇ ਆਉਣਾ ਜਾਣਾ ਮੇਰੀ ਮਜਬੂਰੀ ਹੈ ਦੋਵਾਂ ਪਾਸੇ ਆਉਣਾ ਜਾਣਾ ਮੇਰੀ ਮਜਬੂਰੀ ਹੈ ਇਹ ਯਾਰ ਵੀ ਜ਼ਰੂਰੀ ਹੈ ਤੇ ਰੱਬ ਵੀ ਜ਼ਰੂਰੀ ਹੈ ਯਾਰ ਵੀ ਜ਼ਰੂਰੀ ਹੈ ਤੇ ਰੱਬ ਵੀ ਜ਼ਰੂਰੀ ਹੈ ਮੇਰਾ ਯਾਰ ਵੀ ਜ਼ਰੂਰੀ ਹੈ ਤੇ ਰੱਬ ਵੀ ਜ਼ਰੂਰੀ ਹੈ ਨਖਣ ਸ਼ਾਹ ਵੀ ਜ਼ਰੂਰੀ ਹੈ ਤੇ ਦੋਵਾਂ ਪਾਸੇ ਆਉਣਾ ਜਾ ਮੇਰੀ ਮਜਬੂਰੀ ਹੈ ਰੱਬ ਵੀ ਜ਼ਰੂਰੀ ਹੈ ਤੇ ਯਾਰ ਵੀ ਜ਼ਰੂਰੀ ਹੈ ਰੱਬ ਵੀ ਜ਼ਰੂਰੀ ਹੈ ਤੇ ਯਾਰ ਵੀ ਜ਼ਰੂਰੀ ਹੈ ਤੇ ਯਾਰ ਵੀ ਜ਼ਰੂਰੀ ਹੈ ਰੱਬ ਵੀ ਜ਼ਰੂਰੀ ਹੈ ਤੇ ਯਾਰ ਵੀ ਜ਼ਰੂਰੀ ਹੈ ਪਹਿਲੋਂ ਕਿੱਥੇ ਜਾਵਾਂ ਮੈਂ ਪਹਿਲੋਂ ਕਿੱਥੇ ਜਾਵਾਂ ਮੈਂ ਪਹਿਲੇ ਕਿੱਥੇ ਜਾਵਾਂ ਮੇਰੀ ਅਕਲ ਹੈਰਾਨ ਏ ਕਾਬੇ ਵਾਲੀ ਗਲੀ ਵਿੱਚ ਯਾਰ ਦਾ ਮਕਾਨ ਏ ਕਾਬੇ ਵਾਲੀ ਗਲੀ ਵਿੱਚ ਯਾਰ ਦਾ ਮਕਾਨ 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 ਵਾਲੀ ਗਲੀ ਵਿੱਚ ਯਾਰ ਦਾ ਆਪਣੇ ਯਾਰ ਦੀ ਸ਼ਾਨ ਵਿੱਚ ਆਪਣੇ ਮਹਿਬੂਬ ਦੀ ਸ਼ਾਨ ਵਿੱਚ ਇੱਕ ਸ਼ੇਰ ਯਾਦ ਆਇਆ ਕਿ ਤੇਰੇ ਨੈਣ ਜਬ ਜਾਮ ਹੋ ਜਾਏਗੇ ਐ ਮੇਰੀ ਸਰਕਾਰ ਤੇਰੇ ਨੈਣ ਜਬ ਜਾਮ ਹੋ ਜਾਏਗੇ ਹਮ ਫਕੀਰੋਂ ਕੇ ਸਭ ਕਾਮ ਹੋ ਜਾਏਗੇ ਤੇਰੇ ਨੈਣ ਜਬ ਜਾਮ ਹੋ ਜਾਏਗੇ ਹਮ ਫਕੀਰੋਂ ਕੇ ਸਭ ਕਾਮ ਹੋ ਜਾਏਗੇ ਐਸੀ ਨਜ਼ਰੋਂ ਸੇ ਹਮੇ ਮਤ ਦੇਖਣਾ ਹਜ਼ੂਰ ਆਪ ਬਦਨਾਮ ਹੋ ਜਾਏਗੇ ਉਹ ਕਾਬੇ ਵਾਲੀ ਗਲੀ ਵਿੱਚ ਯਾਰ ਦਾ ਕਾਬੇ ਵਾਲੀ ਗਲੀ ਵਿੱਚ ਯਾਰ ਦਾ ਉਹ ਕਿੱਥੇ ਕਰ ਸਜਦਾ ਕਿੱਥੇ ਕਰ ਸਜਦਾ ਉਹ ਕਿੱਥੇ ਕਰ ਸਜਦਾ ਮੈਂ ਦਿਲ ਪਰੇਸ਼ਾਨ ਉਹ ਕਾਬੇ ਵਾਲੀ ਗਲੀ ਵਿੱਚ ਯਾਰ ਦਾ ਮਕਾਨੇ ਕਾਬੇ ਵਾਲੀ ਗਲੀ ਵਿੱਚ ਯਾਰ ਦਾ ਮਕਾਨੇ ਕਾਬੇ ਵਾਲੀ ਗਲੀ ਵਿੱਚ ਯਾਰ ਦਾ ਮਕਾਨੇ ਕਾਬੇ ਵਾਲੀ ਗਲੀ ਵਿੱਚ ਦੋ ਨੈਣ ਤੇਰੇ ਦੋ ਨੈਣ ਮੇਰੇ ਇਹ ਹੱਸਦਿਆਂ ਹੱਸਦਿਆਂ ਚਾਰ ਹੋਏ ਦੋ ਨੈਣ ਤੇਰੇ ਦੋ ਨੈਣ ਮੇਰੇ ਇਹ ਹੱਸਦਿਆਂ ਹੱਸਦਿਆਂ ਚਾਰ ਹੋਏ ਦੋ ਨੈਣ ਤੇਰੇ
ਦੋ ਨੈਣ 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 ਦੋ ਨੈਣ ਤੇਰੇ ਦੋ ਨੈਣ ਮੇਰੇ ਇਹ ਹੱਸਦੇ ਆ ਹੱਸਦੇ ਆ ਚਾਰ ਹੋਏ ਦੋ ਨੈਣ ਮੇਰੇ ਦੋ ਨੈਣ ਮੇਰੇ ਇਹ ਹੱਸਦੇ ਆ ਹੱਸਦੇ ਆ ਚਾਰ ਹੋਏ ਦੋ ਨੈਣ ਮੇਰੇ ਦੋ ਨੈਣ ਤੇਰੇ ਇਹ ਹੱਸਦੇ ਆ ਹੱਸਦੇ ਆ ਚਾਰ ਹੋਏ ਦੋ ਨੈਣ ਤੇਰੇ ਦੋ ਨੈਣ ਮੇਰੇ ਇਹ ਹੱਸਦਿਆਂ ਹੱਸਦਿਆਂ ਚਾਰ ਹੋਏ ਦੋ ਨੈਣ ਮੇਰੇ ਇਹ ਹੱਸਦਿਆਂ ਹੱਸਦਿਆਂ ਚਾਰ ਹੋਏ ਇਹ ਆਪੋ ਆਪਣੀ ਕਿਸਮਤ ਸੀ ਇਹ ਆਪੋ ਆਪਣੀ ਕਿਸਮਤ ਸੀ ਇਹ ਆਪੋ ਆਪਣੀ ਕਿਸਮਤ ਸੀ ਆਪੋ ਆਪਣੀ ਕਿਸਮਤ ਸੀ ਦੋ ਜਿੱਤ ਗਏ ਦੋ ਹਾਰ ਗਏ ਕਾਫੀ ਵਾਲੀ ਗੱਡੀ ਵਿੱਚ ਯਾਰ ਯਾਰ ਦਾ ਮਕਾਨ ਕਾਫੀ ਵਾਲੀ ਗਲੀ ਵਿੱਚ ਯਾਰ ਦਾ ਮਕਾਨ ਕਿ ਆਜ ਕੀ ਰਾਤ ਫਿਰ ਨਹੀਂ ਹੋਗੀ ਇਹ ਮੁਲਾਕਾਤ ਫਿਰ ਨਹੀਂ ਹੋਗੀ ਇਹ ਬੜੀ ਭਾਗਾਂ ਵਾਲੀ ਰਾਤ ਹੈ ਸ਼ਗਨਾਂ ਵਾਲੀ ਰਾਤ ਆਈ ਹੈ ਹਜ਼ੂਰ ਦੀ ਹਜ਼ੂਰ ਦੀ ਅੱਜ ਸ਼ਾਦੀ ਹੈ ਹਜ਼ਰਤ ਵੀਰ ਬਾਬਾ ਨੱਥਨ ਸ਼ਾਹ ਦੀ ਕਿ ਆਜ ਕੀ ਰਾਤ ਫਿਰ ਨਹੀਂ ਹੋਗੀ ਇਹ ਮੁਲਾਕਾਤ ਫਿਰ ਨਹੀਂ ਹੋਗੀ ਐਸੇ ਬਾਦਲ ਤੋਂ ਫਿਰ ਵੀ ਆਏਗੇ ਐਸੀ ਬਰਸਾਤ ਫਿਰ ਨਹੀਂ ਹੋਗੀ ਕਿ ਮੈਨੇ ਪਰਨੂਨ ਸਿਤਾਰੋਂ ਮੈਂ ਤੁਮੇ ਦੇਖਾ ਹੈ ਮੇਰੀ ਸਰਕਾਰ ਮੇਰੇ ਮਹਿਬੂਬ ਮੇਰੇ ਮੁਰਸ਼ਦ ਮੈਨੇ ਪਰਨੂਰ ਸਿਤਾਰੋਂ ਮੈਂ ਤੁਮੇ ਦੇਖਾ ਹੈ ਮੈਨੇ ਮੌਜੂਦ ਬਹਾਰੋਂ ਮੈਂ ਤੁਮੇ ਦੇਖਾ ਹੈ ਮੇਰੇ ਮਹਿਬੂਬ ਤੇਰੀ ਪਰਦਾ ਨਸ਼ੀਲੀ ਕੀ ਕਸਮ ਮੈਨੇ ਅਸ਼ਕੋਂ ਕੀ ਕਤਾਰੋਂ ਮੈਂ ਤੁਮੇ ਦੇਖਾ ਹੈ ਉਹ ਕਾਬੇ ਵਾਲੀ ਗਲੀ ਵਿੱਚ ਇਹ ਹਾਫਜ ਮੈਂ ਜਾਵਾਂਗਾ ਤੇ ਤੂੰ ਕਰ ਜਾਵਾਂਗਾ ਹਾਫਜ ਮੈਂ ਜਾਵਾਂਗਾ ਤੇ ਤੂੰ ਕਰ ਜਾਵਾਂਗਾ ਹਾਫਜ ਮੈਂ ਜਾਵਾਂਗਾ ਤੇ ਤੂੰ ਕਰ ਜਾਵਾਂਗਾ ਯਾਰ ਨੂੰ ਕਰਾਂਗਾ ਰਾਜੀ ਰੱਬ ਨੂੰ ਮਨਾਵਾਂਗਾ ਯਾਰ ਨੂੰ ਕਰਾਂਗਾ ਰਾਜੀ ਰੱਬ ਨੂੰ ਮਨਾਵਾਂਗਾ ਇਹ ਯਾਰ ਨੂੰ ਕਰਾਂਗਾ ਰਾਜੀ ਰੱਬ ਨੂੰ ਮਨਾਵਾਂਗਾ ਯਾਰ ਨੂੰ ਕਰਾਂਗਾ ਰਾਜੀ ਰੱਬ ਨੂੰ ਮਨਾਵਾਂਗਾ ਇੱਕ ਮੇਰੀ ਜ਼ਿੰਦਗੀ ਤੇ ਇੱਕ ਮੇਰੀ ਜ਼ਿੰਦਗੀ ਇੱਕ ਮੇਰੀ ਜ਼ਿੰਦਗੀ ਤੇ ਦੂਜਾ ਮੇਰੀ ਜਾਨ ਕਾਬੇ ਵਾਲੀ ਗਲੀ ਵਿੱਚ ਯਾਰ ਦਾ ਮਕਾਨੇ ਕਾਬੇ ਵਾਲੀ ਗਲੀ ਵਿੱਚ ਯਾਰ ਦਾ ਮਕਾਨੇ ਕਾਬੇ ਵਾਲੀ ਗਲੀ ਵਿੱਚ ਯਾਰ ਇੱਕ ਮੇਰੀ ਜ਼ਿੰਦਗੀ ਤੇ ਦੂਜਾ ਮੇਰੀ ਜਾਨ ਕਾਬੇ ਵਾਲੀ ਗਲੀ ਵਿੱਚ ਯਾਰ ਦਾ ਮਕਾਨੇ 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 ਲਓ ਜੀ ਬਿਲਕੁਲ ਨਵਾਂ ਕਲਾਮ ਤੁਹਾਡੀ ਨਜ਼ਰ ਕਰਨ ਜਾ ਰਹੇ ਹਾਂ तोहफे में तुम्हें भेजूं दो आँखें दर्शन का तो दर्शन है नजराने का नजराना जी चाहता है तोहफे में भेजूं दो आँखें दर्शन का तो दर्शन है नजराने का नजर
जी चाहता है तोहफे में दे तुम्हें दो आँखें। दर्शन का तो दर्शन है, नजराने का नजराना, प्यार दा तुमान मेहरबान। हाँ जी साहब संग जी, बिल्कुल नवा कलाम है और कला कला लफज तुहाडे सुन लै के। प्यार दा तुमान मेहरबान रख ले साडे वलों दिल नजराना रख ले। प्यार दा तुमान मेहरबान रख ले साडे वलों दिल नजराना रख ले। प्यार दा तुमान मेहरबान रख ले साडे वलों दिल नजराना। ओ मेरे नथन शाह साया प्यार दा तुमान मेहरबान रख ले साडे वलों दिल नजराना रख ले। ओ प्यार दा तुमान मेहरबान रख ले साडे वलों दिल नजराना रख ले। दिलां दे सौदे कीते ने तेरे दीदार दी खातर दिलां दे सौदे कीते ने तेरे दीदार दी खातर दिलां दे सौदे कीते ने तेरे दीदार दी खातर। जमाना सारा छड्डे आए जमाना सारा छड्डे आए ਉਹ ਸੋਹਣੇ ਯਾਰ ਦੀ ਖਾਤਰ ਯਾਰ ਦਾ ਤੁਮਾਨ ਮਿਹਰਬਾਨਾ ਰੱਖ ਲੈ ਸਾਡੇ ਵੱਲੋਂ ਫਿਰ ਨਜ਼ਰ ਆਣਾ ਮੇਰੇ ਨੱਥਣ ਸ਼ਾਹ ਸਾਇਆ ਯਾਰ ਦਾ ਤੁਮਾਨ ਮਿਹਰਬਾਨਾ ਰੱਖ ਲੈ ਸਾਡੇ ਵੱਲੋਂ ਫਿਰ ਨਜ਼ਰ ਆਣਾ ਰੱਖ ਲੈ। वो पलकां दी जोड़ी माया पैरां विच पाले पलकां दी जोड़ी माया पैरां विच पाले वो पलकां दी जोड़ी माया पैरां विच पाले पलकां दी जोड़ी माया पैरां विच पाले। नैणा दी बांबीरियां नूं पबां ते सजा ले नैणा दी ਭੰਗੀਰੀਆਂ ਨੂੰ ਪਪਾਂ ਤੇ ਸਜਾ ਲੈ ਨੈਣਾ ਦੀ ਭੰਗੀਰੀਆਂ ਨੂੰ ਪਪਾਂ ਤੇ ਸਜਾ ਲੈ ਓ ਨੈਣਾ ਦੀ ਭੰਗੀਰੀਆਂ ਨੂੰ ਪਪਾਂ ਤੇ ਸਜਾ ਲੈ। ਹੰਝੂ ਸਾਡੇ ਸ਼ਗਨਾ ਦਾ ਗਾਣਾ ਰੱਖ ਲੈ ਹੰਝੂ ਸਾਡੇ ਸ਼ਗਨਾ ਦਾ ਗਾਣਾ ਰੱਖ ਲੈ ਸਾਡੇ ਵੱਲੋਂ ਦਿਲ ਨਜ਼ਰਾਨਾ ਰੱਖ ਲੈ ਹੰਝੂ ਸਾਡੇ ਸ਼ਗਨਾ ਦਾ ਗਾਣਾ ਰੱਖ ਲੈ ਸਾਡੇ ਵੱਲੋਂ ਦਿਲ ਨਜ਼ਰਾਨਾ ਰੱਖ ਲੈ। ਦਿਲ ਦੇ ਕੇ ਤੇਥੋਂ ਮੰਗਿਆ ਨਹੀਂ ਅਸੀਂ ਆਪਣਾ ਆਪ ਗਵਾ ਬੈਠੇ ਇੱਕ ਸੋਹਣਿਆ ਤੇਰੇ ਦਮ ਬਦਲੇ ਦੁਨੀਆ ਨਾਲ ਆਡਾ ਲਾ ਬੈਠੇ। ਏ ਹੰਝੂ ਸਾਡੇ ਸ਼ਗਨਾ ਦਾ ਗਾਣਾ ਰੱਖ ਲੈ ਸਾਡੇ ਵੱਲੋਂ ਦਿਲ ਨਜ਼ਰਾਨਾ ਰੱਖ ਲੈ। ਹੰਝੂ ਸਾਡੇ ਸ਼ਗਨਾ ਦਾ ਗਾਣਾ ਰੱਖ ਲੈ ਸਾਡੇ ਵੱਲੋਂ ਦਿਲ ਨਜ਼ਰਾਨਾ ਰੱਖ ਲੈ। ਅਸਾਂ ਤੇਰੀ ਗਲੀ ਵਿੱਚ ਰੋਜ਼ ਫੇਰਾ ਪਾਉਣਾ ਏ ਅਸਾਂ ਤੇਰੀ ਗਲੀ ਵਿੱਚ ਰੋਜ਼ ਫੇਰਾ ਪਾਉਣਾ ਏ ਮਾਇਆ ਤੈਨੂੰ
ਤੱਕਣੇ ਤੋਂ ਬਾਜ ਨਾ ਆਉਣਾ ਏ ਓ ਮਾਇਆ ਤੈਨੂੰ ਤੱਕਣੇ ਤੋਂ ਬਾਜ ਨਾ ਆਉਣਾ ਏ ਪਹਿਰੇਦਾਰ ਭਾਵੇਂ ਤੂੰ ਜ਼ਮਾਨਾ ਰੱਖ ਲੈ ਪਹਿਰੇਦਾਰ ਭਾਵੇਂ ਤੂੰ ਜ਼ਮਾਨਾ ਰੱਖ ਲੈ ਉਹ ਸਾਡੇ ਵੱਲੋਂ ਦਿਲ ਨਜ਼ਰ ਆਣਾ ਤੇਰੇ ਨੱਥਣ ਸ਼ਾਹ ਸਾਇਆ ਪਹਿਰੇਦਾਰ ਭਾਵੇਂ ਤੂੰ ਜ਼ਮਾਨਾ ਰੱਖ ਲੈ ਸਾਡੇ ਵੱਲੋਂ ਦਿਲ ਸਾਡੇ ਹਾਜੀ ਸਾਹਿਬ ਵਾਸਤੇ ਸ਼ੇਰੇ ਹਜ਼ੂਰ ਆਪਕੇ ਲਈ ਕਿ ਉਸ ਸੋਹਣੇ ਦੇ ਰੂਪ ਨੂੰ ਕੀ ਕਰਨਾ ਜਿਹਦੇ ਵਿੱਚ ਪ੍ਰੇਮ ਦੀ ਬੂ ਨਾਹੀਂ ਉਸ ਸੋਹਣੇ ਦੇ ਰੂਪ ਨੂੰ ਕੀ ਕਰਨਾ ਜਿਹਦੇ ਵਿੱਚ ਪ੍ਰੇਮ ਦੀ ਬੂ ਨਾਹੀਂ ਉਸ ਖਿੜੀ ਗੁਲਜ਼ਾਰ ਨੂੰ ਕੀ ਕਰਨਾ ਜਿਹਦੇ ਫੁੱਲਾਂ ਦੇ ਵਿੱਚ ਖੁਸ਼ਬੂ ਨਾਹੀਂ ਉਸ ਯਾਰ ਦੀ ਯਾਰੀ ਨੂੰ ਕੀ ਕਰਨਾ ਜਿਹਦੇ ਵਿੱਚ ਪ੍ਰੇਮ ਦੀ ਧੂ ਨਾਹੀਂ ਉਹਦੇ ਕੋਲੋਂ ਦੀਵਾਨਿਆ ਦੂਰ ਹੋ ਜਾ ਜਿਹਦੀ ਰੂਹ ਵਿੱਚ ਹਾਜੀ ਸ਼ਾਹ ਦੀ ਰੂਹ ਨਾਹੀਂ ਜਿਹਦੀ ਰੂਹ ਵਿੱਚ ਮੇਰੇ ਸਾਈਆਂ ਦੀ ਰੂਹ ਨਾਹੀਂ ਉਹ ਪਹਿਰੇਦਾਰ ਭਾਵੇਂ ਤੂੰ ਜ਼ਮਾਨਾ ਰੱਖ ਲੈ ਸਾਡੇ ਵੱਲੋਂ ਦਿਲ ਨਜ਼ਰਾਨਾ ਰੱਖ ਲੈ ਪਹਿਰੇਦਾਰ ਪਲਕਾਂ ਦੀ ਜੋੜੀ ਮਾਇਆ ਉਹ ਪੈਰਾਂ ਵਿੱਚ ਪਾਲ ਪਲਕਾਂ ਦੀ ਜੋੜੀ ਮਾਇਆ ਉਹ ਪੈਰਾਂ ਵਿੱਚ ਪਾਲ ਉਹ ਪਲਕਾਂ ਦੀ ਜੋੜੀ ਮਾਇਆ ਪੈਰਾਂ ਵਿੱਚ ਪਾਲ ਉਹ ਨੈਣਾ ਦੀ ਪਾਂਭੀਰੀਆਂ ਨੂੰ ਪਪਾ ਤੇ ਸਜਾ ਲੈ ਪਪਾ ਤੇ ਸਜਾ ਲੈ ਹੰਝੂ ਸਾਡੇ ਸ਼ਗਨਾ ਦਾ ਗਾਣਾ ਰੱਖ ਲੈ ਹੰਝੂ ਸਾਡੇ ਸ਼ਗਨਾ ਦਾ ਗਾਣਾ ਰੱਖ ਲੈ ਸਾਡੇ ਵੱਲੋਂ ਦਿਲ ਨਜ਼ਰਾਨਾ ਰੱਖ ਲੈ ਹੰਝੂ ਸਾਡੇ ਸ਼ਗਨਾ ਦਾ ਗਾਣਾ ਰੱਖ ਲੈ ਕਿਆ ਬਾਤ ਹਮਾਰੇ ਹਾਜੀ ਸ਼ਾਹ ਜੀ ਬੈਠੇ ਹੈ ਉਨਕੇ ਲਈ ਸ਼ੇਰ ਅਰਜ਼ ਕਰ ਰਹਾ ਹੂੰ ਕਿ ਯੇ ਜੋ ਮਹਿਫਲ ਹੈ ਦੀਵਾਨੋ ਕੀ ਮਹਿਫਲ ਹੈ ਮਸਤਾਨੋ ਕੀ ਮਹਿਫਲ ਹੈ ਹਜ਼ੂਰ ਕਿ ਦੀਵਾਨੋ ਕੀ ਮਹਿਫਲ ਮੇਂ ਜ਼ਰਾ ਆ ਕਰ ਤੋ ਦੇਖੋ ਦੀਵਾਨੋ ਕੀ ਮਹਿਫਲ ਮੇਂ ਜ਼ਰਾ ਆ ਕਰ ਤੋ ਦੇਖੋ ਜ਼ਰਾ ਦਾਮਨ ਦਿਲ ਫੈਲਾ ਕਰ ਤੋ ਦੇਖੋ ਬਦਲ ਦੇਤੇ ਹੈ ਇੱਕ ਪਲ ਮੇਂ ਮੁਕੱਦਰ ਜ਼ਰਾ ਇਨਸੇ ਨਜ਼ਰੇ ਮਿਲਾ ਕਰ ਤੋ ਦੇਖੋ ਉਹ ਪਹਿਰੇਦਾਰ ਭਾਵੇਂ ਤੂੰ ਜ਼ਮਾਨਾ ਰੱਖ ਲੈ ਉਹ ਸਾਡੇ ਵੱਲੋਂ ਦਿਲ ਨਜ਼ਰਾਨਾ ਰੱਖ ਲੈ ਪਹਿਰੇਦਾਰ ਭਾਵੇਂ ਤੂੰ ਜ਼ਮਾਨਾ ਰੱਖ ਲੈ ਸਾਡੇ ਵੱਲੋਂ ਦਿਲ ਨਜ਼ਰਾਨਾ ਰੱਖ ਲੈ ਉਹ ਪਹਿਰੇਦਾਰ ਭਾਵੇਂ ਤੂੰ ਜ਼ਮਾਨਾ ਰੱਖ ਲੈ ਸਾਡੇ ਵੱਲੋਂ ਦਿਲ ਨਜ਼ਰਾਨਾ ਰੱਖ ਲੈ ਉਹ ਅਸੀਂ ਤੇਰੀ ਗਲੀ ਵਿੱਚ ਉਹ ਮਾਇਆ ਤੇਰੀ ਗਲੀ ਵਿੱਚ ਰੋਜ਼ ਫੇਰਾ ਪਾਉਣਾ ਏ ਅਸਾਂ ਤੇਰੀ ਗਲੀ ਰੋਜ਼ ਫੇਰਾ ਪਾਉਣਾ ਏ ਮਾਇਆ ਤੈਨੂੰ ਵੇਖਣੇ ਤੋਂ ਬਾਜ ਨਾ ਆਉਣਾ ਏ ਉਹ ਮਾਇਆ ਤੈਨੂੰ ਵੇਖਣੇ ਤੋਂ ਬਾਜ ਨਾ ਆਉਣਾ ਏ ਪਹਿਰੇਦਾਰ ਭਾਵੇਂ ਤੂੰ ਜ਼ਮਾਨਾ ਰੱਖ ਲੈ ਪਹਿਰੇਦਾਰ ਭਾਵੇਂ ਤੂੰ ਜ਼ਮਾਨਾ ਰੱਖ ਲੈ ਸਾਡੇ ਵੱਲੋਂ ਦਿਲ ਨਜ਼ਰਾਨਾ ਰੱਖ ਲੈ ਪਹਿਰੇਦਾਰ ਭਾਵੇਂ ਤੂੰ ਜ਼ਮਾਨਾ ਉਹ ਰੱਖ ਲੈ ਸਾਡੇ ਵੱਲੋਂ ਦਿਲ ਨਜ਼ਰਾਨਾ ਰੱਖ ਲੈ ਉਹ ਪਹਿਰੇਦਾਰ ਭਾਵੇਂ ਤੂੰ ਜ਼ਮਾਨਾ ਰੱਖ ਲੈ ਸਾਡੇ ਵੱਲੋਂ ਦਿਲ ਨਜ਼ਰਾਨਾ ਰੱਖ ਪਹਿਰੇਦਾਰ ਭਾਵੇਂ ਤੂੰ ਜ਼ਮਾਨਾ ਰੱਖ ਲੈ ਸਾਡੇ ਵੱਲੋਂ ਦਿਲ ਨਜ਼ਰਾਨਾ ਰੱਖ ਲੈ ਆਪਣੇ ਸਰ ਪੇ ਵੋ ਹਮੇਸ਼ਾ ਹਾਂਜੀ ਹਜ਼ੂਰ
अपने सर पे वो हमेशा कत्ल का इल्जाम लेते हैं, खंजर जब नहीं उठता तो नजर से काम लेते हैं। अपने सर पे वो हमेशा कत्ल का इल्जाम लेते हैं, खंजर जब नहीं उठता तो नजर से काम लेते हैं। ना खंजर से पूछो ना तलवार से पूछो, मैं कैसे कत्ल हुआ हूँ मेरे यार से पूछो। पहरेदार पावे तू जमाना रख ले साडे वालों दिल नजर आना रख ले। पहरेदार पावे तू जमाना रख ले साडे वालों दिल नजर आना रख ले। साडे वालों दिल नजर आना रख ले। साडे वालों दिल नजर आना रख ले। जी करदा सोनिया सारी उम्र मैं तेनू कोल बिठा के तकदा रवा। जी करदा सोनिया सारी उम्र तेनू कोल बिठा के तकदा रवा। सारा जिस्म मेरा अख हो जावे मोहताज ना मैं इस अखदा रवा। सारा जिस्म मेरा अख हो जावे मोहताज ना मैं किसे अखदार रवा। आ बस नेड़े नेड़े वे ढोला मेरे साया वे सानू हर दम तेरिया लोड़ा। दुनिया दे विच सजना बाजो हाए ओ नहीं पूरिया हुंदिया थोड़ा जद तिकर मेरा इश्क सलामत क्यों होर किसे संग जोड़ा। सजना इश्क दा काफ रोहावा जै यार वालों मुख मोड़ा। तेनू सामने बिठा के मैं तेनू सामने सोने माइया वे तेनू सामने बिठा के सोने माइया वे तेनू सामने बिठा के सोने माइया वे तेनू सामने बिठा के तस्वीर बनावा। तेनू सामने बिठा के वो तस्वीर बनावा। जी करदा ए मेरा मैं तेनू देखी जावा बाबा नथन शाह। तेनू सामने बिठा के वो तस्वीर बनावा। जी करदा मेरा तेनू देखी जावा ओ मेरे लख दाता जी तेनू सामने बिठा के वो तस्वीर बनावा। जी करदा मेरा तेनू देखी जावा वो तोड़ी कलम खुदा ने तेरी सूरत बना के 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 ओ सी तक दे रणा तेनू सामने बिठा के तेनू सामने बिठा के वो तस्वीर बनावा। जी करदा ए मेरा मैं तेनू देखी जावा बाबा नथन शाह। तेनू सामने बिठा के वो तस्वीर बनावा। जी करदा मेरा तेनू वे
ਵੇਖੀ ਜਾ ਤੈਨੂੰ ਸਾਹਮਣੇ ਬਿਠਾ ਕੇ ਉਹ ਤਸਵੀਰ ਬਣਾਵਾ ਜੀ ਕਰਦਾ ਮੇਰਾ ਤੈਨੂੰ ਵੇਖੀ ਜਾ ਗੱਲ ਇੱਕ ਨਾਲ ਚੰਗੀ ਦੂਜਾ ਰੱਖਿਆ ਨਹੀਂ ਜਾਂਦਾ ਗੱਲ ਇੱਕ ਨਾਲ ਚੰਗੀ ਦੂਜਾ ਰੱਖਿਆ ਨਹੀਂ ਜਾਂਦਾ ਕਿਉਂਕਿ ਮੁਰਸ਼ਦ ਯਾਰ ਖਸਮ ਇੱਕ ਹੀ ਹੋਣਾ ਚਾਹੀਦਾ ਖਸਮ ਇੱਕ ਹੀ ਹੋਣਾ ਚਾਹੀਦਾ ਉਹ ਦੋ ਬੇੜੀਆਂ ਵਾਲਾ ਡੁੱਬ ਮਰਦਾ ਤੂੰ ਪੈਰ ਟਕਾ ਲੇ ਇੱਕ ਪਾਸੇ ਦੋ ਬੇੜੀਆਂ ਵਾਲਾ ਡੁੱਬ ਮਰਦਾ ਤੂੰ ਪੈਰ ਟਕਾ ਲੇ ਇੱਕ ਪਾਸੇ ਉਹ ਬਹੁਤੇ ਘਰਾਂ ਦਾ ਪਰਾਉਣਾ ਭੁੱਖਾ ਮਰਦਾ ਜਿੱਥੋਂ ਮਿਲਦੀਆਂ ਖਾ ਲੇ ਇੱਕ ਪਾਸੇ ਉਹ ਗੱਲ ਇੱਕ ਨਾਲ ਚੰਗੀ ਦੂਜਾ ਰੱਖਿਆ ਨਹੀਂ ਜਾਂਦਾ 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 ਉਹ ਗੱਲ ਇੱਕ ਨਾਲ ਚੰਗੀ ਦੂਜਾ ਰੱਖਿਆ ਨਹੀਂ ਜਾਂਦਾ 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 ਇਹਨਾਂ ਅੱਖਿਆਂ ਤੋਂ ਗੈਰ ਵੱਲ ਤੱਕਿਆ ਨਹੀਂ ਜਾਂਦਾ ਤੈਨੂੰ ਸਾਹਮਣੇ ਬਿਠਾ ਕੇ ਉਹ ਤਸਵੀਰ ਬਣਾਵਾ ਜੀ ਕਰਦਾ ਮੇਰਾ ਤੈਨੂੰ ਵੇਖੀ ਜਾ ਉਹ ਮੇਰੇ ਲਾਲਾ ਵਾਲਿਆ ਤੈਨੂੰ ਸਾਹਮਣੇ ਬਿਠਾ ਕੇ ਉਹ ਤਸਵੀਰ ਬਣਾਵਾ ਜੀ ਕਰਦਾ ਮੇਰਾ ਤੈਨੂੰ ਵੇਖੀ ਜਾ ਸੋਹਣਿਆ ਭਾਈ ਉਹ ਮੁੱਖ ਤੇਰਾ ਸੋਹਣਿਆ ਗੁਲਾਬ ਨਾਲ ਚੰਗਾ ਏ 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 ਉਹ ਮੁੱਖ ਤੇਰਾ ਸੋਹਣਿਆ ਗੁਲਾਬ ਨਾਲ ਚੰਗਾ ਏ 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 ਉਹ ਨਸ਼ਾ ਤੇਰੀ ਅੱਖ ਦਾ ਸ਼ਰਾਬ ਨਾਲ ਚੰਗਾ ਤੈਨੂੰ ਸਾਹਮਣੇ ਬਿਠਾ ਕੇ ਉਹ ਤਸਵੀਰ ਬਣਾਵਾ ਜੀ ਕਰਦਾ ਮੇਰਾ ਮੈਂ ਤੈਨੂੰ ਵੇਖੀ ਜਾ ਉਹ ਮੇਰੇ ਸੋਹਣਿਆ ਮਾਇਆ ਵੇ ਤੈਨੂੰ ਸਾਹਮਣੇ ਬਿਠਾ ਕੇ ਉਹ ਤਸਵੀਰ ਬਣਾਵਾ ਜੀ ਕਰਦਾ ਮੇਰਾ ਤੈਨੂੰ ਵੇਖੀ ਜਾ ਸੋਹਣਿਆ ਮਾਇਆ ਵੇ ਤੈਨੂੰ ਸਾਹਮਣੇ ਬਿਠਾ ਕੇ ਤਸਵੀਰ ਬਣਾਵਾ ਜੀ ਕਰਦਾ ਮੇਰਾ ਤੈਨੂੰ ਵੇਖੀ ਜਾ ਤੇਰੀ ਸੂਰਤ ਸੀਰਤ ਰੱਬ ਦੀ ਹੈ ਤੇਰੀ ਸੂਰਤ ਸੀਰਤ ਰੱਬ ਦੀ ਹੈ ਤਾੜੀ ਮਾਰ ਕੇ ਜਰਾ ਤੇਰੀ ਸੂਰਤ ਸੀਰਤ ਰੱਬ ਦੀ ਹੈ ਤੇਰੀ ਸੂਰਤ ਸੀਰਤ ਰੱਬ ਦੀ ਹੈ ਤੇਰੀ ਸੂਰਤ ਹਾਜੀ ਸ਼ਾਹ ਸਾਡੇ ਹਾਜੀ ਮਲੰਗ ਜੀ ਬੈਠੇ ਨੇ ਹਜ਼ੂਰ ਉਹ ਰੱਬ ਵਰਗੀ ਸੰਗਤ ਬੈਠੀ ਹੈ ਤੇਰੀ ਸੂਰਤ ਸੀਰਤ ਰੱਬ ਦੀ ਹੈ ਤੇਰੀ ਸੂਰਤ ਸੀਰਤ ਰੱਬ ਦੀ ਹੈ ਖੁਦਾ ਨੇ ਖੁਦ ਬਣਾਈ ਹੈ ਮੇਰੀ ਸਰਕਾਰ ਕੀ ਸੂਰਤ ਖੁਦਾ ਨੇ ਖੁਦ ਬਣਾਈ ਹੈ ਮੇਰੀ ਸਰਕਾਰ ਕੀ ਸੂਰਤ ਵੋ ਫਿਰ ਵੀ ਦੇਖਤਾ ਹੋਗਾ ਮੇਰੇ ਦਿਲਦਾਰ ਕੀ ਸੂਰਤ ਵੋ ਫਿਰ ਵੀ ਦੇਖਤਾ ਹੋਗਾ ਮੇਰੇ ਦਿਲਦਾਰ ਕੀ ਸੂਰਤ ਹਸੀ ਤੋ ਔਰ ਵੀ ਹੈ ਦੁਨੀਆ ਮੈਂ ਐ ਦੀਵਾਨੇ ਹਸੀ ਤੋ ਔਰ ਵੀ ਹੈ ਦੁਨੀਆ ਮੈਂ ਐ ਦੀਵਾਨੇ ਲੇਕਿਨ ਐਸੀ ਨਹੀਂ ਦੇਖੀ ਜੈਸੀ ਮੇਰੇ ਯਾਰ ਕੀ ਸੂਰਤ ਤੇਰੀ ਸੂਰਤ ਸੀਰਤ ਰੱਬ ਦੀ ਤੇਰੀ ਸੂਰਤ ਸੀਰਤ ਰੱਬ ਦੀ ਓ ਅਸ ਰੱਬ ਨੂੰ ਤੱਕ ਕੇ ਕੀ ਲੈਣਾ ਅਸ ਰੱਬ ਨੂੰ ਤੱਕ ਕੇ ਕੀ ਲੈਣਾ ਰੱਬ ਨੂੰ ਤੱਕ ਕੇ ਕੀ ਲੈਣਾ ਇਹ ਗੱਲਾਂ ਸੱਜਣਾ ਰਾਜ ਦੀਆਂ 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 ਇਸੇ ਜਗ ਨੂੰ ਦੱਸ ਕੇ ਕੀ ਲੈਣਾ ਹੁਣ ਸਾਹਮਣੇ ਬਿਠਾ ਕੇ ਉਹ ਤਸਵੀਰ ਬਣਾਵਾ ਕਰਦਾ ਮੇਰਾ ਤੈਨੂੰ ਵੇਖੀ ਜਾ ਸੋਹਣਿਆ ਮਾਇਆ ਵੇ ਤੇਰੇ ਸਾਹਮਣੇ ਬਿਠਾ ਕੇ ਤਸਵੀਰ ਬਣਾਵਾ ਜੀ ਕਰਦਾ ਮੇਰਾ ਤੈਨੂੰ ਵੇਖੀ ਜਾ ਸੋਹਣਿਆ ਮਾਇਆ ਵੇ ਤੂੰ ਮੇਰਾ ਮਾਹੀ ਮੈਂ ਤੇਰੀ ਢੋਲਾ ਤੂੰ ਮੇਰਾ ਮਾਹੀ ਮੈਂ ਤੇਰੀ ਢੋਲਾ ਏ ਤੂੰ ਮੇਰਾ ਮਾਹੀ ਮੈਂ ਤੇਰੀ ਢੋਲਾ ਤੇਰੀ ਸ਼ਾਨ ਚ ਮੰਦੜਾ ਮੈਂ ਬੋਲ ਨਾ ਬੋਲਾ ਹੋ ਤੂੰ ਮੇਰਾ ਮਾਹੀ ਮੈਂ ਤੇਰੀ ਢੋਲਾ ਤੇਰੀ ਸ਼ਾਨ ਚ ਮੰਦੜਾ ਮੈਂ ਬੋਲ ਨਾ ਬੋਲਾ ਹੋ ਇੱਕ ਵਾਰ ਬੁਲਾਵੇਂ ਤੂੰ ਇੱਕ ਵਾਰ ਬੁਲਾਵੇਂ ਤੇ ਲੱਖ ਵਾਰ ਮੈਂ ਆਵਾਂ ਇੱਕ ਵਾਰ ਬੁਲਾਵੇਂ ਲੱਖ ਵਾਰ ਮੈਂ ਆਵਾਂ ਕੀ ਕਰਦਾ ਏ ਮੇਰਾ ਮੈਂ ਤੈਨੂੰ ਵੇਖੀ ਜਾਵਾਂ ਬਾਬਾ ਨੱਥਣ ਸ਼ਾਹ ਇੱਕ ਵਾਰ ਬੁਲਾਵੇਂ ਲੱਖ ਵਾਰ ਮੈਂ ਆਵਾਂ ਕੀ ਕਰਦਾ ਮੇਰਾ ਤੈਨੂੰ ਵੇਖੀ ਜਾਵਾਂ ਬਾਬਾ ਨੱਥਣ ਸ਼ਾਹ ਇੱਕ ਵਾਰ ਬੁਲਾਵੇਂ ਲੱਖ ਵਾਰ ਮੈਂ ਆਵਾਂ
ਕੀ ਕਰਦਾ ਮੇਰਾ ਤੈਨੂੰ ਵੇਖੀ ਇੱਕ ਵਾਰ ਬੁਲਾਵੇ ਜੋ ਵਾਰ ਬਣਾਵਾ ਕੀ ਕਰਦਾ ਮੇਰਾ ਤੈਨੂੰ ਵੇਖੀ ਜਾਵਾ ਉਹ ਅੱਖੀਆਂ ਦੇ ਨੇੜੇ ਦੁੱਖ ਮਿਟ ਜਾਣ ਮੇਰੇ ਹੋ ਅੱਖੀਆਂ ਦੇ ਨੇੜੇ ਦੁੱਖ ਮਿਟ ਜਾਣ ਮੇਰੇ ਅੱਜ ਅੱਖੀਆਂ ਦੇ ਨੇੜੇ ਦੁੱਖ ਮਿਟ ਜਾਣ ਮੇਰੇ ਪਰ ਨਜ਼ਰ ਕਰਮ ਦੀ ਮੈਂ ਜਾਵਾਂ ਸਦਕੇ ਤੇਰੇ ਹੋ ਅੱਖੀਆਂ ਦੇ ਨੇੜੇ ਦੁੱਖ ਮਿਟ ਜਾਣ ਮੇਰੇ ਹੋ ਕਰ ਨਜ਼ਰ ਕਰਮ ਦੀ ਮੈਂ ਜਾਵਾਂ ਸਦਕੇ ਤੇਰੇ ਉਹ ਦਿਨ ਰਾਤ ਮੈਂ ਮਾਇਆ ਉਹ ਦਿਨ ਰਾਤ ਮੈਂ ਮਾਇਆ ਤੇਰੀ ਖੈਰ ਮਨਾਵਾ ਦਿਨ ਰਾਤ ਮੈਂ ਮਾਇਆ ਤੇਰੀ ਖੈਰ ਮਨਾਵਾ ਜੀ ਕਰਦਾ ਏ ਮੇਰਾ ਮੈਂ ਤੈਨੂੰ ਵੇਖੀ ਜਾਵਾਂ ਸੋਹਣਿਆ ਮਾਇਆ ਦਿਨ ਰਾਤ ਮੈਂ ਮਾਇਆ ਉਹ ਤੇਰੀ ਖੈਰ ਮਨਾਵਾ ਜੀ ਕਰਦਾ ਮੇਰਾ ਤੈਨੂੰ ਵੇਖੀ ਜਾਵਾਂ ਮੇਰੇ ਸੋਹਣਿਆ ਮਾਇਆ ਵੇ ਦਿਨ ਰਾਤ ਮੈਂ ਮਾਇਆ ਉਹ ਤੇਰੀ ਖੈਰ ਮਨਾਵਾ ਕਰਾਂ ਪੂਜਾ ਤੇਰੀ ਇਹ ਜ਼ਿੰਦਗੀ ਮੇਰੀ ਪੂਜਾ ਤੇਰੀ ਮੇਰੀ ਉਹ ਕਰਾਂ ਪੂਜਾ ਤੇਰੀ ਇਹ ਜ਼ਿੰਦਗੀ ਮੇਰੀ ਕਰਾਂ ਪੂਜਾ ਤੇਰੀ ਇਹੋ ਜ਼ਿੰਦਗੀ ਮੇਰੀ ਤੇਰੇ ਨਾਮ ਚ ਮਿਟ ਜਾਏ ਤੇਰੇ ਇਸ਼ਕ ਚ ਮਿਟ ਜਾਏ ਹੁਣ ਹਸਤੀ ਮੇਰੀ ਪੂਜਾ ਤੇਰੀ ਮੇਰੀ ਤੇਰੇ ਇਸ਼ਕ ਚ ਮਿਟ ਜਾਏ ਹਸਤੀ ਮੇਰੀ ਤੇਰੇ ਨਾਮ ਦਾ ਮਾਇਆ ਮੈਂ ਬਿਰਦ ਪਕਾਵਾਂ ਤੇਰੇ ਨਾਮ ਦਾ ਮਾਇਆ ਮੈਂ ਬਿਰਦ ਪਕਾਵਾਂ ਜੀ ਕਰਦਾ ਮੇਰਾ ਮੈਂ ਤੈਨੂੰ ਵੇਖੀ ਜਾਵਾਂ ਸੋਹਣਿਆ ਮਾਇਆ ਨਾਮ ਦਾ ਮਾਇਆ ਮੈਂ ਬਿਰਦ ਪਕਾਵਾਂ ਜੀ ਕਰਦਾ ਮੇਰਾ ਤੈਨੂੰ ਵੇਖੀ ਜਾਵਾਂ ਸੋਹਣਿਆ ਮਾਇਆ ਵੇ ਤੇਰੇ ਨਾਮ ਦਾ ਮਾਇਆ ਮੈਂ ਬਿਰਦ ਪਕਾਵਾਂ ਜੀ ਕਰਦਾ ਮੇਰਾ ਤੈਨੂੰ ਵੇਖੀ ਜਾਵਾਂ ਸੋਹਣਿਆ ਮਾਇਆ ਵੇ ਤੈਨੂੰ ਸਾਹਮਣੇ ਬਿਠਾ ਕੇ ਤਸਵੀਰ ਬਣਾਵਾ ਜੀ ਕਰਦਾ ਏ ਮੇਰਾ ਮੈਂ ਤੈਨੂੰ ਵੇਖੀ ਜਾਵਾਂ ਭਾਜੀ ਕਹਿੰਦੇ ਸੀਟੀ ਸੱਜਣਾ ਦੀ ਹਾਲੇ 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 ਭਾਈ ਥੋੜ੍ਹੇ ਬੋਲੀ ਹੁੰਦੇ ਸੀਟੀ ਸੱਜਣਾ ਦੀ ਕਹਿੰਦੇ ਥੋੜ੍ਹੇ ਬੋਲੀ ਹੁੰਦੇ ਹਾਲੇ ਹਾਲੇ ਜੀ ਚਿੱਠੀ ਪਾਵਾਂ ਸੱਜਣਾ ਨੂੰ ਹਾਂ ਚਿੱਠੀ ਵੀ ਆ ਸੀਟੀ ਵੀ ਆ ਦੋਨੇ ਪੇਸ਼ ਕਰਾਂਗੇ ਜੀ ਅੱਛਾ ਜੀ ਅੱਛਾ ਦੋਨੇ ਦੋਨੇ ਸੁਣਾਵਾਂਗੇ ਬੰਸਰੀ ਬਜੀ ਕਾਨ ਕੀ ਜੋ ਸੁਨੀ ਤੀਨ ਤਿਰਲੋ